शेर पंजाब 600 AM ते निगाह हार्दिक स्वागत है। मैं तुहाडा मेजबान हरजीत सिंह गिल दा हरजीत सिंह गिल शो लैके तुहाडी सेवा दे विच हाजिर हाँ। 10:12 होए ने ते 26 जनवरी का दिन है, बरा 2024 का शुक्रवार है, यौमल युमा ते 12 माघ नानक शे समत 555 निगाह हार्दिक स्वागत है जी। चलांगे पंजाब नूं देश पंजाब दे झरोखे चों सरदार नवकिरण सिंह पत्ती नाल करांगे गल्लबात। फिर अज बहुत दिन हो गए, महीना ही हो गया तो दिसंबर तो शुरू हो जाता है अपना दिन आ गए। फिर जनवरी दे विच कुछ घटनावां अजिहां हो गई। कहानी बुधवार की रह गई, उस दिन विदायगी सी बापू जी होरां दी। कहानी अज जग्गी कुस्से की सुनाउणा, तुहानू पसंद करोगे कहानी, कायम कहानी सुनाउणी अज तुहानू। ते उस तो बाद मेरा पिंड मेरे खेत च गल्लां बातां चलणगियां तुहाडियां। महीने का आखिरी शुक्रवार है, तुसीं भी अपनियां करनियां ने, कोई विशा रह गया होवे ते बजुर्गां नूं भी बेनती करांगा कि वह शामिल होणगे ते बजुर्ग गल्लां बातां करनगे अपनी जिंदगी दियां, अपने समय दियां, जवानी दियां, पंजाब च गुजारे पलां दियां, किन्ने समय तो प्रवास किया, इस देश नूं एक्सैप्ट किया नहीं किया, किन्ने गेड़े लाए, किन्ना जिथे किथे जाके जी लगता है, ये सारियां गल्लां करांगे उहनां दे नाल। 604-204-0600 ऑन एयर नंबर है, 6042-04-0600 यही नंबर जड़ा है वह वट्सएप का, 604-729-1224 6047291224 ये मेरा सैल नंबर है, तुहाडे कोल है, तुसीं गलबात करनी है, इस विश किसी भी कोई सुनेहा भेजना चाहते हो इस नंबर पर भेजो। सोमवार को एक खास गलबात मैं करनी है, वो है बीसी हाइड्रो दे बिलों पर। वीकेंड ते बीसी हाइड्रो दे बिल पुराने कढ के, घट्टो घट होने वाला बिल कढ के उन्हें देखियो भी की हो गया, जो $200-250 कट्ठा ही बिल किवें वध गए, ठंड वध पै गई, कंजम्पशन वध हो गई, टैक्स ते टैक्स किवें लगता है, पहला कार्बन टैक्स सारा रल के फिर उस GST किवें लगती है। सोमवार को ये गल करनी है। एक भाईचारे दे विचों पता चल रहा है कि 100-125 लौटा कोई वेच गया कागज़ पत्रां ते ही, फ्रेजर वैली तो लैके लैंगली तक, तो उन्होंने बारे भी कोई जानकारी इकट्ठी करांगे। जे हाथ च आ गए कागज़ पत्र वह भी फिर थोड़ी साथ दे विच चीज़ लैके आऊ, सदा ही लैके आई दी है, फिर नहीं है कहानी, गलत है तो गलत है, फिर वो जिधर नूं जांदी है जान दे, पर जब भाईचारे नाल कोई धक्का करूँ माड़ा करूँ फिर शेरे पंजाब बोलू। संघनी सर्द जरूर दिंदे साया, संघनी सर्द जरूर दिंदे, पिप्पल निम शरी ते बोड़ चारे, दुख देर ना चलिए पैर नंगे, कंडा कंच अर ठीकरी रोड़ चारे, पिछे लगियां लैन बीमारियां ना दद खंग अधरंग ते कोड़ चारे, बस भूत सपूत सरवेंट चेला नहीं करन जवान से मोड़ चारे, दाता भंड गंढ कट जुआरिया भी धन देण में देण नखोड़ चारे, इन्हां दी जेब च रहिंदा कख, जती सखी अवतार ते होर सूरमा ठीक रख दे धर्म दी लोड़ चारे, दिल दुद्ध ते कंच समेत पत्थर, दिल दुद्ध कंच ते समेत पत्थर, फटे जुण ना फेर लग जोड़ चारे, ससू हरन जैकाल ते लूंबड़ कुत्ता देख के जान सिर तोड़ चारे, ठाणेदार मटियार ते चकोर हाथी जद तुरनगे करन मरोड़ चारे, घूम के तुरदे आ एक वेलना जोक ते भौर मक्खी, वेलना जोक भौर ते मक्खी भरे रसा नू लैण नचोड़ चारे, दूती चुगल अंग्रेज बदकार तीवी देण जार से जहर बिछोड़ चारे, अंग्रेज नू भी कहा रजवली कवित ते बैंत दोहरा, लवा छंद मकंद मैं जोड़ चारे, रजवली कवित ते बैंत दोहरा, लवा छंद मकंद मैं जोड़ चारे, ये चारा का बैंत है बाबू रजवली जी ने लिखा। और याद आ गई वो, कई बार उन्हें मनना ना, उन्हें कहा ना ना यार मेरी दादी रौला पाँदी आवे, तू राह च राह च ही खराब करे आना खीर सारी। फिर जिवें असीं घोड़ी तो बंदा लाई दा ना, तीन जने होंदे, दो ने उन्हूं बाहां ते फड़ लेना ते मैं उहदे मूहरे थाली उन्हूं कहना वी थाली फड़ा पप्पी, ना ना डोलियो ना डोलियो ना डोलियो ना बह के छक लो, फिर
ਐਨਾ ਕਰੋ ਜੇ ਘੋੜੀ ਤੋਂ ਲਾਉਣ ਵਾਲੇ ਇੱਕ ਬੰਦਾ ਮੂਹਰਿਓਂ ਮਾਂਗਾ ਫੜਦਾ, ਦੂਜਾ ਰਕਾਬ ਨੂੰ ਸਾਂਭ ਕੇ ਰੱਖਦਾ ਨਵੇਂ ਬੰਦੇ ਨੂੰ, ਉਹਨੂੰ ਕਹਿੰਦਾ ਵੀ ਥੱਲੇ ਮੈਂ ਦੱਬ ਲਈ ਘੁਮਾ ਲਾ ਲੱਤ ਓਏ। ਪਰ ਘੋੜੀ 'ਤੇ ਚੜ੍ਹਨ ਆਉਣਾ ਚਾਹੀਦਾ, ਜੇ ਪੁੱਠੇ ਪਾਸਿਓਂ ਚੜ੍ਹੇ ਘੋੜੀ ਭੱਜ ਜਾਂਦੀ ਹੈ। ਇੱਥੇ ਆਪਣੇ ਇੱਕ ਗੁਰਦੁਆਰੇ ਕੋਲ ਭੱਜ ਗਈ ਸੀ। ਨੁਕਿੰਦ ਸਿੰਘ ਪੱਤੀ ਜੀ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸ਼ੁਕਰੀਆ ਜੀ ਗਿੱਲ ਸਾਹਿਬ, ਸਭ ਤੋਂ ਪਹਿਲਾਂ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਕਿਹਾ ਠੰਡ ਦੇ ਮਹੀਨੇ ਜਨਵਰੀ 'ਚ ਜਦ ਦੂਰਦਰਸ਼ਨ ਵਾਲੇ ਟੀਵੀ ਸ਼ੁਰੂ ਹੋਏ, ਟੈਲੀਵਿਜ਼ਨ ਜਿਵੇਂ ਭਗਵੰਤ ਮਾਨ ਹੋਣੀ ਕਹਿੰਦੇ ਹੁੰਦੇ ਆ, ਅਤੇ 90ਵਿਆਂ ਦੇ ਵਿੱਚ ਚੌਂਕੜੀਆਂ ਮਾਰ ਕੇ ਕਿਵੇਂ ਬਹਿੰਦੇ ਹੁੰਦੇ ਸੀ, ਅਤੇ ਇੱਕ ਅੱਧਾ ਟੈਲੀਵਿਜ਼ਨ ਹੁੰਦਾ ਉਹਨਾਂ ਦੇ ਦਰਾਂ 'ਚ ਖੜਨਾ, ਜਾ ਕੇ ਫਿਰ ਉਹਨਾਂ ਨੂੰ ਦਿਖਾਉਣ ਨੂੰ ਬਾਲਣਾ, ਅੰਦਰ ਵੀ ਪਰੇਡ ਦਿਖਾ ਦਿਓ। ਗਣਤੰਤਰ ਦਿਵਸ ਦੇ ਸਮਾਗਮ ਕਿਵੇਂ ਰਹੇ, ਅਤੇ ਵਧਾਈਆਂ ਗਣਤੰਤਰ ਦਿਵਸ ਦੀਆਂ ਜੀ ਤੁਹਾਨੂੰ ਵੀ। ਸ਼ੁਕਰੀਆ ਜੀ, ਧੰਨਵਾਦ। ਬਾਕੀ ਗੱਲ ਸਾਹਿਬ, ਅੱਜ ਗਣਤੰਤਰਤਾ ਦਿਵਸ ਜਿਹੜਾ ਉਹ ਪੂਰੇ ਦੇਸ਼ ਦੇ ਵਿੱਚ ਮਨਾਇਆ ਗਿਆ। ਭਾਰਤ ਦੇ ਵਿੱਚ ਤਿੰਨੇ ਸੈਨਾਵਾਂ ਦੇ ਵੱਲੋਂ ਪਰੇਡ ਕੀਤੀ ਗਈ ਔਰ ਵੱਖ ਵੱਖ ਤਰ੍ਹਾਂ ਦੀਆਂ ਪ੍ਰਦਰਸ਼ਨੀਆਂ ਨੇ ਜਿਹੜੀਆਂ ਉਹ ਦਿੱਲੀ ਦੇ ਵਿੱਚ ਦਿਖਾਈਆਂ ਗਈਆਂ। ਫਰਾਂਸ ਦੇ ਰਾਸ਼ਟਰਪਤੀ ਮੈਕਰੋਨ ਹੋਰੀ ਮੁੱਖ ਮਹਿਮਾਨ ਦੇ ਤੌਰ ਦੇ ਉੱਤੇ ਪਹੁੰਚੇ ਹੋਏ ਸੀ ਰਾਸ਼ਟਰਪਤੀ ਭਵਨ ਤੋਂ। ਉਹਨਾਂ ਨੂੰ ਇੱਕ ਵੱਡੇ ਕਾਫਲੇ ਦੇ ਰੂਪ ਦੇ ਵਿੱਚ ਲਿਜਾਇਆ ਗਿਆ ਔਰ ਕਾਫੀ ਇਹ ਰੌਚਕ ਨਜ਼ਾਰਾ ਜਿਹੜਾ ਉਹ ਦੇਖਣ ਵਾਲਾ ਸੀਗਾ। ਵੱਖ ਵੱਖ ਵਿਦਿਆਰਥੀਆਂ ਸਮੇਤ ਹੋਰ ਚੀਜ਼ਾਂ ਦੇ ਵੱਲੋਂ ਵੀ ਜਿਹੜਾ ਉਹ ਪ੍ਰਦਰਸ਼ਨੀਆਂ ਦੇ ਵਿੱਚ ਹਿੱਸਾ ਲਿਆ ਗਿਆ। ਇਸ ਤੋਂ ਇਲਾਵਾ ਦਿੱਲੀ ਤੋਂ ਇਲਾਵਾ ਦੇਸ਼ ਦੇ ਵੱਖ ਵੱਖ ਕੋਨਿਆਂ ਦੇ ਵਿੱਚ ਗਣਤੰਤਰਤਾ ਦਿਵਸ ਮਨਾਇਆ ਗਿਆ। ਵਾਹਗਾ ਬਾਰਡਰ ਦੇ ਉੱਤੇ ਸਭ ਤੋਂ ਵਧੀਆ ਖੁਸ਼ੀ ਦਾ ਮਾਹੌਲ ਜਿਹੜਾ ਉਹ ਨਜ਼ਰ ਆਇਆ, ਜਿੱਥੇ ਭਾਰਤ ਤੇ ਪਾਕਿਸਤਾਨ ਦੇ ਵੱਲੋਂ ਪਰੇਡ ਕੀਤੀ ਗਈ ਔਰ ਉੱਥੇ ਉਹ ਰੀਟਰੀਟ ਸੈਰਮਨੀ ਦੇਖਣ ਤਾਂ ਲੋਕ ਜਾਂਦੇ ਹੀ ਨੇ। ਅੱਜ ਗਣਤੰਤਰਤਾ ਦਿਵਸ ਦੇ ਮੌਕੇ ਦੇ ਉੱਤੇ ਵੱਡੀ ਤਾਦਾਦ ਦੇ ਵਿੱਚ ਲੋਕ ਉੱਥੇ ਪਹੁੰਚੇ ਹੋਏ ਸੀ। ਆਪਣੇ ਪੰਜਾਬ ਦੇ ਵਿੱਚ ਵੀ ਮੁੱਖ ਸਮਾਗਮ ਜਿਹੜਾ ਪਟਿਆਲਾ ਦੇ ਵਿੱਚ ਹੋਇਆ, ਜਿੱਥੇ ਗਵਰਨਰ ਸਾਹਿਬ ਪਹੁੰਚੇ ਔਰ ਲੁਧਿਆਣਾ ਦੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਪਹੁੰਚੇ ਹੋਏ। ਉੱਥੇ ਭਗਵੰਤ ਮਾਨ ਹੋਰਾਂ ਦੇ ਵੱਲੋਂ ਤਿਰੰਗਾ ਝੰਡਾ ਫਹਿਰਾਇਆ ਗਿਆ ਔਰ ਉੱਥੇ ਭਗਵੰਤ ਮਾਨ ਹੋਰਾਂ ਨੇ ਆਪਣੇ ਪੁਰਾਣੇ ਅੰਦਾਜ਼ ਦੇ ਵਿੱਚ ਉਹ ਨਜ਼ਰ ਆਏ। ਆਮ ਤੌਰ ਦੇ ਉੱਤੇ 26 ਜਨਵਰੀ ਦੇ ਦਿਨ ਜਾਂ 15 ਅਗਸਤ ਦੇ ਦਿਨ ਸੂਬਿਆਂ ਦੇ ਮੁੱਖ ਮੰਤਰੀ ਜਾਂ ਦੇਸ਼ ਦਾ ਪ੍ਰਧਾਨ ਮੰਤਰੀ ਕੋਈ ਵੱਡੇ ਐਲਾਨ ਕਰਦੇ ਨੇ, ਕੋਈ ਵੱਡੇ ਦਾਅਵੇ ਕਰਦੇ ਨੇ, ਵੱਡੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ। ਭਗਵੰਤ ਮਾਨ ਹੋਰਾਂ ਦੇ ਵੱਲੋਂ ਅੱਜ ਲੁਧਿਆਣਾ ਦੀ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਆਪਣੀ ਨਿੱਜੀ ਗੱਲ ਜਿਹੜੀ ਉਹ ਕੀਤੀ ਗਈ। ਉਹਨਾਂ ਨੇ ਕਿਹਾ ਕਿ ਮੇਰੀ ਪਤਨੀ ਪ੍ਰੈਗਨੈਂਟ ਹੈ, 7 ਮਹੀਨਿਆਂ ਦੀ ਮਾਰਚ ਦੇ ਵਿੱਚ ਬੱਚਾ ਹੋਣ ਵਾਲਾ। ਲੇਕਿਨ ਇੱਕ ਗੱਲ ਉਹਨਾਂ ਨੇ ਉੱਥੇ ਕਹੀ ਕਿ ਅਸੀਂ ਟੈਸਟ ਨਹੀਂ ਕਰਾਇਆ ਕਿ ਮੁੰਡਾ ਜਾਂ ਕੁੜੀ ਹੈ, ਤੁਸੀਂ ਵੀ ਨਾ ਕਰਾਇਓ। ਹੁਣ ਸਵਾਲ ਇਹ ਹੈ ਕਿ ਟੈਸਟ ਕਰਾਉਣ ਦੀ ਵਿਵਸਥਾ ਹੀ ਹੈ ਨਹੀਂ ਆਪਣੇ ਭਾਰਤ ਦੇ ਵਿੱਚ, ਠੀਕ ਹੈ। ਵਿਦੇਸ਼ਾਂ ਦੇ ਵਿੱਚ ਤੁਹਾਡੇ ਜਿਹੜਾ ਗਾ ਉਹ ਟੈਸਟ ਦੱਸ ਦਿੰਦੇ ਨੇ ਕਿ ਮੁੰਡਾ ਜਾਂ ਕੁੜੀ ਆ, ਪਰ ਆਪਣੇ ਤਾਂ ਇਹ ਬਿਲਕੁਲ ਗੈਰ ਕਾਨੂੰਨੀ ਆ, ਸਜ਼ਾ ਆ ਗਈ ਇਸ ਗੱਲ ਦੀ। ਤਾਂ ਮੁੱਖ ਮੰਤਰੀ ਸਾਹਿਬ ਨੇ ਕਿਵੇਂ ਕਹਿ ਦਿੱਤਾ ਕਿ ਅਸੀਂ ਟੈਸਟ ਨਹੀਂ ਕਰਾਇਆ ਤੇ ਕਰਾਉਣ ਦਾ ਜਦੋਂ ਇੱਥੇ ਪ੍ਰਬੰਧ ਹੀ ਹੈ ਨਹੀਂ, ਇਟਸ ਇਲੀਗਲ, ਤਾਂ ਫਿਰ ਕਿਵੇਂ ਇਹ ਗੱਲ ਹੋ ਗਈ। ਖੈਰ ਚਲੋ, ਇਹ ਨਿੱਜੀ ਗੱਲਾਂ ਬਾਤਾਂ ਨੇ ਅਗਲੇ ਦੀਆਂ, ਪਰ ਅੱਜ ਉਹਨਾਂ ਨੇ ਪੂਰੇ ਦੇਸ਼ ਦੇ ਸਾਹਮਣੇ ਇਹ ਗੱਲ ਦਾ ਜ਼ਿਕਰ ਕੀਤਾ ਗਾ ਕਿ ਉਹਨਾਂ ਦੀ ਪਤਨੀ ਜਿਹੜੀ ਉਹ ਗਰਭਵਤੀ, ਹਾਲਾਂਕਿ ਪਿਛਲੇ ਸਮੇਂ ਦੇ ਵਿੱਚ ਜਿਹੜੀ ਇੱਕ ਵੀਡੀਓ ਉਹਨਾਂ ਦੀ ਬੇਟੀ ਦੀ ਵੱਲੋਂ ਪਾਈ ਗਈ ਸੀ, ਉਹਦੇ ਵਿੱਚ ਵੀ ਇਹ ਦਾਅਵਾ ਜਿਹੜਾ ਉਹ ਕੀਤਾ ਗਿਆ ਸੀ। ਇਹਨੂੰ ਲੈ ਕੇ ਬਿਕਰਮਜੀਤ ਮਜੀਠੀਆ ਸਮੇਤ ਵੱਖ ਵੱਖ ਸਿਆਸੀ ਲੀਡਰਾਂ ਨੇ ਟਿੱਪਣੀਆਂ ਵੀ ਕੀਤੀਆਂ ਨੇ ਜੀ। ਨਾਲੇ ਨਵਕਿੰਦ ਸਿੰਘ ਜੀ, ਮੁੱਖ ਮੰਤਰੀ ਦੇ ਘਰੇ ਧੀ ਜੰਮ ਜੇ ਪੁੱਤ ਜਨਮ ਜਾਵੇ ਕੀ ਫਰਕ ਆ, ਉਹ ਤਾਂ ਗਰੀਬ ਦੇ ਘਰੇ ਧੀ ਜੰਮੀ ਉਹਨੂੰ ਫਿਕਰ ਆਵੇ ਕੱਲ੍ਹ ਨੂੰ ਤੋਰਨੀ ਕਿਵੇਂ ਆ। ਪੰਜਾਬ ਦੀਆਂ ਸੜਕਾਂ 'ਤੇ ਕਿਸਾਨਾਂ ਦੀਆਂ ਟਰੈਕਟਰਾਂ ਨੇ ਪਰੇਡ ਕੀਤੀ ਜੀ। ਵਾਕਈ ਜੀ, ਬਹੁਤ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਕਿਸਾਨਾਂ ਦੇ ਵੱਲੋਂ ਅੱਜ ਸੜਕਾਂ ਦੇ ਉੱਤੇ ਲਿਆਂਦੇ ਗਏ ਔਰ ਇਹ 26 ਜਨਵਰੀ ਦੇ ਮੌਕੇ ਦੇ ਉੱਤੇ ਇੱਕ ਵੱਡੀ ਪਰੇਡ ਕਰਕੇ ਪ੍ਰੋਟੈਸਟ ਕੀਤਾ ਗਿਆ ਸੈਂਟਰ ਗੌਰਮੈਂਟ ਦੇ ਖਿਲਾਫ। ਕਿਉਂਕਿ ਕਿਸਾਨ 26 ਜਨਵਰੀ ਦਾ ਕਾਫੀ ਮਹੱਤਵ ਰੱਖਦੇ ਨੇ, 26 ਜਨਵਰੀ ਨੂੰ ਉਸ ਵਕਤ ਵੀ ਪਰੇਡ ਆ ਜਿਹੜੀ ਦਿੱਲੀ ਦੀਆਂ ਸੜਕਾਂ ਦੇ ਉੱਤੇ ਕੀਤੀ ਗਈ ਸੀ, ਜਦੋਂ ਦਿੱਲੀ ਅੰਦੋਲਨ ਜਿਹੜਾ ਉਹ ਸਿਖਰਾਂ ਨੂੰ ਛੂ ਰਿਹਾ ਸੀਗਾ ਔਰ ਅੱਜ ਵੀ ਜਿਹੜੀ ਆ ਉਹ 26 ਜਨਵਰੀ ਦੇ ਦਿਨ ਭਾਰਤ ਦੇ ਵੱਖ ਵੱਖ ਕੁੰਜਿਆਂ ਦੇ ਵਿੱਚ, ਕੋਈ ਕੋਨਾ ਨਹੀਂ ਮੈਨੂੰ ਲੱਗਦਾ ਛੁੱਟਿਆ ਹੋਣਾ ਦਿੱਲੀ ਸਮੇਤ ਪੰਜਾਬ ਦੀਆਂ ਸੜਕਾਂ ਦੇ ਉੱਤੇ, ਤਾਂ ਟਰੈਕਟਰਾਂ ਦਾ ਹੜ੍ਹ ਆਇਆ ਪਿਆ ਸੀ। ਨਵੇਂ ਤੋਂ ਨਵਾਂ ਟਰੈਕਟਰ, ਪੁਰਾਣੇ ਤੋਂ ਪੁਰਾਣਾ ਟਰੈਕਟਰ, ਆਈਸ਼ਰ ਤੋਂ ਲੈ ਕੇ ਯੋਂਡੀਅਰ ਤੱਕ ਹਰ ਟਰੈਕਟਰ ਜਿਹੜਾ ਉਹ ਸੜਕਾਂ ਦੇ ਉੱਤੇ ਨਜ਼ਰ ਆ ਰਿਹਾ ਸੀ। ਉੱਤੇ ਕਿਸਾਨ ਯੂਨੀਅਨ ਦਾ ਝੰਡਾ ਸੀ ਤੇ ਨਾਰੇ ਮਾਰਦੇ ਹੋਏ ਜਾਂ
ਡੈਕ ਚੱਲਦੇ ਹੋਏ ਉਹ ਤਰਾਨੇ ਗਾਉਂਦੇ ਹੋਏ ਜਿਹੜੇ ਤਰਾਨੇ ਕਿਸਾਨ ਅੰਦੋਲਨ ਵੇਲੇ ਕਿਸਾਨ ਅੰਦੋਲਨ ਦਾ ਥੀਮ ਬਣ ਗਏ ਸੀਗੇ ਅੱਜ ਚੱਲ ਰਹੇ ਸੀ। ਦਰਅਸਲ ਮਸਲਾ ਇਹ ਹੈ ਕਿ ਜਦੋਂ ਕਿਸਾਨ ਦਿੱਲੀ ਦੇ ਵਿੱਚੋਂ ਉੱਠੇ ਸੀ ਉਦੋਂ ਕੇਂਦਰ ਸਰਕਾਰ ਨੇ ਤਿੰਨ ਕਾਨੂੰਨ ਤਾਂ ਵਾਪਸ ਲੈ ਲਏ ਸੀ, ਬਾਕੀਆਂ ਤੇ ਭਰੋਸਾ ਦਿੱਤਾ ਸੀ। ਜਿਹਨਾਂ ਤੇ ਭਰੋਸਾ ਦਿੱਤਾ ਸੀ ਇੱਕ ਵੀ ਨੀ ਪੂਰਾ ਹੋਇਆ, ਜਿਵੇਂ ਫਸਲਾਂ ਦੀ MSP ਤਹਿਤ ਖਰੀਦ ਦੀ ਗਰੰਟੀ ਦਾ ਸਵਾਲ ਸੀ ਉਹ ਕਣਕ ਝੋਨੇ ਤੋਂ ਬਿਨਾਂ ਅਜੇ ਤੱਕ ਪੂਰਾ ਹੀ ਨੀ ਹੋਇਆ, ਉਹ ਮੰਗ ਜਿਉਂ ਦੀ ਤਿਉਂ ਲਮਕ ਰਹੀ ਆ। ਲਖੀਮਪੁਰ ਖੀਰੀ ਦੇ ਵਿੱਚ ਜਿਹੜੇ ਕਿਸਾਨ ਸ਼ਹੀਦ ਹੋ ਗਏ ਸੀ ਉਹਨਾਂ ਨੂੰ ਇਨਸਾਫ਼ ਦਾ ਮਸਲਾ ਸੀ, ਉਹਨਾਂ ਦੇ ਪਰਿਵਾਰਾਂ ਨੂੰ ਅੱਜ ਤੱਕ ਇਨਸਾਫ਼ ਨਹੀਂ ਮਿਲਿਆ, ਉਹ ਗੱਲ ਉੱਥੇ ਦੀ ਉੱਥੇ ਖੜੀ ਹੈ। ਸਗੋਂ ਦੀ ਕੇਂਦਰੀ ਗ੍ਰਹਿ ਰਾਜ ਮੰਤਰੀ ਦਾ ਮੁੰਡਾ ਜਿਹੜਾ ਉਹ ਸਾਰੇ ਘਟਨਾਕ੍ਰਮ ਦੇ ਲਈ ਜ਼ਿੰਮੇਵਾਰ ਮੰਨਿਆ ਜਾਂਦਾ ਉਹ ਬਾਹਰ ਫਿਰਦਾ ਹੈਗਾ। ਇਸ ਤੋਂ ਇਲਾਵਾ ਕਿਸਾਨਾਂ ਖਿਲਾਫ਼ ਜਿਹੜੇ ਕੇਸ ਦਰਜ ਹੋਏ ਸੀ ਅੰਦੋਲਨ ਦੇ ਸਮੇਂ ਉਹ ਵਾਪਸ ਲੈਣ ਦਾ ਦਾਅਵਾ ਕੀਤਾ ਸੀ, ਇੱਕ ਵੀ ਕੇਸ ਵਾਪਸ ਨਹੀਂ ਹੋਇਆ। ਅਜੇ ਕਿਸਾਨਾਂ ਨੂੰ ਸੰਮਣ ਆ ਰਹੇ ਨੇ ਦਿੱਲੀ ਤੋਂ ਕਿ ਤੁਹਾਡੇ ਖਿਲਾਫ਼ ਕੇਸ ਚੱਲਦਾ, ਈਵਨ ਕਿਸਾਨ ਆਗੂਆਂ ਨੂੰ ਏਅਰਪੋਰਟਾਂ ਦੇ ਉੱਤੇ ਰੋਕਿਆ ਜਾ ਰਿਹਾ ਕਿ ਤੁਹਾਡੇ ਖਿਲਾਫ਼ ਕ੍ਰਿਮੀਨਲ ਕੇਸ ਨੇ। ਸੋ ਇਹ ਸਾਰੀਆਂ ਗੱਲਾਂ ਉੱਥੇ ਦੀਆਂ ਉੱਥੇ ਖੜੀਆਂ, ਕਿਸਾਨਾਂ ਦੇ ਪ੍ਰੋਟੈਸਟ ਜਾਰੀ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਹਿੱਸਾ ਜਿਹੜਾ ਡੱਲੇਵਾਲ ਹੋਰਾਂ ਦੀ ਅਗਵਾਈ ਦੇ ਵਿੱਚ ਉਹ ਦਿੱਲੀ ਕੂਚ ਕਰੂਗਾ ਤੇ ਬਾਕੀ ਕਿਸਾਨ ਨੇ ਜਿਹੜੇ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਸੱਦਾ ਗਾ ਜਿਹੜਾ ਸੰਯੁਕਤ ਕਿਸਾਨ ਮੋਰਚਾ ਵੱਲੋਂ ਦੇਣਗੇ। ਜੀ ਭਾਨੇ ਸਿੱਧੂ ਤੇ ਜਿਹੜੇ ਕੇਸ ਮੁੜ ਮੁੜ ਕੇ ਦਰਜ ਹੋ ਰਹੇ ਨੇ ਇਹਦੇ 'ਚ ਕਹਾਣੀ ਕੀ ਆ, ਅੰਦਰਲੀ ਗੱਲ ਕੀ ਆ? ਪਿਛਲੇ ਦਿਨ ਇਹ ਕੁੜੀ ਦੀ ਵਾਇਰਲ ਹੋਈ ਟਿਕਟੋਕ 10 ਮਿੰਟ ਦੀ, ਉਹ ਕਹਿੰਦੀ ਸਾਡੀ ਜ਼ਮੀਨ 22 ਕਿੱਲੇ ਭਾਨੇ ਸਿੱਧੂ ਨੇ ਰੋਕ ਲਈ, ਸਾਡੇ ਟੱਬਰ ਦੇ ਕਤਲ ਹੋਏ ਨੇ 1-2, ਉਹਦੇ ਬਾਰੇ ਕੀ ਖਬਰ ਹੈ ਜੀ? ਗੱਲ ਕੀ ਹੋ ਰਹੀ ਹੈ, ਇਹ ਕਿਉਂ ਵੱਲ ਰਹੇ ਨੇ ਇਹ ਮੁੰਡੇ ਨੂੰ? ਵਾਕਈ ਜੀ, ਭਾਨਾ ਸਿੱਧੂ ਅਸਲ ਦੇ ਵਿੱਚ ਇੱਕ ਵੀਡੀਓ ਬਣਾਉਂਦਾ ਹੁੰਦਾ ਸੀਗਾ, ਉਹ ਵੀਡੀਓ ਉਹਦੀਆਂ ਥੋੜੀਆਂ ਵਿਵਾਦਿਤ ਵੀ ਰਹੀਆਂ, ਉਦੋਂ ਬਾਅਦ ਉਹ ਵੀਡੀਓ ਬਣਾਉਣੀਆਂ ਛੱਡ ਕੇ ਸਮਾਜਿਕ ਕਾਰਕੁਨ ਦੇ ਵਜੋਂ ਜਿਹੜਾ ਉਹ ਸੋਸਾਇਟੀ ਦੇ ਵਿੱਚ ਸਰਗਰਮ ਹੋਇਆ। ਭਾਨਾ ਸਿੱਧੂ ਇੱਕ ਯੂਟਿਊਬਰ ਹੈਗਾ, ਸੋਸ਼ਲ ਮੀਡੀਆ ਇਨਫਲੂਐਂਸ ਆ ਉਹਦਾ ਕਾਫੀ, ਔਰ ਉਸ ਨੂੰ ਪਿਛਲੇ ਦਿਨਾਂ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਮਸਲਾ ਇਹ ਸੀਗਾ ਕਿ ਭਾਨਾ ਸਿੱਧੂ ਨੇ ਇੱਕ ਮੁਹਿੰਮ ਚਲਾਈ ਹੋਈ ਹੈ, ਜਿਸ ਮੁਹਿੰਮ ਦੇ ਵਿੱਚ ਜਿਹੜੇ ਟਰੈਵਲ ਏਜੰਟਾਂ ਨੇ ਲੋਕਾਂ ਦੇ ਨਾਲ ਧੋਖਾਧੜੀ ਕੀਤੀ ਆ, ਵਿਦੇਸ਼ ਭੇਜਣ ਦਾ ਝਾਂਸਾ ਦੇ ਕੇ ਲੱਖਾਂ ਰੁਪਏ ਬਟੋਰੇ ਨੇ, ਉਦੋਂ ਬਾਅਦ ਵਿਦੇਸ਼ ਭੇਜਿਆ ਨਹੀਂ ਹੈ, ਲੋਕਾਂ ਨਾਲ ਠੱਗੀਆਂ ਮਾਰੀਆਂ, ਉਹ ਪੈਸੇ ਵਾਪਸ ਨਹੀਂ ਕਰਦੇ। ਇਹ ਪਿੰਡ ਪਿੰਡ ਦੀ ਕਹਾਣੀ ਹੈ, ਸਾਡੇ ਪਿੰਡ ਵੀ 1-2 ਪਰਿਵਾਰ ਨੇ ਜਿਨ੍ਹਾਂ ਦੇ ਪੈਸੇ ਵਾਪਸ ਨਹੀਂ ਹੋਏ, ਇਹ ਹਰ ਪਿੰਡ ਦੀ ਕਹਾਣੀ ਹੈ, ਕਿਉਂਕਿ ਪੰਜਾਬ ਸਾਰਾ ਬਾਹਰ ਜਾਣ ਨੂੰ ਤਾਬਲਾ ਗਾ ਤੇ ਜਿਹੜੇ ਠੱਗ ਕਿਸਮ ਦੇ ਏਜੰਟ ਨੇ ਉਹ ਲੋਕਾਂ ਦੀ ਇਸ ਚੀਜ਼ ਦਾ ਨਜਾਇਜ਼ ਫਾਇਦਾ ਉਠਾਉਂਦੇ ਹੋਏ ਲੁੱਟਦੇ ਨੇ, ਔਰ ਪੁਲਿਸ ਪ੍ਰਸ਼ਾਸਨ ਨੂੰ ਮਿਲੇ ਹੋਏ ਨੇ, ਪੈਸੇ ਮੁੜਦੇ ਨਹੀਂ। ਲੋਕ ਭਾਨੇ ਸਿੱਧੂ ਕੋਲੇ ਜਾਣ ਲੱਗ ਗਏ ਸੀ, ਭਾਨਾ ਸਿੱਧੂ ਦਾ ਤਰੀਕਾ ਗਲਤ ਹੋ ਸਕਦਾ, ਭਾਨਾ ਸਿੱਧੂ ਧਮਕੀਆਂ ਦਿੰਦਾ ਸੀ ਫੋਨ ਦੇ ਉੱਤੇ ਵੀ ਭਾਈਆ ਪੈਸੇ ਦੇ ਜਾਓ, ਆ ਕੇ ਨਹੀਂ ਮੈਂ ਕਰ ਦੂ, ਮੈਂ ਹਲਕੇ ਤੋਂ ਕੱਢ ਲੂ, ਉਹਦਾ ਤਰੀਕਾ ਗਲਤ ਹੋ ਸਕਦਾ, ਪਰ ਜੋ ਗੱਲ ਹੈ ਗੱਲ ਭਾਨੇ ਦੀ ਗਲਤ ਨਹੀਂ ਸੀ, ਗੱਲ ਸਹੀ ਸੀਗੀ। ਟਰੈਵਲ ਏਜੰਟਾਂ ਨੇ ਲੱਖਾਂ ਲੋਕਾਂ ਨੂੰ ਲੁੱਟਿਆ, ਲੋਕਾਂ ਦੀਆਂ ਕਿਰਤ ਕਮਾਈਆਂ ਲੁੱਟ ਲਈਆਂ, ਔਰ ਜੇ ਉਹ ਮੰਗ ਰਹੇ ਨੇ ਤਾਂ ਇਹ ਗਲਤ ਕੀ ਆ? ਹੁਣ ਜ਼ਿੰਮੇਵਾਰ ਫੇਲੀਅਰ ਤਾਂ ਸਿਸਟਮ ਦਾ, ਜੇ ਲੋਕਾਂ ਨੂੰ ਲੱਗੇ ਵੀ ਪੁਲਿਸ ਕੋਲੇ ਜਾਂਦੇ ਆ, ਪੁਲਿਸ ਸਾਡੇ ਪੈਸੇ ਦਵਾ ਦੂ, ਲੋਕ ਭਾਨੇ ਕੋਲੇ ਕਿਉਂ ਆਉਣ? ਲੋਕ ਭਾਨੇ ਕੋਲੇ ਤਾਂ ਜਾ ਰਹੇ ਨੇ, ਲੋਕਾਂ ਨੂੰ ਇਹ ਲੱਗਦਾ ਵੀ ਥਾਣੇ ਜਾਵਾਂਗੇ, ਕਚਹਿਰੀ ਜਾਵਾਂਗੇ, ਸਾਨੂੰ ਪੈਸੇ ਨਹੀਂ ਮਿਲਣੇ, ਆਪਾਂ ਭਾਨੇ ਸਿੱਧੂ ਕੋਲੇ ਚੱਲੀਏ ਸ਼ਾਇਦ ਮਿਲ ਜਾਣ। ਹੁਣ ਜਿਸ ਸਰਕਾਰ ਦਾ ਫੇਲੀਅਰ ਆ, ਸਰਕਾਰ ਆਪਦੀ ਗਲਤੀ ਮੰਨਣ ਦੀ ਬਜਾਏ ਬਣਦਾ ਤਾਂ ਇਹ ਸੀ ਨਾ ਕਿ ਚੀਫ ਮਿਨਿਸਟਰ ਸਾਹਿਬ ਐਲਾਨ ਕਰਦੇ ਕਿ ਭਾਈ ਜਿੰਨੇ ਵੀ ਟਰੈਵਲ ਏਜੰਟ, ਜਿੰਨੇ ਵੀ ਲੋਕਾਂ ਦੇ ਪੈਸੇ ਜਿਹੜੇ ਏਜੰਟਾਂ ਨੇ ਦੱਬੇ ਹੋਏ ਆ, ਤੁਸੀਂ ਆਓ ਥਾਣੇ ਰਿਪੋਰਟ ਦਰਜ ਕਰਾਓ, 24 ਘੰਟੇ 'ਚ ਤੁਹਾਨੂੰ ਦਵਾਵਾਂਗੇ, ਜਾਂ 2 ਦਿਨਾਂ 'ਚ, ਜਾਂ 5 ਦਿਨਾਂ 'ਚ, ਜਾਂ 10 ਦਿਨਾਂ 'ਚ ਦਵਾਵਾਂਗੇ, ਸਾਡੀ ਜ਼ਿੰਮੇਵਾਰੀ ਆ। ਲੋਕ ਭਾਨੇ ਸਿੱਧੂ ਕੋਲ ਜਾਂਦੇ ਹੀ ਨਾ, ਭਾਨਾ ਸਿੱਧੂ ਆਪੇ ਘਰੇ ਬਹਿ ਜਾਂਦਾ। ਹੁਣ ਪੈਸੇ ਉਹਨਾਂ ਦੇ ਦਵਾਏ ਨਹੀਂ, ਭਾਨੇ ਸਿੱਧੂ ਖਿਲਾਫ ਇੱਕ ਇਹ ਟਰੈਵਲ ਏਜੰਟ ਨੇ, ਕੁੜੀ ਨੇ ਕਿਸੇ ਨੇ 10,000 ਰੁਪਏ ਦਾ ਕੇਸ ਕੀਤਾ ਸੀ ਕਿ 10,000 ਰੁਪਏ ਮੈਨੂੰ ਬਲੈਕਮੇਲ ਕਰਦਾ, ਹਾਲਾਂਕਿ ਏਡੀ ਗੱਲ ਨਹੀਂ ਸੀ, ਉਹਨੂੰ ਲੁਧਿਆਣਾ ਪੁਲਿਸ ਨੇ ਗ੍ਰਿਫਤਾਰ ਕੀਤਾ। ਉੱਥੇ ਗੱਲ ਸਾਹਿਬ ਗੱਲ ਇਹ ਹੋ ਗਈ ਵੀ ਰੁਪਇਆ 10,000 ਦਾ ਮਸਲਾ ਸੀ, ਉਹਦੇ ਵਿੱਚ ਮੈਕਸੀਮਮ ਸਜ਼ਾ ਜਿਹੜੀ ਆ ਉਹ 10 ਸਾਲ ਤੋਂ ਘੱਟ ਦੀ ਆ, ਇਸ ਕਰਕੇ ਉਹਨੂੰ ਪਹਿਲਾਂ ਸੱਦਿਆ ਜਾਣਾ ਬਣਦਾ ਸੀ, ਉਹਨੂੰ ਬੇਲ ਮਿਲ ਗਈ, ਅੱਜ ਬੇਲ ਮਿਲ ਗਈ, ਉਹਨੇ ਅੱਜ ਬਾਹਰ ਆਉਣਾ ਸੀਗਾ, ਤਾਂ ਜ਼ਮਾਨਤ ਤੇ ਬਾਹਰ ਉਹਨੇ 3:30 ਵਜੇ ਦੇ ਕਰੀਬ ਆਉਣਾ ਸੀ, ਪਟਿਆਲਾ ਦੇ ਵਿੱਚ ਇੱਕ ਹੋਰ ਕੇਸ ਦਰਜ ਕੀਤਾ। ਤੁਸੀਂ ਇਹ ਦੇਖੋ ਕਿ ਪੁਲਿਸ ਦੀ ਚੁਸਤੀ ਕਿੰਨੀ ਆ ਜਾਂ ਸਰਕਾਰ ਦੀ ਚੁਸਤੀ ਕਿੰਨੀ ਆ,
ਕਿ ਐਤਕੀ 10,000 ਤੋਂ ਵੱਧ ਦਾ ਮਸਲਾ ਦਰਜ ਕੀਤਾ ਤਾਂ ਕਿ ਉਸ ਨੂੰ ਜ਼ਮਾਨਤ ਨਾ ਮਿਲੇ। ਉੱਥੇ ਸਨੈਚਿੰਗ ਦਾ ਕੇਸ ਦਰਜ ਕਰਤਾ ਲੁੱਟ ਦਾ ਪਟਿਆਲਾ ਦੇ ਵਿੱਚ, ਔਰ ਪੁਲਿਸ ਨੇ ਉਸ ਕੇਸ ਦੇ ਵਿੱਚ ਉਹਦਾ ਰਿਮਾਂਡ ਆ ਜਿਹੜਾ ਉਹ 29 ਜਨਵਰੀ ਤੱਕ ਲੈ ਲਿਆ। ਹੁਣ ਇਹ ਸਾਰਾ ਕੇਸ ਆ ਜਿਹੜਾ ਸੁਖਪਾਲ ਸਿੰਘ ਖਹਿਰਾ ਦੇ ਨਾਲ ਮਿਲਦਾ ਜੁਲਦਾ ਹੀ, ਸੁਖਪਾਲ ਸਿੰਘ ਖਹਿਰਾ ਨੇ ਇੱਕ ਕੇਸ 'ਚ ਜ਼ਮਾਨਤ ਮਿਲੀ, ਦੂਜਾ ਦਰਜ ਕਰ ਲਿਆ। ਤਾਂ ਇਹ ਮਸਲਾ ਗਾ ਜਿਹੜਾ ਉਹ ਜਾਂਚ ਦਾ ਸਵਾਲ ਹੈ। ਤੇ ਭਾਨਾ ਸਿੱਧੂ ਨੂੰ ਜਿਸ ਤਰੀਕੇ ਦਾ ਸਰਕਾਰ ਬਿਹੇਵ ਕਰ ਰਹੀ ਹੈ ਉਹ ਠੀਕ ਨਹੀਂ ਹੈ। ਦੂਜਾ ਜਿਹੜਾ ਮਸਲਾ ਕੁੜੀਆਂ ਦੀ ਵੀਡੀਓ ਵਾਲਾ, ਉਹ ਵੀ ਇੱਕ ਮਾਮਲਾ ਗਾ। ਉਹ ਮਾਮਲਾ ਇਹ ਹੈਗਾ ਕਿ ਭਾਨਾ ਸਿੱਧੂ ਦੀ ਸਿਸਟਰ ਵਿਆਹੀ ਹੋਈ ਆ, ਉੱਥੇ ਉਹ ਡੇਰੇ ਦਾ ਮਸਲਾ ਹੈ, ਜ਼ਮੀਨ ਖਾਸੀ ਆ, ਉਹਨਾਂ ਦੇ ਕਤਲ ਵੀ ਹੋਏ ਨੇ, ਗੱਲ ਦਰੁਸਤ ਹੈ, ਵਿਵਾਦ ਹੈ, ਉਹ ਇੱਕ ਵੱਖਰਾ ਤੇ ਹੋਰ ਮਸਲਾ, ਉਹਦੀ ਵੀ ਜਾਂਚ ਹੋਣੀ ਚਾਹੀਦੀ ਹੈ। ਈਵਨ ਉਹਦੇ ਚ ਵੀ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣਾ ਚਾਹੀਦਾ। ਪਿਛਲੇ ਕਈ ਸਾਲਾਂ ਤੋਂ ਮਸਲਾ ਗਾ ਜਿਹੜਾ ਉਹ ਜਿਉਂਦਾ ਤਿਉਂ ਬਰਕਰਾਰ ਹੈ, ਪਰ ਇੱਥੇ ਜਿਹੜਾ ਗਾ ਉਹ ਸਰਕਾਰ ਧੱਕੇ ਦੇ ਉੱਤੇ ਉਤਰੀ ਹੋਈ ਨਜ਼ਰ ਆ ਰਹੀ ਹੈ, ਸੁਖਪਾਲ ਖਹਿਰੇ ਦੀ ਤਰ੍ਹਾਂ। ਜੀ, ਬਿਹਾਰ ਦੀ ਰਾਜਨੀਤੀ ਚ ਕੀ ਚੱਲ ਰਿਹਾ ਜੀ? ਬਿਹਾਰ ਵੱਲ ਬਹੁਤ ਲੋਕਾਂ ਦੇ ਨਿਗਾਹ। ਬਿਹਾਰ ਦੀ ਰਾਜਨੀਤੀ ਦੇ ਵਿੱਚ ਬੜਾ ਕੁਛ ਚੱਲ ਰਿਹਾ। ਅਸਲ ਦੇ ਵਿੱਚ ਇੰਨੀ ਛੇਤੀ ਕੋਈ ਗਿੱਲ ਸਾਹਿਬ ਪਾਲਾ ਨਹੀਂ ਬਦਲਦਾ ਜਿੰਨੀ ਛੇਤੀ ਨਿਤਿਸ਼ ਕੁਮਾਰ ਦੀਆਂ ਖਬਰਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ। ਜਦੋਂ ਮੇਰੇ ਯਾਦ ਆ ਉਹ ਖਬਰਾਂ ਕਿ ਜਦੋਂ ਨਰਿੰਦਰ ਮੋਦੀ ਨੂੰ ਸਭ ਤੋਂ ਪਹਿਲਾਂ ਅਨਾਊਂਸ ਕੀਤਾ ਸੀਗਾ ਕਿ ਇਹ ਪ੍ਰਾਈਮ ਮਿਨਿਸਟਰ ਕੈਂਡੀਡੇਟ ਹੋਊ ਬੀਜੇਪੀ ਦੇ ਵੱਲੋਂ, ਉਹਦਾ ਸਭ ਤੋਂ ਪਹਿਲਾਂ ਵਿਰੋਧ ਕਰਨ ਵਾਲਾ ਇੰਡੀਏ ਦੇ ਵਿੱਚ ਜੇ ਸੀ ਕੋਈ ਤਾਂ ਨਿਤਿਸ਼ ਕੁਮਾਰ। ਉਦੋਂ ਬਾਅਦ ਬਹੁਤ ਛੇਤੀ ਨਰਿੰਦਰ ਮੋਦੀ ਦੀ ਹਮਾਇਤ ਦੇ ਵਿੱਚ ਜਾ ਕੇ ਖੜਨ ਵਾਲਾ ਕੌਣ ਸੀ? ਨਿਤਿਸ਼ ਕੁਮਾਰ। ਫੇਰ ਪਾਸੇ ਹੋਇਆ, ਫੇਰ ਨਾਲ ਹੋਇਆ, ਚਾਰ ਵਾਰ ਹੋ ਗਿਆ, ਪੰਜਵੀਂ ਵਾਰ ਆ ਹੁਣ। ਹੁਣ ਆਹ ਜਿਹੜਾ ਇੰਡੀਆ ਗੱਠਜੋੜ ਆ, INDIA, ਇਹਨੂੰ ਬਣਾਉਣ ਦਾ ਸਭ ਤੋਂ ਵੱਧ ਸਿਹਰਾ ਜੇ ਕਿਸੇ ਸਿਰ ਜਾਂਦਾ ਨਿਤਿਸ਼ ਕੁਮਾਰ ਸਿਰ ਜਾਂਦਾ, ਸਾਰੇ ਇਕੱਠੇ ਕਰ ਲਏ। ਹੁਣ ਜਦੋਂ ਸਾਰੇ ਇਕੱਠੇ ਹੋ ਗਏ, ਹੁਣ ਆਪ ਮੋਦੀ ਕਣੀ ਨੂੰ ਤੁਰ ਪਿਆ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਤਾਰੀਫਾਂ ਕਰ ਰਿਹਾ, ਔਰ ਹੁਣ ਬਿਹਾਰ ਦੀ ਰਾਜਨੀਤੀ ਦੇ ਵਿੱਚ ਪਲ ਪਲ ਲੋਕਾਂ ਦੀਆਂ ਨਜ਼ਰਾਂ ਲੱਗੀਆਂ ਹੋਈਆਂ, ਮਿੰਟ ਮਿੰਟ ਬਾਅਦ ਖਬਰਾਂ ਆ ਰਹੀਆਂ ਨੇ। ਇਹ ਸੰਭਾਵਨਾ ਕਿ ਕਿਸੇ ਵੀ ਸਮੇਂ ਨਿਤਿਸ਼ ਕੁਮਾਰ ਜਿਹੜਾ ਉਹ ਪਾਲਾ ਬਦਲ ਸਕਦਾ। ਲਾਲੂ ਪ੍ਰਸ਼ਾਦ ਯਾਦਵ ਨੇ 5 ਫੋਨ ਕੀਤੇ, ਇੱਕ ਵੀ ਨਹੀਂ ਚੱਕਿਆ, ਆਪਦੇ ਮੰਤਰੀਆਂ ਦੇ ਫੋਨ ਚੱਕਣੇ ਬੰਦ ਕਰ ਦਿੱਤੇ ਨੇ। ਇੰਡੀਆ ਗੱਠਜੋੜ ਦੇ ਵੱਖ ਵੱਖ ਲੀਡਰ ਉਹਨੂੰ ਫੋਨ ਕਰ ਰਹੇ ਨੇ, ਕਿਸੇ ਦਾ ਫੋਨ ਨਹੀਂ ਨਿਤਿਸ਼ ਕੁਮਾਰ ਚੱਕ ਰਿਹਾ। ਸੋ ਇਸ ਕਰਕੇ ਦੋਨੇ ਹੱਥਾਂ ਦੇ ਵਿੱਚ ਉਹਦੇ ਲੱਡੂ ਨੇ ਜੀ। ਉਹਨੂੰ ਐਂ ਲੱਗਦਾ ਸੀ ਕਿ ਮੈਨੂੰ ਪ੍ਰਾਈਮ ਮਿਨਿਸਟਰ ਦਾ ਕੈਂਡੀਡੇਟ ਬਣਾਉਣਗੇ, ਉਹਨੂੰ ਬਣਾਇਆ ਨਹੀਂ। ਮਮਤਾ ਬੈਨਰਜੀ ਤੇ ਕੇਜਰੀਵਾਲ ਲੜ ਗਏ, ਉਹਨੂੰ ਲੱਗਦਾ ਸੀ ਮੈਨੂੰ ਇੰਡੀਆ ਗੱਠਜੋੜ ਜਿਹੜਾ ਬਣਿਆ ਮਨ ਚ ਉਹਦਾ ਕਨਵੀਨਰ ਬਣਾਉਣਗੇ, ਉਹ ਬਣਾਇਆ ਨੀ। ਮਮਤਾ ਬੈਨਰਜੀ ਤੇ ਜਿਹੜਾ ਅਰਵਿੰਦ ਕੇਜਰੀਵਾਲ ਵਰਗਿਆਂ ਨੇ ਰਲ ਕੇ ਮਲਗਰਾਜਨ ਖੜਗੇ ਨੂੰ ਬਣਾਤਾ, ਉਹਨੂੰ ਲੱਗਦਾ ਸੀ ਮੈਂ ਵੱਡੇ ਲੀਡਰ ਦੇ ਤੌਰ ਤੇ ਉਭਰੂੰਗਾ ਵਿਰੋਧੀ ਧਿਰ ਦੇ ਵਿੱਚ। ਉਹ ਰਾਹੁਲ ਗਾਂਧੀ ਯਾਤਰਾ ਲਈ ਫਿਰਦਾ, ਭਾਰਤ ਜੋੜੋ ਨਿਆ ਯਾਤਰਾ ਰਾਹੁਲ ਗਾਂਧੀ ਉੱਭਰ ਰਿਹਾ। ਹੁਣ ਨਿਤਿਸ਼ ਕੁਮਾਰ ਨੂੰ ਲੱਗਦਾ ਵੀ ਕਹੋ ਨਾ ਫਿਰ ਮੋਦੀ ਕਣੀ ਨੂੰ ਤੁਰਿਆ ਜਾਵੇ। ਸੋ ਜਾਊ ਕਿ ਨਹੀਂ ਜਾਊ ਅਜੇ ਕੁਛ ਨਹੀਂ ਪਤਾ, ਕਿਉਂਕਿ ਨਿਤਿਸ਼ ਕੁਮਾਰ ਅਜੇ ਕਿਸੇ ਪਾਸੇ ਵੀ ਜਾ ਸਕਦਾ। ਤੋ ਆਲੂ ਵਾਲੀ ਹਾਲਤ ਹੋਈ ਪਈ ਹੈ ਜੀ, ਸਬਜ਼ੀ ਆਲੂ ਕਿਸੇ ਦੇ ਵਿੱਚ ਵੀ ਪੈ ਜਾਂਦਾ। ਸੋ ਇਹ ਸਥਿਤੀ ਹੈ ਜਿਹੜੀ ਉਹ ਰਾਜਨੀਤੀ ਦੇ ਵਿੱਚ ਨਵੇਂ ਨਵੇਂ ਰੰਗ ਨਵੇਂ ਨਵੇਂ ਦਿਸ਼ਾਂ ਦੇ ਸਿਰਜ ਦੀ ਨਜ਼ਰ ਆ ਰਹੀ ਹੈ। ਸੋ ਬਿਹਾਰ ਕਣੀ ਸਭ ਦੀਆਂ ਨਜ਼ਰਾਂ ਨੇ ਜੀ, ਨਿਤਿਸ਼ ਕੁਮਾਰ ਕੀ ਰੁੱਖ ਅਖਤਿਆਰ ਕਰਦਾ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਅਹਿਮੀਅਤ ਰਹੇਗੀ ਜੀ। ਲੁਧਿਆਣੇ ਕਾਂਗਰਸੀਏ ਵਿਗੜ ਗਏ ਜੀ ਫੇਰ। ਵਾਕਈ ਜੀ, ਰਵਨੀਤ ਬਿੱਟੂ ਸਭ ਤੋਂ ਪਹਿਲਾਂ ਕਹਿੰਦਾ ਹੁੰਦਾ ਸੀਗਾ ਵੀ ਆਮ ਆਦਮੀ ਪਾਰਟੀ ਨਾਲ ਗੱਠਜੋੜ ਕਰਨਾ ਚਾਹੀਦਾ, ਲੇਕਿਨ ਅੱਜ ਇੱਕ ਪਾਸਿਓਂ ਆਮ ਆਦਮੀ ਪਾਰਟੀ ਦਾ ਕਾਫਲਾ ਆ ਰਿਹਾ, ਦੂਜੇ ਪਾਸੇ ਬਿੱਟੂ ਦਾ ਆ ਰਿਹਾ ਸੀ, ਪੂਰਾ ਮਿਹਣੋ ਮਿਹਣੀ ਹੋਏ ਨੇ। ਇੱਧਰ ਰਵਨੀਤ ਬਿੱਟੂ ਮੈਂਬਰ ਪਾਰਲੀਮੈਂਟ ਤੇ ਉੱਧਰੋਂ ਆਮ ਆਦਮੀ ਪਾਰਟੀ ਦਾ MLA ਪੂਰਾ ਖੈਬੜੇ ਨੇ। ਲੁਧਿਆਣੇ ਦੇ ਵਿੱਚ ਦੋਨਾਂ ਦੇ ਵੱਲੋਂ ਆਪਸ ਦੇ ਵਿੱਚ ਕਾਫੀ ਜਿਹੜਾ ਉਹ ਤੂੰ ਤੂੰ ਮੈਂ ਨਜ਼ਰ ਆ ਰਹੀ ਹੈ। ਬਿੱਟੂ ਨੂੰ ਤਾਂ ਅਸਲ ਦੇ ਵਿੱਚ ਇਹ ਲੱਗਦਾ ਵੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਉਹ ਮੈਂਬਰ ਪਾਰਲੀਮੈਂਟ ਬਣਿਆ ਰਹੇ। ਅਸਲ ਦੇ ਵਿੱਚ ਬਿੱਟੂ ਦੀ ਭਗਵੰਤ ਮਾਨ ਨਾਲ ਵੀ ਨੇੜਤਾ ਹੈ, ਬਿੱਟੂ ਦੀ ਅਮਿਤ ਸ਼ਾਹ ਨਾਲ ਵੀ ਨੇੜਤਾ ਹੈ, ਬਿੱਟੂ ਦੀ ਕਾਂਗਰਸ ਦੀ ਹਾਈ ਕਮਾਂਡ ਦੇ ਨਾਲ ਵੀ ਨੇੜਤਾ ਹੈ। ਲੱਗਦਾ ਉਹਨੂੰ ਵੀ ਪ੍ਰਤਾਪ ਬਾਜਵੇ ਵਾਂਗੂ ਆਈ ਹੈ ਵੀ ਕਿਸੇ ਦਿਨ ਮੁੱਖ ਮੰਤਰੀ ਮੈਂ ਵੀ ਬਣੂੰਗਾ। ਇਸ ਕਰਕੇ ਖੈਬੜ ਦਾ ਉਹ ਵੀ ਬਹੁਤ ਜ਼ਿਆਦਾ ਹੈ ਜੀ। ਅੰਮ੍ਰਿਤਸਰ ਸਾਹਿਬ ਦੇ ਵਿੱਚ ਮਹਿਲਾ ਜੱਜ ਨੂੰ ਕਤਲ ਕਰਨ ਦੀ ਕੋਸ਼ਿਸ਼ ਹੋਈ। ਵਾਕਈ ਜੀ, ਇਹ ਮਹਿਲਾ ਜੱਜ ਹੈਗੀ, ਇਸ ਵਕਤ ਕੋਰਟ ਦੇ ਵਿੱਚ ਬੈਠਦੀ ਹੈ।
ਔਰ ਇਹ ਹਰ ਰੋਜ਼ ਸਵੇਰੇ 5 ਵਜੇ ਉੱਥੇ ਇੱਕ ਪਾਰਕ ਹੈ ਰੋਜ਼ ਪਾਰਕ ਉਹਦੇ ਵਿੱਚ ਸੈਰ ਕਰਨ ਦੇ ਲਈ ਜਾਂਦੀ ਹੈ ਅੱਜ ਜਦੋਂ ਸਵੇਰੇ 5 ਵਜੇ ਸੈਰ ਕਰਨ ਦੇ ਲਈ ਗਈ ਤਾਂ ਇਹਦਾ ਕਹਿਣਾ ਹੈਗਾ ਕਿ ਇੱਕ ਗੇੜਾ ਇਹਨੇ ਲਾ ਲਿਆ ਸੀਗਾ ਪਾਰਕ ਦਾ ਜਦੋਂ ਦੂਜਾ ਗੇੜਾ ਲਾ ਰਹੀ ਸੀ ਤਾਂ ਪਿੱਛੋਂ ਬੈਕ ਤੋਂ ਕੋਈ ਵਿਅਕਤੀ ਆਇਆ ਉਹਨੇ ਧੌਣ ਦੇ ਉੱਤੇ ਬਾਂਹ ਪਾ ਕੇ ਇਸ ਦਾ ਜਿਹੜੀ ਧੌਣ ਮਰੋੜਨ ਦੀ ਕੋਸ਼ਿਸ਼ ਕੀਤੀ ਜਦੋਂ ਇਹ ਡਿੱਗ ਪਈ ਫਿਰ ਇਹਦੇ ਦੋਨੇ ਹੱਥਾਂ ਨਾਲ ਧੌਣ ਉਸਨੇ ਜਿਹੜੀ ਉਹ ਦੱਬ ਕੇ ਮਾਰਨ ਦੀ ਕੋਸ਼ਿਸ਼ ਕੀਤੀ ਸਾਹ ਬੰਦ ਕਰਨ ਦੀ ਕੋਸ਼ਿਸ਼ ਕੀਤੀ ਪਰ ਮਹਿਲਾ ਜੱਜ ਕਾਇਮ ਰਹੀ ਜੀ ਇਹਨੇ ਦੰਦੀ ਵੱਢੀਆਂ ਦੰਦੀਆਂ ਵੱਢਣ ਦੇ ਨਾਲ ਰੌਲਾ ਪਾਇਆ ਉਹ ਵਿਅਕਤੀ ਭੱਜ ਗਿਆ ਉਸ ਤੋਂ ਬਾਅਦ ਪੁਲਿਸ ਆਈ ਇਸ ਨੂੰ ਹੋਸਪਿਟਲ ਲਿਜਾਇਆ ਗਿਆ 9 ਦੇ ਕਰੀਬ ਸੱਟਾਂ ਲੱਗੀਆਂ ਨੇ ਜੱਜ ਦੇ ਲੇਕਿਨ ਉਸਦੀ ਜਾਨ ਆ ਜਿਹੜੀ ਬਚ ਗਈ ਹੁਣ ਅਣਪਛਾਤੇ ਵਿਅਕਤੀ ਖਿਲਾਫ ਇਰਾਦਾ ਕਤਲ ਦਾ ਕੇਸ ਜਿਹੜਾ ਉਹ ਦਰਜ ਕੀਤਾ ਗਿਆ ਹੈਗਾ ਜੀ ਇੱਕ ਸਵਾਲ ਇਹ ਲਾ ਐਂਡ ਆਰਡਰ ਦੇ ਉੱਤੇ ਵੀ ਖੜਾ ਹੁੰਦਾ ਵੀ ਜੇ ਜੱਜ ਸੇਫ ਨਹੀਂ ਹੈਗੇ ਆਮ ਲੋਕਾਂ ਦਾ ਕੀ ਹੈ ਦੂਜਾ ਇਹ ਵੀ ਹੈ ਕਿ ਸਿਕਿਉਰਿਟੀ ਮਿਲੀ ਹੁੰਦੀ ਹੈ ਜੀ ਜੱਜ ਨੂੰ ਸਿਕਿਉਰਿਟੀ ਕਿੱਥੇ ਸੀ ਉਸ ਵਕਤ ਜੀ ਕੈਨੇਡਾ ਤੋਂ ਬਾਅਦ ਪਾਕਿਸਤਾਨ ਨੇ ਭਾਰਤ ਤੇ ਆਪਣੇ ਨਾਗਰਿਕ ਕਤਲ ਦੇ ਕਰਨ ਦੇ ਇਲਜ਼ਾਮ ਲਾਏ ਨੇ ਜੀ ਕੀ ਹੋਈ ਹੈ ਘਟਨਾ ਕੀ ਹੋਈ ਹੈ ਮਸਲਾ ਇਹ ਹੈ ਜੀ ਪਿਛਲੇ ਦਿਨੀ ਕੈਨੇਡਾ ਦੇ ਵੱਲੋਂ ਇਹ ਗੱਲ ਆਈ ਸੀਗੀ ਕਿ ਕੈਨੇਡੀਅਨ ਨਾਗਰਿਕ ਸਰਦਾਰ ਹਰਦੀਪ ਸਿੰਘ ਨਿੱਜਰ ਦਾ ਕਤਲ ਹੈਗਾ ਜਿਹੜਾ ਉਹ ਹੋਇਆ ਗਾ ਔਰ ਉਹਦੇ 'ਚ ਭਾਰਤੀ ਏਜੰਸੀਆਂ ਵੱਲ ਸਵਾਲ ਖੜਾ ਹੋਇਆ ਸੀਗਾ ਉਸ ਤੋਂ ਬਾਅਦ ਅਮਰੀਕਾ ਦੇ ਵਿੱਚੋਂ ਗੱਲ ਆਈ ਸੀ ਕਿ ਅਮਰੀਕਾ ਦੇ ਵਿੱਚ ਇੱਕ ਵਿਅਕਤੀ ਨੂੰ ਕਤਲ ਕਰਨ ਦੇ ਲਈ ਕਿਸੇ ਭਾਰਤੀ ਏਜੰਸੀ ਦੇ ਵਿਅਕਤੀ ਨੇ ਜਿਹੜੇ ਉਹ ਪੈਸੇ ਦੇਣ ਦੀ ਗੱਲ ਸੀ ਹੁਣ ਇਸ ਮਸਲੇ ਦੇ ਵਿੱਚ ਪਾਕਿਸਤਾਨ ਨੇ ਦਾਅਵਾ ਕੀਤਾ ਗਾ ਪਾਕਿਸਤਾਨ ਨੇ ਦਾਅਵਾ ਕੀਤਾ ਗਾ ਕਿ ਭਾਰਤ ਦੇ ਵੱਲੋਂ ਪਾਕਿਸਤਾਨ ਦੇ ਵਿੱਚ 2 ਜਿਹੜੇ ਕਤਲ ਹੋਏ ਨੇ ਉਹ ਭਾਰਤੀ ਏਜੰਟਾਂ ਦੇ ਨਾਲ ਸੰਬੰਧ ਹੋਣ ਦੇ ਉਹ ਕਹਿੰਦੇ ਸਾਨੂੰ ਸਬੂਤ ਆ ਜਿਹੜੇ ਉਹ ਮਿਲੇ ਨੇ ਇੱਕ ਤਾਂ ਇਹ ਮਸਲਾ ਗਾ ਜਿਹੜਾ ਉਹ ਇਸ ਕਰਕੇ ਵੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਗਾ ਕਿ 2 ਵਿਅਕਤੀਆਂ ਦੇ 2 ਮੌਤਾਂ ਹੋਈਆਂ ਸੀਗੀਆਂ ਸਤੰਬਰ 2023 ਦੇ ਵਿੱਚ ਰਾਵਲਕੋਟ ਸ਼ਹਿਰ ਦੇ ਵਿੱਚ ਮੁਹੰਮਦ ਰਿਆਜ਼ ਦਾ ਕਤਲ ਹੋਇਆ ਸੀਗਾ ਤੇ 1 ਅਕਤੂਬਰ 2023 ਦੇ ਵਿੱਚ ਸਿਆਲਕੋਟ ਸ਼ਹਿਰ ਦੇ ਵਿੱਚ ਸਾਹਿਦ ਲਤੀਫ ਦੀ ਹੱਤਿਆ ਜਿਹੜੀ ਉਹ ਹੋਈ ਸੀ ਇਹਨਾਂ 'ਚੋਂ ਇੱਕ ਵਿਅਕਤੀ ਨੂੰ ਮਸਜਿਦ ਵਿੱਚ ਨਮਾਜ਼ ਪੜ੍ਹਦੇ ਨੂੰ ਗੋਲੀ ਮਾਰੀ ਗਈ ਸੀ ਜਦਕਿ ਦੂਜੇ ਨੂੰ ਇੱਕ ਮਸਜਿਦ ਦੇ ਬਾਹਰ ਗੋਲੀ ਮਾਰ ਦਿੱਤੀ ਗਈ ਸੀ ਪਾਕਿਸਤਾਨ ਦੇ ਵਿਦੇਸ਼ ਮੰਤਰਾਲੇ ਨੇ ਨਾ ਹੀ ਇਹਨਾਂ ਲੋਕਾਂ ਦੀ ਪਛਾਣ ਦਾ ਖੁਲਾਸਾ ਕੀਤਾ ਤੇ ਨਾ ਹੀ ਭਾਰਤ ਵੱਲੋਂ ਕਥਿਤ ਤੌਰ ਦੇ ਉੱਤੇ ਆਪਣੇ ਕੱਟੜ ਵਿਰੋਧੀ ਦੀ ਧਰਤੀ ਤੇ ਆਪਣੇ ਏਜੰਟ ਭੇਜ ਕੇ ਕਤਲ ਕਰਾਉਣ ਦੀ ਕੋਈ ਕਾਰਨ ਹੀ ਜਿਹੜਾ ਉਹ ਦੱਸਿਆ ਗਾ ਲੇਕਿਨ ਉਹਨਾਂ ਨੇ ਇਹ ਕਿਹਾ ਗਾ ਵਿਦੇਸ਼ ਕਤਰ ਮੁਹੰਮਦ ਸਾਇਰਸ ਕਾਜ਼ੀ ਨੇ ਕਿ ਕਾਤਲਾਂ ਨੂੰ ਅਸਵੀਕਾਰਨਯੋਗ ਤੇ ਆਪਣੀ ਪ੍ਰਭੂਸੱਤਾ ਦੀ ਉਲੰਘਣਾ ਹੈ ਉਹਨੇ ਕਿਹਾ ਸਾਡੇ ਕੋਲ 2 ਭਾਰਤੀ ਏਜੰਟਾਂ ਦੀ ਸ਼ਮੂਲੀਅਤ ਦੇ ਦਸਤਾਵੇਜ਼ੀ ਵਿੱਤੀ ਤੇ ਫੋਰੈਂਸਿਕ ਸਬੂਤ ਨੇ ਜਿਨ੍ਹਾਂ ਨੇ ਇਹਨਾਂ ਦੇ ਕਤਲਾਂ ਦੀ ਸਾਜਿਸ਼ ਰਚੀ ਸੀ ਭਾਰਤ ਨੇ ਇਹਦੇ ਤੇ ਪ੍ਰਤੀਕਿਰਿਆ ਦਿੱਤੀ ਹੈ ਜੀ ਭਾਰਤ ਨੇ ਸਿੱਧੇ ਤੌਰ ਤੇ ਪਾਕਿਸਤਾਨ ਦੇ ਇਲਜ਼ਾਮ ਜਿਹੜੇ ਵਿਸ਼ੇਸ਼ਾਂ ਬਾਰੇ ਤਾਂ ਕੁਝ ਨਹੀਂ ਕਿਹਾ ਪਰ ਦੇਸ਼ ਨੂੰ ਅੱਤਵਾਦ ਸੰਗਠਿਤ ਅਪਰਾਧ ਤੇ ਗੈਰ ਕਾਨੂੰਨੀ ਕੌਮਾਂਤਰੀ ਗਤੀਵਿਧੀਆਂ ਦਾ ਕੇਂਦਰ ਕਿਹਾ ਭਾਰਤੀ ਮੰਤਰਾਲੇ ਨੇ ਆਪਦੇ ਬਿਆਨ ਚ ਕਿਹਾ ਕਿ ਭਾਰਤ ਤੇ ਕਈ ਹੋਰ ਦੇਸ਼ਾਂ ਨੇ ਪਾਕਿਸਤਾਨ ਨੂੰ ਸਾਵਧਾਨ ਕਰਦੇ ਹੋਏ ਜਨਤਕ ਤੌਰ ਤੇ ਚੇਤਾਵਨੀ ਦਿੱਤੀ ਹੈ ਕਿ ਅੱਤਵਾਦ ਤੇ ਹਿੰਸਾ ਤੇ ਆਪਣੇ ਸੱਭਿਆਚਾਰ ਵੱਲੋਂ ਜਿਹੜਾ ਉਹ ਖਾਧਾ ਜਾਵੇਗਾ ਤੋ ਇਹ ਮਸਲਾ ਕਾਫੀ ਚਰਚਾ ਦਾ ਵਿਸ਼ਾ ਜਿਹੜਾ ਉਹ ਬਣਿਆ ਹੋਇਆ ਜੀ ਤੇ ਲਓ ਜੀ ਫਿਰ ਬਾਰ ਐਤਵਾਰ ਕਰੋ ਆਨੰਦ ਤੇ ਵਧੀਆ ਆਪਣਾ ਨਿਸਲ ਹੋਵੋ ਸੋਮਵਾਰ ਨੂੰ ਕਰਦੇ ਹਾਂ ਗੱਲ ਦੁਬਾਰਾ ਤੇ ਚੜ੍ਹਦੀ ਕਲਾ ਸ਼ੁਕਰੀਆ ਜੀ ਗਿੱਲ ਸਾਹਿਬ ਤੁਹਾਡਾ ਤੇ ਸਾਰੇ ਸਰੋਤਿਆਂ ਦਾ ਧੰਨਵਾਦ ਜੀ 2 ਹਫ਼ਤੇ ਬਾਅਦ ਸਰਾਬ ਪਰਮਿੰਦਰ ਸਿੰਘ ਥਿੰਦ ਆਉਂਦੇ ਨੇ ਥਿੰਕ ਇੰਸ਼ੋਰੈਂਸ ਤੋਂ ਮਿਲੀਅਨ ਡਾਲਰ ਰਾਊਂਡ ਟੇਬਲ ਟਾਪ ਆਫ ਦਾ ਟੇਬਲ ਅਵਾਰਡ ਵੱਡਾ ਵਕਾਰੀ ਅਵਾਰਡ ਹੈ ਤੇ ਜਾਣਕਾਰੀ ਦੇ ਕੇ ਜਾਂਦੇ ਨੇ ਤੁਹਾਨੂੰ ਨਵੀਂ ਖੜਕਵੀਂ ਤੇ ਗਾਂਹ ਡਿਸੀਜ਼ਨ ਤੁਹਾਡੇ ਨੇ ਫਿਰ ਵੀ ਤੁਸੀਂ ਕਿਸ ਤਰ੍ਹਾਂ ਜਾਣਾ ਇੰਸ਼ੋਰੈਂਸ ਦੀ ਇਸ ਇੰਡਸਟਰੀ 'ਚ ਕੀ ਕੱਲਾ ਇੰਸ਼ੋਰੈਂਸ ਆਪਾਂ ਲਾਈਫ ਇੰਸ਼ੋਰੈਂਸ ਬਾਰੇ ਸੋਚਦੇ ਹਾਂ ਬਹੁਤ ਕੁਝ ਹੈ ਇਹਦੇ 'ਚ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਸਵਾਗਤ ਆ ਬਾਈ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਸਾਹਿਬ ਤੁਹਾਨੂੰ ਤੇ ਸਾਰਿਆਂ ਮੇਰੇ ਵੱਲੋਂ ਪਿਆਰ ਪ੍ਰੀ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ ਹਾਈ ਇਨਕਮ ਇੰਡੀਵਿਜੂਅਲਸ ਬਾਰੇ ਕੁਛ ਗੱਲ ਸ਼ੁਰੂ ਕੀਤੀ ਆ ਤੁਸੀਂ 5-4 ਮਹੀਨੇ ਦੀ ਸਾਡੇ ਮਨ 'ਚ ਇਹ ਆ ਵੀ ਜਿਹਦੇ ਕੋਲ $10 million ਪਿਆ ਉਹਨੂੰ ਵੀ ਇੰਸ਼ੋਰੈਂਸ ਦੀ ਕੀ ਜ਼ਰੂਰਤ ਹੈ ਇਹ ਸਮਝਾਓ ਇਹ ਹੈ ਕਿ ਇਹਦੇ ਵਿੱਚ ਲੁਕਵੀਂ ਗੱਲ ਕੀ ਹੈ ਬਹੁਤ ਵਧੀਆ ਗੱਲ ਹੈ ਵੀ ਇੰਸ਼ੋਰੈਂਸ ਵਾਕਿਆ ਹੀ ਤੁਸੀਂ ਸਹੀ ਹੋ ਜਿਹਨਾਂ ਕੋਲ ਮਨੀ ਹੈ ਅਤੜਾਂਤਰ ਬੰਦੇ ਨੇ ਉਹਨਾਂ ਨੂੰ ਵਾਕਿਆ ਹੀ ਇੰਸ਼ੋਰੈਂਸ ਦੀ ਲੋੜ ਨਹੀਂ ਹੈਗੀ ਇਹ ਬਿਲਕੁਲ ਕਲੀਅਰ ਆ ਬਿਲਕੁਲ ਨਾ ਹੀ ਉਹ ਸੋਚਦੇ ਨੇ ਬਿਕੋਜ਼ ਜੇ ਮਨੀ ਬਣਾ ਰਹੇ ਨੇ ਮਨੀ ਬਣ ਰਹੀ ਉਹਨਾਂ ਨੂੰ ਮਨੀ ਦੇਖਦੀ ਉਹਨਾਂ ਨੂੰ ਪਤਾ ਹੈਗੀ ਹੈ ਜੀ
इंश्योरेंस की लोड़ नहीं हैगी पर इंश्योरेंस एक टूल है उन्हों किदा यूज कर सकते हैं इट्स वेरी पावरफुल टूल कल्ले अपनी कम्यूनिटी ने गोरियां की कम्यूनिटी इस साल तो 100 साल हो गए यूज़ करते हैं टूल में किदा यूज़ किया जा सकता है पावर ऑफ कारपोरेट डॉलर जोड़े है किदा असं यूज़ कर सकते हैं एग्जाम्पल जो हम 5 लाख तो इनकम जो परसनल इनकम हैगी 53% टैक्स देने उ जो कारपोरेट है उ कितने 11% आ जी पावर ऑफ कारपोरेट डॉलर सूँ पता भी कंपनी जी अभी 0 तो शुरू की हुई सी हूँ मिलियन डॉलर की बन गई वो एक दिन डिस्पोजिशन होनी होनी है डिस्पोजिशन ट्रिगर होना ही होना है ट्रिगर किदा होनी है कैपिटल गेन होना जो असं सैल करा जो असं ट्रांसफर करा जो असं अपने स्पाउस तो बगैर किसी भी देंगे उदो ये ट्रिगर होगी क्योंकि असं ओनर है उदो जो कैपिटल गेन होना है कि जिन्हें भी अज कोई कंपनी कोई मिलियन डॉलर की वैल्यू कहती है पर जो डिस्पोजिशन होनी है जो कंपनी शुरू की सी तो अज जी डिस्पोजिशन होगी उनके बारे की सोचा हो सिंपल ही है इंश्योरेंस उदो काम आऊ कि टूल है जब क्योंकि हरेक बिजनेस बंदा जो अज मिलियन डॉलर 5 मिलियन डॉलर भी बना रहा तो उनका टैक्स एक साइड पर पिया नहीं होया क्या देख लाँगे जदों लोड़ पई देख लाँगे अज जो 50 घर ने सूँ पता भी जो लोड़ पैगी बाकियों का टैक्स देना पैना हूँ खड़े पैर उदों जो सिचुएशन की लोड़ सी तो उदों इशू आ जाना तो इस करके उन्हां वास्ते जिहड़े स्पैशली हूँ जो आप गल करते हैं जो बिजनेस ओनर्स ने उन्होंने अभी सोचते हैं उन्होंने इंश्योरेंस की लोड़ नहीं हैगी पर उन्होंने ही इंश्योरेंस किदा यूज़ कर सकते हैं इदा जो टूल्स ने स्पैशली जो असी यही बिजनेस है जो असी बेचना साढ़े वास्ते की स्ट्रैटजी हैगी है जे असी बिजनेस तो बाहर आना जो असी रिटायरमेंट है साड़ी स्टेट किदा ग्रो करी जाए जो असी आपके बिजनेस तो बाहर भी है तो ये चीज़ों वास्ते स्पैशली जो बिजनेस ओनर ने तड़ांतर जोड़े जिन्हें भी प्रोफेसनल है आपके आपके खिते उन्होंने वास्ते इंश्योरेंस एक इदा का टूल आ आपके वास्ते उन्होंने इवेंचुअली डाउन द रोड एक फाउंडेशन स्टोरी एक पजल जोड़ा है मिसिंग होंगे हमेशा इंश्योरेंस का वो फिर साढ़े ना थिंक इंश्योरेंस ना बह के गलबात कर सकते हैं उस टूल में असं कि यूटिलाइज कर सकते हैं जो आकां दी भी गल कर लिए जिन्होंने ये तो पैसे बनाने वाले हो गए एक उन्होंने जिन्होंने पैसे बनाने उन्होंने जब बच्चों लिए आप लाइफ इंश्योरेंस की गल करते हैं अगला कहता यार कल जवाक जमया है अज लाइफ इंश्योरेंस की गल करता देखो गल तो बहुत ही वधिया उस समय शुरू की बहुत कुछ उनका जुड़ सकता 20 साल की उम्र तक पर नाल ही वो डिग्री के लिए जो जाता तो वो रजिस्टर्ड एजुकेशन सेविंग्स प्लान जिहड़ा RESP वो भी शुरू हो सकते दोनों कहड़ा प्रेफर करते हैं हाँ जी हरेक चीज़ कहते किसी को महासवादी किसी को बाधी हरेक चीज़ हरेक की क्षमता के परिवार की जरूरतों के हिसाब न कोई परिवार कहता फोकस सिर्फ पढ़ाई पर है RESP है गौरमेंट की सूँ ग्रांट मिलती है 7200 डॉलर तक 1200 BC गौरमेंट की है उदो बाद जो परिवार की इनकम के हिसाब न बाकी जोड़े वो चीज़ा उन्होंने मिलती रहा हूँ एक तो सूँ फ्री जी मनी गौरमेंट वालों मिलती है पर बच्चा पढ़ूगा तो ही मिलनी है कि भी शर्त हैगी है यही नहीं सरकार ने पैसे पाते थे कढ़ा के यूज़ कर लिए नहीं सिर्फ पढ़ाई वास्ते ही ने हूँ कई बार चिट्ठी आँदी करे 500 डॉलर है भी नहीं है भाई 500 ही आप जमा कराते कढ़ा लाँगे सिर्फ बच्चे की पढ़ाई वास्ते ने जो बच्चा 17 जो हायर एजुकेशन वास्ते जाऊगा असं वो मनी वो यूज़ कर सकते हैं हूँ स्पैशली फोकस हो गया पढ़ाई वास्ते हूँ हो गया लाइफ इंश्योरेंस या भी हरेक आप सोचते हैं भी असं सोचते रहने अज हूँ परिवार पेरेंट्स गल करते हैं भी कहते किस्त कितनी होगी 400 डॉलर 500 डॉलर 300 डॉलर ये भी रियल स्टेट वांगू है जो वधिया समा हैगा सानू पता भी इहदी लोड़ हुण हैगी है हुण है भी सानू पता भी अज इन फ्यूचर इन्हां नूं इंश्योरेंस की लोड़ पैनी ही पैनी है उहदे नाल एक तां पता भी सेविंग हो रही बच्चे की सेविंग दे नाल नाल जिहड़ा हैगा एक लॉन्ग टर्म उन्हां वास्ते एक इदां दा तुसीं टूल सैटअप करता उन्हां नूं चिंता नहीं हैगी क्योंकि जदों जदों बच्चा वड्डा हो जांदा नाले उहदे कोले पैसे ने नाले उहदे कोल लाइफ इंश्योरेंस हैगी है सारी उम्र वास्ते हाँ स्पैशली सानूं पता भी साडी फैमिली च कोई हैल्थ इशू हैगा इंश्योरेंस हैगी असीं पैसों नाल नहीं खरीद सकते असीं जिहड़ी इंश्योरेंस हैगी है हैल्थ दे नाल ही असीं लै सकते ना कि नाल पैसों नाल हुण इह आपां कहिंदे वी जे 20 साल पहलां घर लै लैंदे उही है जे जद बच्चा छोटा है हुण इंश्योरेंस की लोड़ नहीं हैगी असीं उस चीज़ का फायदा चक सकते हैं क्योंकि उहदे वास्ते एक गिफ्ट सैटअप कर सकते हैं उस सारी उम्र वास्ते किदां दा गिफ्ट हो गया वह बच्चा इंजॉय कर सकता सानू पता भी ये फ्यूचर से लोड़ तो पैनी पैनी है जिहड़ियां चीज़ां उन्हां नूं नहीं पता असीं उन्हां नूं सही राह पा सकते हैं जदों बच्चा वड्डा होगा
एक उनके कोल एसेट होगा, एक उनके कोल आपकी कैश वैल्यू होगी पॉलिसी की, पर हाँ जरूरत पई पैसे कढ़ा सकते हैं। जो पैसे कढ़ाने ने बिल्कुल उनकी शर्त होंगे ने, इंट्रस्ट निकलते हैं, मनी बहरो होंगी, पर एक समय इदा का आता है भी जदों सूँ वो चिंता करने की लड़ नहीं, क्योंकि जिनी पॉलिसी जिन्नी ना ग्रो हो जाती है उस हिसाब से असं पैसे कढ़ा सकते हैं। अच्छा जी, तो सुपर वीजे दे बारे कुछ नवी जानकारी? हाँ जी बिल्कुल, आप जो भी सुपर वीजा किसी भी इंश्योरेंस बारे आप गलबात करते हैं इस करके यही करते हैं भी सारे कैनेडा च बेस्ट रेट तो बेस्ट कवरेज तो क्लाइंट के हत्थों की पहला गल होनी चाहिए, क्योंकि इंश्योरेंस का जो आप काम शुरू किया ओला कि चुकया जाए। हूँ जी आप सुपर वीजे की भी गल करते हैं, हूँ यह भी सुपर वीजे इदा ऑप्शनस आ गई, नवे तो नवे फीचर आते हैं। जो नवा फीचर है हूँ ऑनलाइन घर बैठे जिन्नी वारी मर्जी डॉक्टर गलबात कर सकते हो फ्री ऑफ कॉस्ट, क्योंकि यह भी कई बार अभी बिल देने पैणगे उस बाद असं बिल जमा करावे फिर उस बाद सू क्लेम मिलेगा कि नहीं मिलेगा। हूँ एक फीचर आ गया भी कई बार दवाइया होंगे छोटी मोटी ढिल माठा तो घर बैठे डॉक्टर तो उन्हों का फ्री फीचर है, डॉक्टर तो परची लिखा सकते हो। हूँ नाले स्पैशली जो भी सुपर वीजा लैना हूँ एक तो उन्होंने सेहत बारे जरूर पुछो, एक ये भी पुछो दवाइया कोई चेंज हुई कि नहीं हुई, जी एक्सकलूजनस है जो बरीक अक्खर ने सू बाद इशू लिया सकते हैं क्लेम के समय, क्योंकि अभी बहुत एम्फसाइज करते हैं पहले ही, क्योंकि साडा स्पैशल जो क्लेम डिपार्टमेंट है इस चीज़ को हैंडल करता है, क्योंकि बाद क्लेम के समय सू कोई इशू ना आए कोई भी, तो जोड़ा फोकस है भी हाँ बेस्ट रेट सुपर वीजा दे, बाकी जिहड़ियां जिहड़ी कवरेज आ तुहाडे हिसाब नाल होनी चाहिए, क्योंकि यह नहीं भी सस्ती है तो उही वधिया, सस्ती ते साडा फोकस होवे, यह भी जदों सानू लोड़ पवे उदों चीज़ साडे वास्ते कम करे, फिर वो कहिंदे भावें $1,000 होर लग जाए चीज़ साडे वास्ते कम करे, पर हाँ असीं पहले ही चोण सही कीती हुई है, सानू फिर इन्हां चीज़ां दी बाद च लोड़ नहीं पैणी भी साडे वास्ते चीज़ खड़ूगी कि नहीं खड़ूगी, ओवर फिर थिंक इंश्योरेंस तो फिर हो सकता, क्योंकि मैं तो सिंपल गल करदा जिहड़ी साडी टीम है जिहड़ी पिछे हैंडल करदी है क्लेम्स, थैंक यू टू दैम, बिकॉज़ साडे को हरेक महीने एटलीस्ट 30 to 40 जो एक्टिव क्लेम ने चलते ही रहते हैं, तो सारे फॉलोअप करना, उन्होंने प्रोसैस करना, जरा कंपनिया ने फॉलोअप करना, क्लाइंट जो अपडेट करना, यह सारिया सर्विसिज ने, सर्विसिज ना ही काम चलता, क्योंकि ये नहीं भी पॉलिसी करन तो बात नहीं पूछी, इस करके सुपर वीजा जो भी लैना या ट्रैवल इंश्योरेंस असं भी जा रहे हैं कितने ये चीज़ों की ख्याल रखने की लड़ है। पॉलिसीज के बारे भी दसो जी, कुछ अखीरला सवाल है भी पॉलिसी तो पहला तो पॉलिसी तो बाद की ख्याल रखने की लड़ है? बिल्कुल, जदों भी असी पॉलिसी लैनी है पहला तो ये चीज़ा जरूरत समझ लिए साड़ियाँ जरूरत की ने, जदों असी जरूरत समझ गए फिर साड़ी चोण सही होगी, उस बाद सानू ये पता लग गया भी साड़ी चोण सही है, असी किस खातर पैसे दे रहे हैं, साढ़े पैसे जा रहे हैं, साड़ा पीस ऑफ माइंड है, एक तो सानू इस चीज़ का पता होने की लड़ है, ना कि भी जिहड़ी चीज़ लई हुई है भी आ ने भी उधरों गल सुन ली भी आह माड़ी सी आह चंगी, जदों क्लाइंट्स को पता लग जाता भी साड़ी चीज़ साड़े कातों लई है तो ही असं कहने 10 वारी समझा देंगे 50 वारी समझा देंगे, समझ लग जाती फिर बंदा आपकी चोण वधिया कर सकता, उदों बाद जो पॉलिसी ले ली उदों बाद भी असली काम शुरू होंदा भी तुसीं उहदे उस पॉलिसी नूं अपडेट रखना, वाकई तुहाडी पॉलिसी जिहड़ी लई हुई है एड्रैस सही है, बेनीफिशरी सही ने, परिवार च एडिशन हुई है ना ऐड करन दी लोड़ है, जिहड़ी कवरेज है हुण असीं जिहड़ी 20 साल 25 साल पहला पॉलिसी लई सी हुण $1,00,000 दी कवरेज सी, यही ना होया भी असीं पॉलिसी लई हुई है हुण सानूं लोड़ ही नहीं हैगी, उन्हां चीज़ां दे भी ख्याल रखने की लोड़ है भी साड़ियां हुण जिहड़ियां जरूरतां ने चेंज हो गईआं उह साड़ियां पूरियां नहीं हुंदीआं उसते भी सानू अपडेट करने की लड़ है, हाँ जो एडवाइजर चेंज करना तो एडवाइजर चेंज कर सकते हो, रिव्यू करना रिव्यू करो, यही नहीं रिव्यू तुसीं पॉलिसी चेंज ही करवानी है, क्योंकि रिव्यू का मतलब हैगा भी तुसी उस चीज़ को अपडेट रखते हो, अपडेट का मतलब कोई सॉफ्टवेयर आता अपडेट करते हैं, कोई फीचर आता अपडेट करते हैं, पॉलिसियां भी आपदे आप उस हिसाब से अपडेट रख सकते हैं, एक तो परिवार के मैंबरों को पता हो पॉलिसी हैगी है कितों कराई कल लोड़ पैंदी है तो होवे, अज एक परिवार के मैंबर का फोन आया क्योंकि वह कहें असी पता नहीं कितों कराई भी तुहाडा ही नाम याद आता सानू असी तुहानू ही फोन किया इदा होगी घटना होगी भी असी पर इस करके मैं कहना भी परिवार के मैंबरों को एटलीस्ट पता तो होगी पॉलिसी कितों हैगी है तो किनू कॉन्टैक्ट करना, इस करके पीस ऑफ माइंड है इंश्योरेंस खरीद दें पीस ऑफ माइंड वास्ते, क्योंकि साडा परिवार प्रोटैक्ट रहे साढ़े बच्चे प्रोटैक्ट रहे, जिन्हें खातर असं हरेक हर रोज़ घरों निकलते हैं 10-10, 15-15 घंटे लाने हरेक चीज़ असं प्रोटैक्ट करते हैं, पर एक चीज़ जी सारा कुछ चला वास्ते अं कई बार $50 $100 लाने खातर थोड़ा झिझकते हैं खर्चा बढ़ जाऊगा, पर जिन्हें खातर सारा दिन भजे फिरते हैं पर उन्हें वास्ते पीस ऑफ माइंड वास्ते जरूर सोचना चाहिए, मेरा यही है नवे साल से आप गिफ्ट दो तो परिवार को प्रोटैक्ट करो। धन्यवाद जी, शुभ शाम।
बिल्कुल जी, बाकी किसी का किसी कोई भी क्वेश्चन है, साड़ा नंबर है 604-828-7213 6048287213। जो नंबर नहीं नोट होया तो गूगल सिर्फ कर लै जो परमिंदर सिंह थिंद साड़ी बी सी अलबरटा का इंटायर कित भी तुम सुन रहे हो घर बैठे ही साड़िया सर्विसिज़ का फायदा तुम लै सकते हो। थैंक यू जी, शुभ शामा जी, धन्यवाद। बिल्कुल, थैंक यू। सरवादा भला साड़ी सोसाइटी के थम ने मिस्टर लाली बैजरा कहने होने गॉड डैम ही लाइक्स टू मच सिद्धू मूसेवाला, पर परमदया गीत सुन के कहता भाजी ये तो गीत बहुत मुंडे ने वधिया गाया। टुट वड्डा साडा जिहड़ी सोसाइटी दा जां सेवा असीं करदे आ, सब तो पहला लाली बैजरे का कम है। अंदर जिथे कुंदरां च बैठे हुंदियां रूहां उन्हां नूं फिर लिआउंदा उठा के वी आ जाओ बोलदा ते परले बन्नो 350-400 रूहां जड़ियां छाके उड़ जांदियां प्रशादा पानी डेढ़ घंटे दे विच बड़ा चंगा लगदा। कहानी अज तुहानूं सुणाउणा है भाई जग्गी गुस्से दी असल कहानी है इह, जिहड़ियां उहदी कहानियां दीआं किताबां ने मैं हुण उह खंगालणी है तुहाडे लई। ऊठां वाले बलोच ते नाल बुढ़े दरिया दी जू, चारे कूंटा सुनिया, बोधे वाला भलवान, यह हुण किताबां चक्कियां मैं कहा भी असल कहानी सुनाया करिए तुहानूं। अज दी कहानी है सिफत कर उतले दी, जलौरा ते बखतौरा सके भाई, माँ बाप दे मन तो बाद दोने बार चो आके पिंड च बसे, असल पिंड इस पिंड तो घट्टो घट्ट उन्हां दा 30 मील दूर सी, दोने छड़े सी बहवती एक नंबर दे चतर कतिती भी पूरे, जवानी कढ ली चोरियां यारियां ठगियां दे नाल समा निकलिया, हुण गदराई उम्र दे विच जद आ गए तां कल्ले रह गए, जमा ही ना तुरन घरों, कम करन नूं दिल ना करे, खेत नूं ना जाण, जिवें कीड़े किसे कुत्ते दे पए हुंदे आ इस तरह कन्न मारदे फिरन। जवानी दी उम्र तां कोड़ियां वेआं ने चोरी जारी च फूकती, हुण कोई साख नूं लत्त ना लावे। एक दिन बखतौरे ने कहा ਬਾਈ ਇਉਂ ਤਾਂ ਚਾਰਾ ਨਹੀਂ ਚੱਲਣਾ। ਜਲੌਰਾ ਕਹਿੰਦਾ ਹੱਥ ਪੱਲਾ ਤਾਂ ਹਿਲਾਉਣਾ ਬਹੁਤ ਜਲੌਰਾ ਬੜਾ ਸੀ, ਮਿਹਨਤ ਕਿਸੇ ਪਾਸੇ ਨਹੀਂ ਪੈਂਦੀ। ਅਸਲ 'ਚ ਜਲੌਰਾ ਜਦ ਵੀ ਘਰੋਂ ਨਿਕਲਦਾ ਨਜ਼ਰ ਮੱਲੋ ਮੱਲੀ ਉੱਲਰ ਕੇ ਗੁਆਂਢ 'ਚ ਪੈਂਦੀ। ਗੁਆਂਢ ਦੇ ਵਿੱਚ ਇੱਕ ਬੇਬੇ ਸੀ, ਬੇਬੇ ਦੀ ਇੱਕ ਕੁੜੀ ਸੀ, ਉਹਦਾ ਨੂੰ ਨਿੱਕੀ ਸੀ, ਘਰ 'ਚ ਕੋਈ ਨਹੀਂ ਸੀ, ਪਰ ਨਿੱਕੀ ਥੋੜ੍ਹੀ ਜਿਹੀ ਸਿੱਧਰੀ ਸੀ, ਗੱਲਬਾਤ ਕਰਨ ਦਾ ਢੰਗ ਨਾ ਪਤਾ ਲੱਗਦਾ, ਠਾਠ ਸੋਟਾ ਮਾਰਦਾ ਮਾਰਦੀ ਅੱਗਾ ਪਿੱਛਾ ਸੱਜਾ ਖੱਬਾ ਨਾ ਦੇਖਦੀ, ਕੰਮ ਕਾਜ ਦੇ ਵਿੱਚ ਸੁਚਿਆਰੀ ਸੀ, ਨਹਾਉਣਾ ਧੋਣਾ ਵਧੀਆ ਸੀ, ਸਾਫ਼ ਸੀ ਅਤੇ ਕੱਪੜਾ ਲੱਤਾ ਵਧੀਆ ਪਾਉਂਦੀ, ਗੱਲ ਵੇਲੇ ਪੁੱਠੀ ਗੱਲ ਕਰਦੀ ਜਾਂ ਹੱਸਦੀ, ਹੱਸਦੀ ਵੀ ਖੀਂ ਖੀਂ ਕਰਕੇ ਹੱਸਦੀ, ਫਿਰ ਲੰਬਾ ਹੱਸਦੀ, ਦੂਰੀ ਹੋ ਜਾਂਦੀ ਹੱਥ 'ਤੇ ਹੱਥ ਮਾਰ ਕੇ ਹੱਸਦੀ, ਗੱਲ ਹੱਸਣ ਵਾਲੀ ਨਾ ਹੁੰਦੀ। ਅਤੇ ਬੇਬੇ ਅੱਧ ਮਾਮਲੇ 'ਤੇ ਜ਼ਮੀਨ ਦਿੰਦੀ, ਘਰ ਤੋਰੀ ਤੁਰਦੀ, ਪਰ ਦਿਮਾਗ ਬੇਬੇ ਦੇ ਵਿੱਚ ਵੀ ਸੀ ਵੀ ਹੁਣ ਬਾਹਰਲਾ ਕੰਮ ਤਾਂ ਹੈ ਹੈ ਨਹੀਂ ਕੋਈ, ਆਹ ਗੁਆਂਢ 'ਚ ਦੋ ਮੁੰਡੇ ਵਸੇ ਹੋਏ ਆ 30 ਮੀਲ ਦੂਰ ਦੇ ਨਾ ਜਾਤ ਨਾ ਗੋਤ, ਇੱਥੇ ਹੀ ਕਿਸੇ ਪਾਸੇ ਗਾਠੀ ਪਾਈ ਜਾਵੇ। ਇੱਕ ਦਿਨ ਜਲੌਰਾ ਖੇਤ ਤੋਂ ਰੇਹੜੀ ਲੈ ਕੇ ਆਇਆ, ਆਦਮ ਤੋਂ ਅਨੁਸਾਰ ਉਹਨੇ ਰੇਹੜੀ 'ਤੇ ਖੜ੍ਹੇ ਨੇ ਗੁਆਂਢ 'ਚ ਨਿਗਾਹ ਮਾਰੀ, ਨਿੱਕੀ ਸਿਰ ਨਹਾ ਕੇ ਬਰਾਂਡੇ ਦੇ ਵਿੱਚ ਬੈਠੀ ਕੇਸ ਸੁਕਾ ਰਹੀ ਸੀ। ਜਲੌਰੇ ਨੇ ਬੋਲਦ ਦਾ ਨਾਂ ਲੈ ਕੇ ਕਹਿੰਦਾ ਉਹ ਬੋਲਦਾ, ਜਦ ਉਹਨੇ ਨਿੱਕੀ ਨੇ ਨਿਗਾਹ ਮਾਰੀ ਦੋਨੇ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ, ਜਦ ਇੰਨੀ ਗੱਲ ਕਹੀ ਨਿੱਕੀ ਲੰਬਾ ਕਰਕੇ ਹੱਸੀ। ਜਲੌਰਾ ਕਹਿੰਦਾ ਹੱਸ ਪੀ ਹੋਏ ਖੁਸ਼ ਹੈ ਲੜਕੀ। ਆਥਣੇ ਜਲੌਰੇ ਨੇ ਪੱਠੇ ਕੁਤਰ ਕੇ ਹਟਿਆ ਤਾਂ ਬਖਤੌਰਾ ਬਲਦਾਂ ਨੂੰ ਸੰਨੀ ਰਲਾਉਂਦਾ ਸੀ, ਜਲੌਰੇ ਦੀ ਜਦ ਨਜ਼ਰ ਅੰਦਰ ਪਈ ਨਿੱਕੀ ਦੀ ਬੇਬੇ ਆਤਿਸ਼ਬਾਜ਼ੀ ਵਾਂਗੂ ਤੁਰੀ ਆਉਂਦੀ ਬਹੁਤ ਤਿੱਖੀ। ਜਲੌਰਾ ਕਹਿੰਦਾ ਲੈ ਬਈ ਪੈ ਗਿਆ ਫਾਹਾ, ਹੁਣ ਪਿੰਡੋਂ ਨਿਕਲਣਾ ਪਊ, ਮੈਨੂੰ ਲੱਗਦਾ ਸਤਿ ਸ਼੍ਰੀ ਅਕਾਲ ਨੇ ਰੌਲਾ ਪਾਤਾ। ਕਹਿੰਦਾ ਦੇਖਦੇ ਹਾਂ, ਅਤੇ ਉਹ ਕਹਿੰਦਾ ਚੱਲ ਮੈਂ ਕੀ ਕਿਹਾ, ਮੈਂ ਤਾਂ ਸਤਿ ਸ਼੍ਰੀ ਅਕਾਲ ਇਹ ਕਿਹਾ, ਦੇਖੀ ਜਾਓ ਜਿਹੜੀ ਗੱਲ ਚੱਲਦੀ ਹੈ। ਜਦ ਬੇਬੇ ਨੇੜਿਆ ਗਈ ਆ ਤਾਈ ਮੱਥਾ ਟੇਕਦਾ, ਉਰੇ ਨੂੰ ਹੋ ਜਾ ਲਿਆ ਗੋਡੀ ਹੱਥ ਲਾਵਾਂ, ਬਾਹਰ 'ਚੋਂ ਆਏ ਸੀ ਪਰ ਉਹ ਤਾਈ ਕਹਿੰਦੇ, ਦੋਨੇ ਭਾਈ ਉਹਨੂੰ ਤਾਈ ਕਹਿੰਦੇ, ਜਿਉਂਦਾ ਰਹਿ ਭਾਈ ਜਲੌਰ ਸਿਆਂ ਬਖਤੌਰ ਸਿਆਂ ਦੋਨੇ ਜਿਉਂਦੇ ਵੱਸਦੇ ਰਹੋ ਭਾਈ, ਹੋਰ ਸੁਣਾ ਤਾਈ ਵਾ ਕਾਹਦੀ ਗੱਲ ਆ ਭਾਈ, ਸਾਡੀ ਕੁੜੀ ਤਾਂ ਬਾਹਲੀ ਕਮਲੀ ਆ, ਭੋਰਾ ਵੀ ਅਕਲ ਨਹੀਂ। ਬੇਬੇ ਨੇ ਸਿਰ ਪੂਰਾ ਹੀ ਫੇਰਿਆ, ਜਿਵੇਂ ਅਦਾਲਤ ਦੇ ਵਿੱਚ ਵਕੀਲ ਨੂੰ ਗੱਲ ਨਾ ਸਮਝੀ ਹੋਵੇ ਪੂਰਾ ਸਿਰ ਫੇਰਦਾ ਹੋਵੇ, ਕਿਉਂ ਕੀ ਗੱਲ ਹੋ ਗਈ ਤਾਈ,
जलौरा पिछे हो गया, बखतौरा कमिश्नर वांगू मूहरे हो गए। और कमली ने वरसीन की भरी चो दाती ना कढ़ी भाई, रुग चढ़ गई तो साढ़े कुतरे वाली मशीन का टोका ही टुट गया, अच्छ तो पट्ठे कुतन वालों भी गए, बहुत तकलीफ च हो गए भाई, असी तो गंदी औलाद ने मार लिया, मैं तो कमली कुड़ी नूं इहदा की करांगे। लै फिर की आ जलौरा, कहिंदा शुकर आ फस गए सी, नहीं तां पट्ठे इत्थे कुतर लिया करो ताई, घर दी तां गल है, जलौरे ने कहा। रब नूं ऐ लग्या वी दयाल ए हुंदा गया, इउं करदा मैं लिआउणा पट्ठे घरों चक के। बखतौरे ने सन्नी पिछे छड़ती बौल्द झाकण, भी ये सानू छड़ के किधर नूं चलिया, हथ धोने शुरू कर दिते जिवें जग दे चौल बरताने होंदे ने, मैं लिआउणा घरों चक के। ना पुत्त इन्नी तकलीफ नहीं तुहानूं देनी, मैं निक्की नूं भेजदी आ, तुसीं शेर रुग ला दिओ बस। जलौरा कहिंदा रब्बा मेरिया आह की गल बन गई। जलौरे दे अंदर कुतकुतियां हुई, बहुत ब्रशां चौड़ियां, मूँह लाला नाल भर गया। वह कहिंदा किस्मत आ तां सति श्री अकाल, मैनूं लगदा जिवें देवतिआं ने नेड़े बह के सुन ली साडी तां। ला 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 रुग दी गल कहिड़ी आ ताई, रुग ला देंगे, तू भेज दे उन्हूं, असी दोने भाई करदे कुतरा, उदो धी धियाणी तो असी थोड़ा रुग लवाउणा, ना मैं उन्हूं मशीन फेरन दवां, नाले निक्की कड़ा साडी कोल लगदी नहीं। बखतौरा पिछों आ के कमिश्नर वांगू सज्जी बांह कढ के बूरे कहिंदा, आहो पुत्त बंदा आंढ गुआंढ दे सिर ते ही बंदा जीउंदा, बेबे तुर गई दोने ढाकां ते हथ रखी जांदी मलमल दी चुन्नी सिर ते, बेबे डाक बनी जांदी सी। बखतौरा कहिंदा देख ओए किन्नी तेज आ, पटाके वांगू गल कह के हो जांदी आ ताई, उइयों देखण वड़ी लगदी आ, तेज बहुत है। कच कलबी जी सन्नी करके बखतौरे ने छेती हथ धोने, मूँह ते छिट्टे मारे, ताजे कंडे खत चमक गए, भज के अंदर गया, अंदर जाके बेबे वाला संदूक खोलिया, बिचों बाहरों शीशा कढ़िया, मूँह देखा पुठे हाथों नाल मुछां उपर नूं कीतियां परना, चार खाने का लड़ छड़ के बंध लिया। भाई मशीन मैं गेड़ू, बखतौरे ने कहा, ओ तां मलदा कम लै लै, छेती ना कर, होर ना बनया बनाया काम खराब, अज मैं बाने वाली मटी ते सवा पंज दे पतासे सुक्के आया, मैं तो दसा गल, जलौरे ने कहा। ते फिर मशीन दा टोका भन्निया ही बाबे ने, आ फिर बखतौर बाबे तो बागो बाग, फिर सवा पंजा दे कानू कोड़िया, साढ़े दस दे करदा, सवा पंज मेरे आले पा दे, हे बाबा मटी आलिया सवा पंज दे मेरे कर ला, साढ़े दस दे पतासे कल पक्के ने तेरे, तू आसे पासे हो जा। निक्की ने निक्की नूं पट्ठिआं दी भरी चुक्की आउंदी देख के जलौरे ने बखतौरे नूं दबका मारिया, बखतौरा पासे हो गया। निक्की ने पट्ठिआं दी भरी मशीन कोल सिड़ती आ के, भाई गंढ तां खोली, निक्की तों भरी दी गंढ नहीं सी खोली, बाई शब्द जलौरे दी बखी च सेले वांगू लग्गिया, गिला ना कीता, चल कहिंदा कोई ना सिधरिया, मंज गया, हासा नहीं वाली पिछी पई आ, बहु खोली बाई बण के, उन्हें भोला जिहा होर मूँह करके गया, जमें सादगी सी सीधी सी, जमें आनंद दे विच रहिंदी, कोई चढ़मी उतरमी नहीं सी, आराम दे विच सदा रहिंदी, मैनू बाई ना कहा कर, उन्हें निक्की नूं कहा। उहदा हथ पैर सारा शरीर ताड़े वांगू कंबदा, मत्थे ते पसीना सी, जुगती बखतौरा तूड़ी वाले अंदरों बैठा देखदा सी वी करदा की आ गल, हुण की देखदा, हुण पाधा पुछदा। बखतौरा अंदरों कहदा सी गल तां कर लै, हुण ब्याह नूं लकदा, ते होर की आख्या करां बाई, निक्की ने फेर कहा, मेरा नां लै लिया कर, जलौर सिउं, नौ आ मेरा जलौर सिउं। जलौरे ने फेर कहा, चंगा बाई, उहने फेर बाई। जलौरा मशीन गेड़दा, निक्की रुग लाउण लग गई, मशीन दी रेल बनाई पई, नाले उह जलौरे वल देखे, निक्की जलौरे नूं देखे, जलौरा निक्की नूं देखे। अंदर बखतौरा कहिंदे, साले ने मशीन दी किवें भमीरी बनाई है, आपदे पट्ठे कुतरन वेले साला मुड़ मुड़ के परना ना लाई बन्नी जाऊ, जिवें खंड पाठ वाले घर जाना, देख हुण मशीन ऐ लगदा जिवें पीटर जुड़िया हुंदा मूहरे। निक्की ने बुल कढे, मेरे बल ऐ भाई क्यों तू झाकदा, नहीं नहीं नहीं, मैं कहा मैं तां ऊं देखदा, हथ ना मशीन च दे ली तां मैं ख्याल रखदा, जानू बेबे अगे नहीं कुतरेगा। अबे जे बेड़ा तेरा, कड़मी बुढ़ी ने रंग च भंग पाती, स्वाद खराबता, ब्याह च घोटना खड़काता, अटकला है, ये सेवियां वटन आई हुई है कि हरा टोका कराउण आई है, गेड़े नाल आउंदी है। जलौरे ने मूँह च कहा, आहो बेबे। जलौरे ने निक्की नाल पट्ठे कट्ठे कराते, पल्ली च बनते, निक्की ने पट्ठे चक ले, बखतौरा तुरी जाते, निक्की नूं देख रहा सी, वेख रब ने की बनाया ओए,
रब ने कुदरत देखो कुदरत है की है, कुदरत की है, वेड़े दे विच कादा आई है, देख ला टोका ही कराने आई है, बेड़ा धन धन करता है, तीवीवानी बिना कादे करने यार, जे घर दे विच तीवी जात है नहीं, इहदा हीला की है, घर तां उइयो उजड़े बागा अरगा गालड़ पटवारी तां ही कहिंदे ने। बखतौरे ने सिफत की अंदरों आके कहता देख ओए मैका मारदा वेड़ा, बेबे कोल खड़ी सी, पुत जे आ चार दिन लगा दिओ ना मैं थोड़ी सारी उम्र घुणना भलावा, जिदे मैं मंडी गई टोखा लै आऊं पुत, मैं बेबे ने तरला भरिया, ताई ये गल आ कोई यह तेरी करन दी, पर तू साडी मां मार गई आ, तू ये गल मुड़ मुड़ कर ताई ऐ क्यों कहनी आ, टोका की है पट्ठे की ने, कल नूं कह दी जमा ही ना लैन जाए, जद असी रेहड़ी जोड़ी असी एक पंड अपने इधरों ही वंड लिया करा, थोड़े साढ़े कित हरा चारा वंडिया वे है, मैं तो कहना तू इधरली जी गां मज इधर लिया के बन असी आपे सामभागे, देखी जे महीने के बच्चे मक्खी भी बहन लग गई पिंडे तो दां तिलकन लगे, सरों का तेल ला के जा चोपड़े ना सेंगा सिरे ला दें कहानी, जलौरा बद बोल रहा सी। अच्छा थोड़ा पुत रोटी राटी का किमें सरदा है, ढहे जे चुल्हे वल थक के बेबे ने कहा उजड़िया पिया सी, सवा किते पई सी, गलिया जैक कोल पतीला पिया सी चाह वाला, टुटिया जैक तवा पिया सी, परांत पुट्ठी पई सी, कौ नाल बैठा सी एक साढ़े कहड़ा कोई आके थप के जाती है, आपे थप ली ताई बिंगिया टेढ़िया, बंद भाई औखी रोटी औखी पकानी है, बहुत औखी है, बेबे ने कहा की करिए ताई ताई जी की करिए फकाउणियां पैंदी है, जलौरा तो जमा ही पराल होया पिया सी, बखतौरा हाले तहमल नाल गल करदा, तुसीं इउं करिया करो पुत, फिर दोने सुन लग गए जिवें जज ने फैसला अपना, हाँ ताई आटा कंध उपर दी फड़ा दिया करो, निको ला दिया करो रोटियां, जब आटा तो गुनना है पुत, की ने चार थप्पड़ियां की औखा, जब तुसीं इन्ना करदे हो मैनू की फर्क है, तुसीं चाहे बगाने पिंडों आए हो मेरे पुत्तां वर्गी हो तुसीं, बेबे ने होर जगह रड़ी करती, कानू तकलीफ देनी है ताई जी, उतले जे मन जलौरे ने कहा, पर उन्हें आया सी कि कड़मी बुढ़ी आया ना कह जाए थोड़ी मर्जी है भाई, लै जेड़ा तकलीफ कह दी है जिते साढ़े हस्ते लाइदी उ तबदे चुल्हे तो दो होर रह जा कर, जिद तंदूर तो पाया दस लहियाँ दो थोड़िया ला गई, फर्क की है, मैं तो बहुत दिन की औल दी सी भाई, विद्या नहीं सी बनी, आ टोका टुटिया तो थोड़े गल चली, मैनू ऊ संघ सी बहरों पिंडों आए हुए हैं, है तो जवाका आ गया थोड़े तो साढ़े मैं कोई फर्क नहीं निकी तो थोड़ा तो आता, बार बार पगाने आए हुए हो पिंड भी थोड़ू चाहे कुछ कहे शरीक समझे, मैं तो थोड़ा त्यो कर दी पुत, बेबे सज्जा हथ मूहरे ले जाती फनी रंगू मोड़ लेंदी, दोने मूहरे खड़े से, जलौरे ने तो बुल लमक गए, जलौरे तो गल ही ना आवे, बखतौरा फिर भी बले, बखतौरा खंगूरा मार के गल करे, जलौरा तो जमा ही सुन होया खड़ा सी, पता नहीं रब करू की, बेबे चले गई, जलौरा धरती ते बह गया, बखतौरा मूहरे खड़ गया, जलौरे ने चादरा उपर चक के गोड्या तो खुचा मन थले दोने हत्थां नाल मरिया, कहदा बार रब्बा तेरिया लत्तां कड़छे नाल वड्डा मैं जिवें मेरिया तू वड़दा हर रोज जलौरे नूं पता ना लगे की कहदा, आ फल लो आटा ताई, हथ ने जिहे जलौरे ने सांझी कंध तो गर्दन बत्त कंगू बाहर कढ़ती, फड़दियां बत्त निको आ जलौर सिंह तो आटा फटके लिया भाई, होकरा मारे निक्की ने आके आटा फड़िया तो जलौरे ने निक्की दे हाथ नाल अपना हाथ खसा लिया, चरनाटा आ गई, निक्की ने औखा झाकिया उहदे वल, मूँह उहदा लाल हो गया, गुस्से च आ गई निक्की, जलौरा कहिंदा पै गया भी फाह फेर, पर बोली ना कुछ, पट्ठिया ते रोटियां दा सिलसिला दस कु दिन चलिया, हर रोज़ बखतौरा कंध तो आटा फड़ाउण दी जिद करदा पर जलौरा ना फड़ाउण दिंदा, ओ रहण दे तत्तां ना लख मूँह सड़ जू, कई बार बखतौरा जलौरे दे गल पैंदा, आप मेरे सलिया मूहरे होके फड़ाउण जांदा, मैं क्यों नहीं फड़ा सकदा आटा, आटे पिछे दोने भाई लगे, मैनू तेरे फेंटरां ते रखदा तू, मैनू कल नू जा लै ही आके हरा, मैं भी नहीं जांदा खूह ते, ओ खड़ जा कहानी फिट हो लैण दे, टब्बर की रोटी पकती होजू मर जाएंगे, हथ देखला फुके पे ने, आप तो अंदर बढ़ जाता, मैनू पता किमें लाइनिया पैदा ने, बखतौरे ने धरवास पाल लिया, ताई
ਪੱਠੇ ਕਤਰਾਉਣ ਵਾਲੀ ਬੇਬੇ ਨੇ ਜਲੌਰੇ ਨੇ ਇੱਕ ਦਿਨ ਗੱਲ ਤੋਰੀ, ਕਿੱਥੇ ਨਿੱਤ ਵੀਹਾਂ 'ਚ ਤੁਰੀ ਫਿਰਦੀ ਹੈ, ਭਾਰੀ ਸਰੀਰ ਹੈ, ਆਪਾਂ ਹੋਰ ਨਾ ਓਨ ਦੂਜੂ ਨਾ ਕਰੀਏ ਇੱਕ ਕੰਮ, ਕੀ ਪੁੱਤ? ਬੇਬੇ ਨੇ ਨਵੀਂ ਖਬਰ ਲਈ ਕੰਨ ਚੱਕਤੇ, ਆ ਕੰਧ ਕਾਹਦੀ ਕਰਨੀ ਹੈ, ਆਪਾਂ ਕੰਧ ਫੂਕਣੀ ਹੈ ਇਹ, ਜਾਂ ਟੱਬਰ ਇੱਕ ਜਾਂ ਰੋਟੀ ਪਾਣੀ ਆਪਣੀ ਘਰ ਦਾ ਚੱਲਦਾ ਹੈ, ਨਿੱਕੀ ਦਾ ਸਾਡੇ ਨਾਲ ਕਿਹੜਾ ਕੋਈ ਜਿਹੋ ਜਿਹੀ ਨਿੱਕੀ ਤੈਨੂੰ ਉਹੋ ਜਿਹੀ ਨਿੱਕੀ ਸਾਨੂੰ, ਪਹਿਲਾਂ ਭੈਣ ਕਹਿਣ ਲੱਗਿਆ ਸੀ, ਕਹਿੰਦਾ ਇਹ ਤਾਂ ਖਰਾਬ ਹੋ ਜੂ ਕੰਮ, ਸਾਂਝੀ ਕੰਧ ਦੇ ਵਿੱਚੋਂ ਬਾਹਰ ਨਾ ਕੱਢ ਲਈਏ ਆਪਾਂ ਨਿੱਤ, ਜਦ ਨਿੱਕੀ ਮੂਹਰਦੀ ਆਉਂਦੀ ਹੈ, ਸਹੁਰੇ ਲੋਕ ਕਸੂਤੇ ਝਾਕਦੇ, ਮੈਨੂੰ ਗੁੱਸਾ ਆਉਂਦਾ ਕੋਈ ਬੰਦੇ ਦੀ ਜਹਿ ਜਾਂਦੀ ਕਰ ਦੂੰ, ਕਿਸੇ ਦੇ ਸਿਰ 'ਤੇ ਮਧਾਣੀ ਚੀਰਾ ਨਾ ਮੈਨੂੰ ਪਾਉਣਾ ਪੈ ਜਾਏ, ਮੈਨੂੰ ਬਹੁਤ ਤੱਤ ਆਉਂਦਾ ਜਦ ਉਹ ਨੰਘੇ ਆਉਂਦੀ ਹੈ, ਤੁਹਾਡੀ ਮਰਜ਼ੀ ਆ ਪੁੱਤ, ਪਰ ਮੈਨੂੰ ਲੋਕਾਂ ਦਾ ਡਰ ਪੈ ਕੋਈ ਨਹੀਂ, ਜੇ ਤੂੰ ਕਹੇ ਮੇਰੀ ਧੀ ਜਿੱਥੇ ਜਾਊ ਜਿੱਥੇ ਰਹੂ ਮੇਰੀ ਮਰਜ਼ੀ ਹੈ, ਲੋਕ ਤਾਂ ਵੇਖ ਕੇ ਵਸਦੇ ਨੂੰ ਵੇਖ ਕੇ ਜਰਦੇ ਨਹੀਂ, ਇਹਨਾਂ ਤੋਂ ਰੱਬ ਡਰਿਆ ਭਾਈ। ਬੀਬੀ ਨੇ ਇੱਕ ਨਵੀਂ ਜਿਹੜੀ ਵਸਣ ਦੀ ਗੱਲ ਕੀਤੀ ਹੋਰ ਸਿੱਧੀ ਕਰਤੀ, ਲੋਕ ਤਾਂ ਤਾਂ ਹੀ ਕਿਸੇ ਨੂੰ ਵਸਦਾ ਦੇਖ ਕੇ ਹੰਘਦੇ ਨਹੀਂ, ਪਾਸਿਓਂ ਬਖਤੌਰਾ ਕਮਿਸ਼ਨ ਵਾਂਗੂ ਫਿਰ ਮੂਹਰੇ ਆ ਗਿਆ, ਕੈਂਚੀ ਮਾਰੀ ਦੋਨੇ ਹੱਥ ਨਾਲ, ਬੇਬੇ ਉੱਥੇ ਹੀ ਰੱਖ ਲਈ, ਬਸ ਭਾਈ ਵਰਾ ਖੰਡ ਹੋਰ ਹੈ, ਸੁੱਖ ਨਾਲ ਆਪਦੇ ਘਰ ਜਾਊ। ਹੱਥ ਪੀਲੇ ਕਰਕੇ ਤੁਰਦੀ ਬੁੜੀ ਨੇ ਦੋਨਾਂ ਭਰਾਵਾਂ ਦੇ ਸਿਰ 'ਚ ਸਿੱਧੇ ਗੰਡਾਸੇ ਕੱਢੇ, ਥੰਮੀਆਂ ਹਲਾਤੀਆਂ, ਛਤੜੇ ਵਾਂਗੂ ਡਿੱਗਦੇ ਜਾ ਪਏ, ਗਏ ਵੀ ਦੋਨੇ ਝਾਕਣ, ਆਹ ਕੀ ਕਹਿਗੀ ਬਖਤੌਰਾ, ਅੱਧ ਸਮਾਨੂੰ ਗੋਤਾ ਖਾ ਕੇ ਡਿੱਗੀ ਪਤੰਗ ਊ, ਕਹਿੰਦਾ ਹੁਣ ਕੀ ਹੋਊ। ਜਲੌਰਾ ਉਦੋਂ ਝਾਕੇ ਜਿਵੇਂ ਵੱਗੀ ਕਬੂਤਰੀ ਨੇ ਉੱਪਰੋਂ ਖੰਭ ਜੋੜ ਕੇ ਪਾਣੀ 'ਤੇ ਸਿੱਧੀ ਡਿੱਗੀ ਜੱਗੇ ਦੀ ਕਬੂਤਰੀ ਵਾਂਗੂ, ਕਹਿੰਦਾ ਕੋਈ ਨਾ ਕਰਦੇ ਹਾਂ, ਤੂੰ ਤੱਤਾਂ ਨਾਲ ਲੱਕ ਲਈ, ਮੈਂ ਗੱਲ ਸਾਂਭਦਾ। ਜਲੌਰਾ ਫੇਰ ਕਹਿੰਦਾ, ਜਲੌਰਾ ਬੜਾ ਸੀ ਉਹ, ਤੀਆਂ ਮਗਰੋਂ ਲੂੰਗੀ ਫੂਕਣੀਆਂ ਫਿਰ ਕਰ ਲਈ, ਘਿਓ ਨੂੰ ਭਾਂਡਾ ਜਾਂ ਤੇਰਾ ਕੋਈ ਪਤੰਦਰ ਕਾਰ 'ਚ ਬੈਸਟਰ 'ਚ ਬਿਠਾ ਕੇ ਲੈ ਗਿਆ ਸਾਲਾ ਹਿਸਤੇ ਹਿਸਤੇ ਦਾ। ਬਖਤੌਰਾ ਪੜਾਕੇ ਵਾਂਗੂ ਚੱਲਿਆ, ਜਿਵੇਂ ਹੱਥ 'ਚੋਂ ਕੁਛ ਤੁਰ ਗਿਆ ਹੁੰਦਾ, ਰਾਕਟ ਬਣਿਆ ਖੜਾ ਸੀ, ਜੇ ਉਹਦੀ ਤੂਈ ਨੂੰ ਕੋਈ ਅੱਗ ਲਾਉਂਦਾ ਅੱਜ ਅਸਮਾਨੀ ਚੜ੍ਹ ਜਾਣਾ ਸੀ ਉਹਨੂੰ। ਉਹ ਤੱਤਾ ਖਾਧਾ ਮੂੰਹ ਮੱਚਦਾ, ਸਭ ਠੀਕ ਹੋਜੂ, ਪਹਿਲਾਂ ਕੰਧ ਭੰਨ ਬਿਜਲੀ, ਜਲੌਰੇ ਨੇ ਖਿਆ। ਜਲੌਰਾ ਬੜਾ ਸੀ, ਬਖਤੌਰਾ ਛੋਟਾ ਸੀ, ਬਖਤੌਰਾ ਹੱਥੋਂ ਨਿਕਲਦਾ, ਅੱਧੇ ਕੁ ਘੰਟੇ 'ਚ ਕੰਧ ਭੰਨ ਲਈ ਅੱਧੀ, ਖੁੱਲ੍ਹੇ ਦਰਵਾਜ਼ੇ 'ਚ ਨਾ ਰਾਹ ਬਣਾ ਲਿਆ, ਪਾਸਿਆਂ ਤੋਂ ਵਧਵੀਆਂ ਇੱਟਾਂ ਘੜਤੀਆਂ, ਖੁਰਪੇ ਦੇ ਨਾਲ ਚੰਡਤੀਆਂ, ਸਿੱਧਾ ਰਾਹ ਬਣਾਤਾ, ਨਿੱਕੋ ਨੇ ਆ ਕੇ ਮਿੱਟੀ ਲਾ ਤੀ, ਤਵੇ ਦੀ ਕਾਲਸ ਨਾਲ ਮੋਰਨੀਆਂ ਪਾਤੀਆਂ, ਕੋਈ ਨਜ਼ਰ ਨਾ ਲਾ ਦੇਵੇ, ਨਿੱਕੀ ਨੇ ਕਿਹਾ। ਬਖਤੌਰੇ ਨੇ ਕੰਧ ਦੇ ਉੱਪਰ ਦੀ ਮੂੰਹ ਚੱਕ ਕੇ ਕਿਹਾ, ਕੰਧ ਨੂੰ ਕਿ ਤੈਨੂੰ ਢਾਇਆ ਜਾਣਾ ਨਾ ਹੋਵੇ, ਪੁੱਠੀ ਗੱਲ ਕਰਦਾ ਫੇਰ, ਫੇਰ ਨਿੱਕੀ ਵਿਗੜ ਗਈ। ਬਖਤੌਰੇ ਨੂੰ ਐਂ ਹੋ ਗਿਆ ਵੀ ਇਹ ਤਾਂ ਪੰਗਾ ਫੇਰ ਪੈ ਗਿਆ, ਬਖਤੌਰਾ ਜੀ ਨਾ ਲਾਵੇ, ਰੋਟੀ ਨੂੰ ਮੂੰਹ ਨਾ ਕਰੇ। ਉਹ ਕਹਿੰਦਾ ਤੂੰ ਗੱਲਾਂ ਕਰਦਾ ਬੜੇ ਭਾਈ, ਗੱਲਾਂ ਨਾਲ ਕੁਛ ਨਹੀਂ ਹੋਣਾ। ਆਥਣੇ ਬਲ ਜਲੌਰੇ ਨੇ ਕਿਹਾ, ਤੂੰ ਲੰਗਰ ਨਹੀਂ ਝੁਲਸਦਾ ਓਏ, ਭੁੱਖ ਨਹੀਂ ਹੈਗੀ ਮੈਨੂੰ। ਬਖਤੌਰੇ ਨੇ ਕਿਹਾ, ਇੰਨੀ ਭੁੱਖ ਇਹਨੂੰ, ਕੰਧਾਂ ਓਲੇ ਜਿਹੜੇ ਪੰਗੇ ਜਿਹੇ ਕਰਦਾ ਸੀ, ਕਿਤੇ ਮੌਰ ਕਟਾਂਗੇ ਸਲਾ ਗਲੋਡੂ ਜਿਹਾ। ਜਲੌਰੇ ਨੇ ਘੂਰਿਆ, ਬਖਤੌਰਾ ਹੈਰਾਨ ਹੋ ਗਿਆ ਵੀ ਇਹਨੂੰ ਸਾਲੇ ਨੂੰ ਟੈਲੀਗ੍ਰਾਮ ਕਿਹਨੇ ਦੇ ਤੀ, ਮੇਰਾ ਕੰਨ ਤੁਹਾਡੇ 'ਚ ਸੀ, ਉਹਨੇ ਦੱਸਿਆ, ਦੱਸ ਗਾ ਫਿਰ ਕੀ ਗੱਲ ਹੋਈ ਆ ਸ਼ੱਕੀ। ਬਖਤੌਰੇ ਨੇ ਜਲੌਰੇ ਦਾ ਟੈਸਟ ਲੈਣਾ ਚਾਹਿਆ, ਜਿਵੇਂ ਪੁਲਸੀ ਇੱਥੇ ਹਵਾ ਫੂਕ ਮਰਾਉਂਦੇ ਆ ਜਦ ਆਥਣੇ ਘੇਰਦੇ ਆ। ਮੈਨੂੰ ਕਾਹਨੂੰ ਪਤਾ ਕੀ ਕਹਿੰਦਾ ਸੀ ਤੂੰ, ਨਜ਼ਰ ਵਾਲੀ ਗੱਲ, ਪੁੱਠੀਆਂ ਗੱਲਾਂ ਨਾ ਕਰ, ਮੈਂ ਤੈਨੂੰ ਫੇਰ ਕਹਿਣਾ। ਫਿਰ ਬਾਈ ਗੱਲ ਸੁਣ ਲਾ ਇੱਕ, ਜਾਂ ਤਾਂ ਆਪਣੀ ਗੱਲ ਤੋਰ ਲਾ, ਨਹੀਂ ਫਿਰ ਮੈਂ ਤੋਰਦਾ। ਦੋਨੇ ਗੱਲ ਐਂ ਕਰਦੇ ਜਿਵੇਂ ਰਿਸ਼ਤਾ ਆਇਆ ਹੀ ਖੜਾ, ਬਈ ਮੂਹਰੇ ਖੜਾ ਅਤੇ ਲੱਡੂ ਲਈ ਖੜਾ, ਨਾਈ ਤਾਂ ਕਿਹਦੇ ਮੂੰਹ 'ਚ ਪਾਉਣਾ। ਫਿਰ ਤੂੰ ਰਹਿਣ ਦੇ ਤਾਂ ਮੈਨੂੰ ਕਰ ਲੈਣ ਦੇ, ਉਹ ਅਟਕਲਾ ਅਟਕਲਾ, ਤੈਨੂੰ ਇਹ ਪਤਾ ਜਿਹੜੀਆਂ ਤੂੰ ਗੱਲਾਂ ਕਰਦਾ ਕਿਸੇ ਪਾਸੇ ਜਾਣੀਆਂ, ਟਿੱਕੀ ਰਾਤ 'ਤੇ ਕੁਛ ਨਹੀਂ ਹੁੰਦਾ, ਬੇਬੇ ਨੂੰ ਕਾਲੀ ਖੰਘਾ ਉਹ ਨਹੀਂ ਸੌਂਦੀ, ਸਾਰੀ ਰਾਤ ਪਿੰਜੀ ਦੀ ਹੈ। ਬਖਤੌਰੇ ਦੇ ਸੇ 100 ਕੜਾ ਪਾਣੀ ਦਾ ਪੈ ਗਿਆ, ਹੁਣ ਕੋਈ ਇਲਾਜ ਹੈ? ਬਖਤੌਰੇ ਨੇ ਹੈਰਾਨ, ਇਲਾਜ ਮੈਂ ਕਰ ਸਕਦਾ, ਕਰੇਗਾ ਜਲ ਜਲ ਸਾਡੇ ਗੰਗਾ ਪਹੁੰਚ ਗਏ, ਤੂੰ ਤਾਂ ਗਾਂਧੀ ਵਾਂਗੂ ਸ਼ਾਂਤੀ ਸ਼ਾਂਤੀ ਰੜੀ ਜਾਂਦਾ ਯਾਰ। ਬਖਤੌਰਾ ਗਲ ਪੈ ਗਿਆ ਜਲੌਰੇ ਦੇ, ਨਹੀਂ ਸਰਦਾ, ਨਹੀਂ ਨਹੀਂ ਤਾਂ ਕੋ ਕਰਨਾ ਕਰ, ਨਹੀਂ ਮੈਂ ਬਾਈ ਸਾਹਿਬ ਰਾਜਸਥਾਨ ਨੂੰ ਚੜ੍ਹਦਾ ਅੱਜ। ਰਾਜਸਥਾਨ ਕੀ ਹੈ? ਬੀਕਾਨੇਰੋਂ ਲਿਆਊ ਬਾਂਗਰ, ਨਹੀਂ ਕੋਈ ਅੱਧੀ ਦੇ ਦੇ, 12 ਕਿੱਲੇ ਨੇ 6 ਕਿੱਲੇ, ਮੈਂ ਕੱਲ੍ਹ ਨੂੰ ਅੰਗੂਠਾ ਲਵਾ ਕੇ ਆੜਤੀ ਤੋਂ ਪੈਸੇ ਚੱਕ ਕੇ ਮੈਂ ਤਾਂ ਆਪਣਾ ਕਰਦਾ ਖਿਲਾ, ਤੂੰ ਇੱਧਰ ਕੰਧ ਭੰਨ ਲਈ, ਮੈਂ ਇੱਧਰ ਲੜੇ ਲੋੜ ਤੋਂ ਕੰਧ ਪਾਉਣੀ ਆ।
याद रख ली तो मेरे आले पासे झाकेगा जां सलारियां लैके तो घग्गरा पा के तो चांदी के सगले पा के दऊ ना गेड़ा बेड़े च मत्थे ते खुणिया होगा चंद तू झाक के दिखाई पूरी कीड़ी वांगू लड़ू तेरे। बखतौरे ने कई सड़ा दिया जलौरे नूं उम्र दा हो गया। चंगा अटक मैं करदा। जलौरा गवला गवली कंध टप के निक्की उहनां दे चल गया खंघिया जाके आ पुत जलौरिया जिवें बेबे उड़ीकदी हुंदी आ। उहने मंजे तों पासा मारिया रोटी खा के पई सी निक्की चौके में कोई चक्कण धरन कर रही शायद भांडा टींडा। कादा आउणा ताई बस पुछना अपने बखतौर सिंह नूं मलेरिया हो गया। मूँह चो लिख ठंड च मलेरिया बेबे ने कहा। पता नहीं कहिंदा शरीर जिहा भख जांदा मैनूं मैदा अंदर ताप है बाहरों ठंड नाल कंबा लगी जांदा उहनूं। उहने गप नूं पुठ चाढ़ी पूरी जिवें भंग नूं तांबे दी पुठ चाढ़दे आ। इह हो सकदा है बुढ़ी हकीम बनी बैठी थी। मेरा ताई अपने हड्ड पैर जे टुटी जाते ने हे महाराज। बुढ़ी ने फिक्र करन दा दावा कि दोने हाथ उड़े सच्चे पातशाह नज़र तो बचाई सर मेरे पुत्तां नूं। बेबे ने गल सीधी कर ली। कोई लौंग लूंग बाल के पीना सी पुत्त। कहदा लौंग है ताई। मैं कहना चाह बना के मैं कहा दे दिना। मैं कहा मेरा तो आप चित नहीं ठीक मैं ही करा आपकी चाह न मेरे तो अपने हड्डा के पड़ाके पी जाते हैं। मैं कहा दसा किल्लियां दा बारां दा मालक है कोई लाया चाह बनाउण वाली ताई इहदे वास्ते कोई कुड़ी देखनी पऊ चाहे कोई अन्नी कानी क्यों ना वे रोटी तो बकदी हो जाए बीमार ठमार हो जाता मैनू रन बना लैंदा किते चाह किते पानी किते खिचड़ी अगर लटरम पटरम करके मैं तो अंबिया पिया छोटा भाई भी ना होवे मैं तो बहुत औखा है ताई। बहुत ही जोर ला के जलौरे ने कहा। पुत्रे गया जिवें ना मटी ते सिर घुमा के साह नचदा हुंदा ऐ सिर मारे जलौरा। पुत जलौर सिया गल सुन मल्ला पैंद बह गया तू बाला ना कल्प तू बैठ मेरे कोल मैं निको नूं भेज दी आं चाह बना के देखे आऊ अपने बखतार सिंह नूं कोई बगाना नहीं निको। बुढ़ी ने हो बेबे उन्हें अंदरों हाँ जा जाके अपने बखतौर सिंह चाह बना के देखे आओ बीमार है मैं नहीं जाती। तोकड़ माझ को लत चक ली क्यों नहीं जाती मैनू तो डर लगता बूबड़े जिह तो नहीं डर कहदा है वह तो बालिया भैड़ियां गल्ला करता बेबे निक्की ने सीधी सुना दी सिदरी है की भौंक दियाँ मेथों घोंसले खाएंगी। बुढ़ी ने चीची वट के कहा मार ले कमली कुड़ी ने। बुढ़ी ने मठ से हथ मारिया जा बना के देखे अच्छा कुछ नहीं कहना तैनू नहीं तो टोकरा उत्थे हर रोज़ टोकरा कर उत्थे जानी रोटियां लाउनी है तेरा की फर्क है इन्हां नाल। निक्की चढ़ गई। जलौरे ने कहा ताई इहदा तू ब्याह क्यों नहीं करती। कोल कन्न दे जाके उन्हें जिवें कन्ना बाटी कुर कही होंदी है ताई हाँ भाई तू इहदा ब्याह क्यों नहीं करती किसी जिवें किसी भाणे नूं उड़ीकदा हे पुत हाँ ताई। उन्हें कन्न कोल कर लिया इनू कमली गवार नू कौन लो बड़ी समस्या सी लैण आले बथेरे ताई खांदे पींदे घर दे नाले जलौरा घोड़ मोड़ के खोती बोड़ थले लिआउणा चाहुंदे पुत दस पा तेरा बोल मेरे करार तू मूंह कह मैं नंद देण नू तैयार। बुढ़ी ने अगों हरी झंडी दिखा दी स्टेशन तो फौज भजन नूं तैयार सी। फौज ने डाकिए वल झाकण को जलौरे वल झाक के बेबे ने कहा शायद वह जलौरे की राम समझ गई। बुढ़ी ने निक्की दी गल निक्की जाके चाह बनाउण लग गई पर भाई जमाना माड़ा जलौर सिंह इस करके सोचीदा गल्लां कर रही सी चाह बन रही सी बुलाओ उधर बखतौरा उची उची को गल कर रहा सी बेबे ए गल कर रही सी भी जिवें उहनूं सुणे नहीं सी रही गोल ते ताई सुन हाँ इधर नूं गल कर मेरे वाल जे ताई आपां निक्की ते बखतौरे दा विआह कर दीए असीं कहड़ा इस पिंड दे आ आके वसे होए आ साडा जात ना गोत ना कबीला ना तुहाडे नाल कुछ भी नहीं आ साडा तां पिंड तां साडा सैकड़े कोह दूर आ इत्थों जे तू बाला कहेंगी विआह के इत्थे रहण नूं औखा है असीं आपणे पिंड उठ जाँगे बेच के 10 किले उत्थे लै लांगे सारा कुछ ही अज पराल होया पिआ सी जलौरे नूं असीं नवेड़ के जाणा पुत अन्ना की भाले दो अखा इदों चंगी मेरी धी की किस्मत की होजू बखतौर सिंह वर्गा मुंडा मिलना मैनू। बेबे फुट फुट बोलती सी जिवें जरा चलती होवे बडेरा वकील ढाकां ते हथ रखी खड़ा होवे काला कोट पाई होवे।
ਬੁੜੇ ਦੀ ਦਿਲ ਪੂਰੇ ਲੈ ਚੰਗਾ ਬੇਬੇ ਕਰ ਤਿਆਰੀ ਫਿਰ ਆਪਾਂ ਨੂੰ ਤਾਂ ਕਿਹੜੀ ਗੱਲ ਦਾ ਔਖਾ ਹੈ ਕੱਖ ਨਹੀਂ ਕਰਨੀ ਬੇ ਪੁੱਤ ਜਲਾਓ ਰਿਹਾ ਹਾਂ ਬਤਾਈ ਆਹ ਕੁਤਰੇ ਵਾਲੀ ਮਸ਼ੀਨ ਤੋਂ ਲਾ ਕੇ ਮੱਝ 'ਤੇ ਝੁੱਲ ਦੇਈ ਵਿਚਾਰੀ ਠੰਡ ਨਾਲ ਠੁੱਠ ਠੁੱਠ ਕਰੀ ਜਾਂਦੇ ਜਾਂ ਹੀ ਮੇਰਾ ਪੁੱਤ ਬਣ ਕੇ ਜਾਣ ਵੇਲੇ ਪਾ ਦਿੰਦੇ ਹਾਂ ਤਾਈ ਬਿਲਕੁਲ ਨਹੀਂ ਤੂੰ ਟੇਢੀ ਹੋ ਪੈ ਜਾ ਤੂੰ ਨਾਲੇ ਮੈਂ ਨਿੱਕੀ ਨੂੰ ਭੇਜਦਾ ਕੋਈ ਨਾ ਭਾਈ ਕਿਹੜਾ ਕੋਈ ਓਪਰਾ ਹੈ ਆਜੂਗੀ ਚਾਹ ਬਣਾ ਕੇ ਕੋਈ ਨਾ ਜਲਾਉਰੇ ਨੇ ਜਦੋਂ ਕੁਤਰੇ ਵਾਲੀ ਮਸ਼ੀਨ ਤੋਂ ਝੁੱਲ ਲਾਇਆ ਹੈਰਾਨੀ ਦੀ ਹੱਦ ਲੈ ਗਈ ਕੋਈ ਸਤੰਭ ਰਹਿ ਗਈ ਕੁਤਰੇ ਵਾਲੀ ਮਸ਼ੀਨ ਦੇ ਦੋਨੇ ਟੋਕੇ ਬਰਾਬਰ ਸੀ ਕੋਈ ਵੀ ਨਹੀਂ ਟੁੱਟਿਆ ਜਲਾਉਰੇ ਨੂੰ ਬੁੱਢੀ ਦੀ ਸਾਰੀ ਸੀਰ ਬੇਬੇ ਦੀ ਹੀਰ ਆ ਗਈ ਰੱਬਾ ਤੇ ਮੇਰਿਆ ਰੱਬਾ ਮੇਰਿਆ ਤੇਰੀਆਂ ਕੜਛੇ 'ਚ ਲੱਤਾਂ ਤੇਰੀਆਂ ਸਿੱਧਾ ਹੀ ਕਰਤਾ ਤਾਂ ਵਿੱਚੇ ਖੁਰਪਾ ਵਿੱਚੇ ਦਾਤੀ ਵਿੱਚੇ ਗਾਜਰਾਂ ਸਿਰੇ ਲਾਤੀ ਗੱਲ ਫੂਕ ਦਿਆਂਗੇ ਪਿੰਡ ਨੂੰ ਉੱਚੀ ਦੇ ਕੇ ਜਲੌਰੇ ਨੇ ਕਿਹਾ ਦਸਾਂ ਦਿਨਾਂ ਦੇ ਵਿੱਚ ਕੰਧ ਗਵਲੀ ਢਾ ਗਈ ਸ਼ਾਮਿਆਨੇ ਲੱਗ ਗਏ ਨੰਦ ਕਾਰਜ ਦੇ ਅਤੇ ਬਖਤੌਰੇ ਦੇ ਘਰੇ ਨਿੱਕੀ ਵਸਣ ਲੱਗ ਗਈ ਰੋਟੀ ਪੱਕਣ ਲੱਗ ਗਈ ਕਦੇ ਕਦੇ ਸ਼ੌਕ ਦੇ ਨਾਲ ਜਲੌਰਾ ਖੂਹ ਤੋਂ ਰੇੜੀ ਲੈ ਕੇ ਆਉਂਦਾ ਬਖਤੌਰਾ ਨਾ ਹੁਣ ਜਾਂਦਾ ਉਹ ਕਹਿੰਦਾ ਸਿਫਤ ਕਰ ਉਤਲੇ ਦੀ ਜਿਹੜਾ ਥੰਮੀਆਂ ਦੇ ਆਵਾਜ਼ ਖਲੋਤਾ ਨਰਿੰਦਰ ਸਿੰਘ ਜੀ ਕੀ ਕਹਿਣਾ ਚਾਹੁੰਦੇ ਹੋ ਹੈਲੋ ਹਾਂਜੀ ਸਤਿ ਸ਼੍ਰੀ ਅਕਾਲ ਜੀ ਜੀ ਸਤਿ ਸ਼੍ਰੀ ਅਕਾਲ ਮੈਂ ਕਿਹਾ ਜੀ ਕਹਾਣੀ ਤਾਂ ਹੁੰਦੀ ਅੱਛੀ ਆ ਪਰ ਜਿਹੜਾ ਤੁਹਾਡਾ ਸੁਣਾਉਣ ਦਾ ਢੰਗ ਹੈ ਨਾ ਉਹ ਉਸ ਤੋਂ ਵੀ ਜ਼ਿਆਦਾ ਬਿਹਤਰ ਹੈ ਜੀ ਇੰਨਾ ਮਤਲਬ ਮਜ਼ਾ ਆ ਜਾਂਦਾ ਸੁਣ ਕੇ ਜੀ ਧੰਨਵਾਦ ਤੁਹਾਡਾ ਜੀ ਧੰਨਵਾਦ ਜੀ ਨਰਿੰਦਰ ਸਿੰਘ ਜੀ ਇਹ ਪਿੰਡਾਂ ਦੀਆਂ ਕਹਾਣੀਆਂ ਅਤੇ ਬਹੁਤ ਅੰਤਰੀਵ ਦੀਆਂ ਕਹਾਣੀਆਂ ਰਾਮ ਸਰੂਪ ਪਣਖੀ ਉਹਨਾਂ ਨੇ ਵੀ ਇਉਂ ਹੀ ਲਿਖੀਆਂ ਸ਼ਾਦ ਨੇ ਅਤੇ ਬਾਈ ਜੱਗੀ ਕੁੱਸੇ ਨੇ ਵੀ ਲਿਖੀਆਂ ਬਹੁਤ ਵੱਡਾ ਇਸ਼ੂ ਸੀ ਅੱਜ ਤਾਂ ਹੁਣ ਵਿਆਹਾਂ ਦੀਆਂ ਗੱਲਾਂ ਆਮ ਹੋ ਗਈਆਂ ਪੁਰਾਣੇ ਸਮੇਂ ਦੇ ਵਿੱਚ ਵਿਆਹ ਨਾ ਹੁੰਦੇ ਲੋਕਾਂ ਦੇ ਬਹੁਤ ਔਖੇ ਹੁੰਦੇ ਭਾਨੀ ਮਾਰਨ ਵਾਲੇ ਪਿੰਡ 'ਚ ਬਹੁਤ ਹੁੰਦੇ ਜ਼ਮੀਨ ਘੱਟ ਹੁੰਦੀ ਆਰਥਿਕਤਾ ਦਾ ਰੌਲਾ ਹੁੰਦਾ ਅਤੇ ਰਿਸੋਰਸ ਨਾ ਹੁੰਦੇ ਬਸ ਫਿਰ ਐਂ ਕੋਈ ਕੁੰਡੀ ਮੇਲ ਦਿੰਦਾ ਵਿਆਹ ਹੋ ਜਾਂਦੇ ਬਸ ਇੰਨਾ ਕੁ ਕੰਮ ਸੀ ਲਓ ਜੀ ਅੱਜ ਇੱਕ ਤਾਂ ਗੱਲ ਇੱਕ ਮਹੀਨੇ ਦੀ ਤੁਹਾਡੀ ਆਖਰੀ ਸ਼ੁੱਕਰਵਾਰ ਕਿਸੇ ਵਿਸ਼ੇ 'ਤੇ ਤੁਸੀਂ ਕਰ ਸਕਦੇ ਹੋ ਕੋਈ ਗੱਲ ਰਹਿ ਗਈ ਹੋਵੇ ਇੱਕ ਮਹੀਨੇ 'ਚ ਕਰਨੀ ਜਾਂ ਤੁਹਾਡੇ ਮਨ 'ਚ ਹੋਵੇ ਵੀ ਆਹ ਕਰਨੀ ਹੈ ਤਾਂ ਉਹ ਇੱਕ ਤਾਂ 604-204-0600 ਆਖਰੀ ਹਫ਼ਤਾ ਸ਼ੁੱਕਰਵਾਰ ਦਾ ਤੁਹਾਡੇ ਲਈ ਹੁੰਦਾ ਆਖਰੀ ਹਫ਼ਤੇ ਦਾ ਸ਼ੁੱਕਰਵਾਰ ਤੁਹਾਡੇ ਲਈ ਹੁੰਦਾ ਸੋਰੀ ਮੇਰਾ ਪਿੰਡ ਮੇਰੇ ਖੇਤ 'ਚ ਇੱਕ ਬਜ਼ੁਰਗਾਂ ਨੂੰ ਜਿਹੜੇ ਸਾਡੇ ਮਾਪੇ ਸੁਣਦੇ ਆ ਮਾਮਾ ਅਤੇ ਬਾਪੂ ਜਿੰਨੇ ਸੁਣਦੇ ਆ ਉਹ ਜ਼ਰੂਰ ਆਪਣਾ ਫੋਨ ਕਰਕੇ ਕਿਉਂਕਿ ਉਹ ਸੁਣਦੇ ਆ ਘਰ ਬੈਠੇ ਅਤੇ ਪਰ ਕੌਲ ਨਹੀਂ ਕਰਦੇ ਅਕਸਰ ਉਹ ਕਹਿੰਦੇ ਆ ਕਿ ਗੱਲ ਤਾਂ ਅਸੀਂ ਕਰਦੇ ਹਾਂ ਪਰ ਸੁਣਦੇ ਹਾਂ ਪਰ ਗੱਲ ਨਹੀਂ ਕਰਦੇ ਅੱਜ ਗੱਲ ਕਰਕੇ ਪਿਛਲਾ ਪਿੰਡ ਉੱਥੇ ਦੀ ਜ਼ਿੰਦਗੀ ਇੱਥੇ ਦੀ ਜ਼ਿੰਦਗੀ ਪੰਜਾਬ ਦਾ ਹੇਰਵਾ ਕਿੰਨਾ ਇੱਥੇ ਜੀ ਕਿੰਨਾ ਲੱਗਦਾ ਪੰਜਾਬ 'ਚ ਦੀ ਯਾਦ ਕਿੰਨੀ ਆਉਂਦੀ ਆ ਕਿੰਨੇ ਗੇੜੇ ਲੱਗਦੇ ਨੇ ਅਤੇ ਕਿੰਨੀ ਉਮਰ 'ਚ ਆਏ ਹੁਣ ਜਿਹੜੇ 70ਵਿਆਂ ਦੇ ਵਿੱਚ ਨੇ 75ਵਿਆਂ ਦੇ ਅਤੇ ਉਹ 15 ਸਾਲ ਪਹਿਲਾਂ ਆਏ 60ਵੇਂ 'ਚ ਆਏ 55 ਸਾਲ ਦੇ ਆਏ ਅਤੇ ਨਾਲ ਜਿਹੜੇ ਤੁਸੀਂ ਸੁਣ ਰਹੇ ਹੋ ਤੁਹਾਡਾ ਵਿਸ਼ਾ ਕੋਈ ਰਹਿ ਗਿਆ ਹੋਵੇ ਪਿਛਲੇ ਪੂਰੇ ਮਹੀਨੇ ਦੇ ਵਿੱਚ ਕਿਉਂਕਿ ਆਖਰੀ ਹੈ ਸ਼ੁੱਕਰਵਾਰ ਤੁਹਾਡੇ ਲਈ ਹੁੰਦਾ ਕਿ ਕੋਈ ਗੱਲ 'ਤੇ ਗੱਲ ਰਹਿ ਗਈ ਹੋਵੇ ਕਰਨੀ ਤਾਂ ਤੁਸੀਂ ਉਹ ਕਰ ਸਕੋ ਲਾਈਨ ਨੰਬਰ 2 ਜੀ ਦਲੀਪ ਕੌਰ ਜੀ ਸਤਿ ਸ਼੍ਰੀ ਅਕਾਲ ਵੀ ਜੀ ਹਾਂਜੀ ਪਿਆਰ ਸਤਿ ਸ਼੍ਰੀ ਅਕਾਲ ਬੇਟਾ ਜੀ ਸਤਿ ਸ਼੍ਰੀ ਅਕਾਲ ਜੀ ਬੀਬੀ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਹਾਂ ਬੀਬੀ ਦੱਸੋ ਜੀ ਲੱਗਿਆ ਹੋਇਆ ਕਿੰਨੇ ਸਾਲ ਹੋ ਗਏ ਆਇਆਂ ਨੂੰ ਹਾਂਜੀ ਮੈਨੂੰ ਤਾਂ ਆਈ ਨੂੰ ਤਾਂ ਹੋ ਗਿਆ ਬੇਟਾ 27 ਸਾਲ ਜੀ ਕੈਨੇਡਾ ਲੇਕਿਨ ਜੋ ਮੈਂ ਦੁੱਖ ਤਕਲੀਫ ਦੇਖੇ ਹੈ ਪਰਮਾਤਮਾ ਕਿਸੇ ਨੂੰ ਉਹ ਦਿਖਾਵੇ ਹੀ ਨਾ ਹਾਂਜੀ ਸ਼ੁਰੂ ਤੋਂ ਮੈਂ ਥੋੜੇ ਚਿਰ ਦੀ ਸੀ ਜਦੋਂ ਮੇਰੀ ਮਾਂ ਦੀ ਡੈਥ ਹੋ ਗਈ ਅੱਛਾ ਬੀਬੀ ਉਸ ਤੋਂ ਬਾਅਦ ਮੇਰਾ ਭਰਾ ਸੀ ਛੋਟਾ ਉਹਦੀ ਡੈਥ ਹੋ ਗਈ ਅੱਛਾ ਫਿਰ ਦਾਦੀ ਨੇ ਸਾਨੂੰ ਪਾਲਿਆ ਸਾਰਾ ਕੁਛ ਕੀਤਾ ਤੇ ਬਹਿ ਕੇ ਕੰਮ ਕਰਕੇ ਆ ਕੇ ਜਦੋਂ ਖਾਣ ਪੀਣ ਦਾ ਟਾਈਮ ਆ ਕੇ ਪਹਿਲਾਂ ਰੋਇਆ ਕਰਾ ਰੱਜ ਕੇ ਅੱਛਾ ਦਾਦੀ ਕਿਹਾ ਕਰੇ ਪੁੱਤ ਤੂੰ ਰੋ ਨਾ
ਕੋਈ ਨੀ ਮੈਂ ਪਾਲੂੰਗੀ ਆਪੇ ਸਭ ਕੁਛ ਤੁਹਾਡਾ ਕਰੂੰਗੀ ਅੱਛਾ ਘਰੋਂ ਜਾ ਕੇ ਫਿਰ ਸਾਰਾ ਉਤੋਂ ਆਖਣਾ ਫਿਰ ਹੁਣ ਭਰਾ ਵੀ ਹੈ ਨੀ ਭਰਾ ਵੀ ਮਰ ਗਿਆ ਕੀ ਕਰੀਏ ਬਾਪੂ ਫਿਰ ਇੱਕ ਵਾਰੀ ਆਪਦੇ ਪਿਓ ਨੂੰ ਦੇਖ ਲਿਆ ਰੋਂਦੇ ਨੂੰ ਦੇਖ ਲਿਆ ਬੈਠੇ ਨੂੰ ਅਸੀਂ ਜਾ ਕੇ ਜਦੋਂ ਪੁੱਛਿਆ ਵੀ ਬਾਪੂ ਜੀ ਤੂੰ ਕਿਉਂ ਰੋਣਾ ਪਿਆ ਅੱਖਾਂ ਪੂੰਝ ਲਿਆ ਕਹਿੰਦਾ ਨਹੀਂ ਪੁੱਤ ਮੈਂ ਤਾਂ ਨੀ ਰੋਂਦਾ ਮੈਂ ਅਸੀਂ ਆਖਿਆ ਨਹੀਂ ਪਿਤਾ ਜੀ ਸਾਨੂੰ ਦੱਸ ਦੇ ਕਿਉਂ ਰੋਇਆ ਫਿਰ ਲੱਗ ਗਿਆ ਰੋਣ ਫਿਰ ਦੱਸਿਆ ਕਹਿੰਦਾ ਪੁੱਤ ਬਸ ਮੇਰੇ ਮਨ ਤੇ ਸਾਰੇ ਦੁੱਖ ਇਕੱਠੇ ਹੋ ਗਏ ਅੱਜ ਵੀ ਪਰਮਾਤਮਾ ਨੇ ਮੇਰੇ ਨਾਲ ਕੀ ਕੀਤਾ ਪਹਿਲਾਂ ਟੱਬਰ ਮਰ ਗਿਆ ਫਿਰ ਪੁੱਤ ਵੀ ਤੁਰ ਗਿਆ ਮੈਂ ਕਿਹਾ ਅੱਜ ਤੋਂ ਵੀ ਤੂੰ ਸਾਡੇ ਪਿਤਾ ਜੀ ਅਸੀਂ ਤੇਰੇ ਪੁੱਤ ਹਾਂ ਦਾਤੀ ਰੰਭਾ ਅਸੀਂ ਉਹਨੇ ਬੇਟਾ ਹੱਥ ਚੋਂ ਫੜ ਲਿਆ ਬਈ ਸਾਡਾ ਵਿਆਹ ਨੀ ਤੂੰ ਕਰਨਾ ਅਸੀਂ ਤੇਰੇ ਪੁੱਤ ਬਣ ਕੇ ਕਮਾਈ ਕਰਾਂਗੇ ਕਰੋ ਫਿਰ ਦੇਖ ਲਾ ਬਈ ਬੋਚੀ ਜਾ ਕੇ ਖੂਹ ਜੋੜ ਲੈਣਾ ਨੱਕੇ ਛੱਡੇ ਸਾਰਾ ਕੁਛ ਕੀਤਾ ਕਿਹੜਾ ਕੰਮ ਨੀ ਕੀਤਾ ਬੇਟਾ ਸਾਰੇ ਦਰਵਾਜੇ ਜਦੋਂ ਸਾਰੇ ਕੰਮ ਕੀਤੇ ਭੈਣਾਂ ਵੀ ਜਵਾਨ ਹੋ ਗਈਆਂ ਫਿਰ ਵੱਡੀ ਭੈਣ ਤੇ ਮੇਰੇ ਤੋਂ ਵੱਡੀਆਂ ਦੋ ਭੈਣਾਂ ਸੀ ਉਹ ਤਾਂ ਵਿਆਹ ਤੀਆਂ ਫਿਰ ਅੱਛਾ ਫਿਰ ਕੱਲੀ ਰਹਿ ਗਈ ਅੱਛਾ ਫਿਰ ਕੱਲੀ ਵੀ ਫਿਰ ਆਪੇ ਘਰੋਂ ਬਲਦ ਜੋੜ ਕੇ ਗੱਡਾ ਜੋੜ ਕੇ ਜਾ ਕੇ ਬਲਦ ਬੰਨ ਲੈਣੇ ਪੱਠੇ ਵੱਢਣੇ ਹਰਾ ਵੱਢ ਵੱਢ ਕੇ ਗੱਡਾ ਲੱਦ ਕੇ ਲੈ ਕੇ ਆ ਜਾਣਾ ਅੱਛਾ ਫਿਰ ਇੱਕ ਵਾਰੀ ਸਾਡੇ ਨਾਲ ਉਹ ਸਾਡਾ ਲੱਗਦਾ ਸੀ ਘਰਾਂ ਚੋਂ ਹੀ ਤੇ ਪੱਠੇ ਵੱਢੀ ਜਾਵੇ ਉਹ ਅੱਛਾ ਮੈਂ ਵੀ ਪੱਠੇ ਵੱਢ ਕੇ ਮੈਂ ਤਾਂ ਹੁਣ ਆਉਣਾ ਹੀ ਸੀਗਾ ਜੇ ਤਾਂ ਹੁਣ ਮੈਨੂੰ ਉਹ ਪਹਿਲਾਂ ਕਹਿ ਦਿੰਦਾ ਵੀ ਭਾਈ ਮੈਂ ਪੱਠੇ ਸਿੱਟਣੇ ਆ ਗੱਡੇ ਤੇ ਹੈ ਨਾ ਹਾਂ ਜਦੋਂ ਫਿਰ ਮੈਂ ਗੱਡਾ ਲੱਦ ਕੇ ਆ ਗਈ ਤੇ ਉਹਨੇ ਦੇਖਿਆ ਵੀ ਇਹ ਤਾਂ ਕੋਲ ਲੈ ਕੇ ਤੁਰ ਗਈ ਕੁੜੀ ਮੈਨੂੰ ਦੱਸਿਆ ਹੀ ਨੀ ਵੀ ਪੱਠੇ ਸਿੱਟਦੇ ਘਰੇ ਉਲਾਂਭਾ ਲੈ ਕੇ ਆਇਆ ਮੇਰੀ ਦਾਦੀ ਨੂੰ ਕਹਿੰਦਾ ਮੇਰੇ ਪਿਓ ਨੂੰ ਕਹਿੰਦਾ ਕਿ ਬਈ ਫਲਾਣਾ ਸਿਆ ਤੇਰੀ ਕਿਹੋ ਜਿਹੀ ਧੀਆ ਦੇਖ ਲਾ ਮੈਨੂੰ ਉਹਨੇ ਕਿਹਾ ਨੀ ਵੀ ਮੈਨੂੰ ਪੱਠੇ ਸਿੱਟਦੇ ਆ ਫਿਰ ਮੈਂ ਕਿਹਾ ਵੀ ਪੱਠੇ ਸਿੱਟ ਦੂੰਗਾ ਉਹ ਕਹਿੰਦਾ ਫਿਰ ਤੂੰ ਕਿਹਾ ਸੀਗਾ ਬਈ ਪੱਠੇ ਸਿੱਟਣੇ ਆ ਕਹਿੰਦਾ ਨਹੀਂ ਕਹਿੰਦਾ ਫਿਰ ਕੁੜੀ ਦਾ ਤਾਂ ਕੋਈ ਕਸੂਰ ਨੀ ਹੈ ਜੇ ਤੂੰ ਕਹਿ ਦਿੰਦਾ ਉਹਨੇ ਫਿਰ ਤੈਨੂੰ ਕਹਿਣਾ ਸੀ ਵੀ ਸਿੱਟਦੇ ਹਨਾ ਹੁਣ ਉਹਨੂੰ ਕੀ ਪਤਾ ਤੂੰ ਪੱਠੇ ਸਿੱਟਣੇ ਕਿ ਨਹੀਂ ਸਿੱਟਣੇ ਉੱਥੇ ਤੋਂ ਉਦੋਂ ਤੋਂ ਲਾ ਕੇ ਜਿਉਂ ਫਿਰ ਪਹਿਲਾਂ ਹੀ ਤੁਰ ਜਾ ਕਰੇ ਪੱਠੇ ਵੱਢ ਕੇ ਖੜ ਜਾ ਕਰੇ ਫਿਰ ਉਹਦੇ ਕਿਆ ਕਰੇ ਬੀਬੀ ਪੱਠੇ ਸਿੱਟ ਲਾ ਕਿੰਨਾ ਚਿਰ ਉਹਨੇ ਵੀ ਮੇਰੇ ਤੇ ਬੇਟਾ ਪੱਠੇ ਮੇਰੇ ਗੱਡੇ ਤੇ ਸਿੱਟ ਕੇ ਲਿਆਉਣੇ ਫਿਰ ਉਸ ਤੋਂ ਬਾਅਦ ਜਦੋਂ ਕੋਈ ਦਿਨ ਪੈ ਗਿਆ ਫਿਰ ਜਵਾਨ ਹੋ ਗਈ ਫਿਰ ਸਾਡੇ ਪਿਤਾ ਜੀ ਕਹਿੰਦੇ ਬਈ ਮੇਰੀ ਦਾਦੀ ਨੂੰ ਬਈ ਆਪਾਂ ਹੁਣ ਕੁੜੀ ਵਿਆਹ ਇਹਦਾ ਕੁੜੀ ਦਾ ਵਿਆਹ ਕਰ ਦਈਏ ਜਵਾਨ ਹੋ ਗਈ ਹੈ ਕਿ ਨਾ ਤੇ ਮੈਨੂੰ ਸੁਣ ਪਿਆ ਮੈਂ ਕਿਹਾ ਬਾਪੂ ਜੀ ਮੇਰਾ ਵਿਆਹ ਨੀ ਕਰਨਾ ਮੈਂ ਤੇਰਾ ਪੁੱਤ ਬਣ ਕੇ ਕਮਾਈ ਕਰੂੰ ਬਿਲਕੁਲ ਨੀ ਵਿਆਹ ਕਰਨਾ ਮੇਰਾ ਫਿਰ ਲੱਗ ਗਿਆ ਹੁਣ ਕਹਿੰਦਾ ਪੁੱਤ ਧੀ ਕਿਹਨੇ ਘਰ ਰੱਖੀ ਆ ਕਿਵੇਂ ਕਰੀਏ ਮੈਂ ਕਿਹਾ ਕੋਈ ਨੀ ਫਿਰ ਕੀ ਹੋ ਗਿਆ ਜਦੋਂ ਤੁਹਾਨੂੰ ਮੈਂ ਕਹਿੰਦੀ ਹਾਂ ਪੁੱਤ ਬਣ ਕੇ ਕਮਾਈ ਕਰੂੰ ਤੁਹਾਡੇ ਘਰ ਪਰ ਮੇਰਾ ਵਿਆਹ ਨਾ ਕਰਿਓ ਹੁਣ ਤੁਹਾਨੂੰ ਪਤਾ ਧੀਆਂ ਨੂੰ ਕੌਣ ਰੱਖਦਾ ਘਰ ਬਿਲਕੁਲ ਚਲੋ ਫਿਰ ਉਹਨਾਂ ਨੇ ਰਿਸ਼ਤਾ ਕਰਤਾ ਮੇਰਾ ਜੀ ਫਿਰ ਵਿਆਹ ਕਰਤਾ ਵਿਆਹ ਤੋਂ ਮਗਰੋਂ ਦੇਖ ਲਾ ਫਿਰ ਕੋਈ ਦਿਨ ਪੈ ਕੇ ਮੇਰੇ ਦੋ ਲੜਕੇ ਹੋਏ ਅੱਛਾ ਜੀ ਹਾਂ ਦੋ ਲੜਕੇ ਹੋਏ ਤੇ ਫਿਰ ਉਸ ਤੋਂ ਬਾਅਦ ਫਿਰ ਲੜਕੇ ਕੀ ਦੋ ਉੱਠੇ ਬਸ ਇੱਕ ਤਾਂ ਥੋੜਾ ਵੱਡਾ ਹੋ ਕੇ ਮਰ ਗਿਆ ਅੱਛਾ ਜੀ ਇੱਕ ਫਿਰ ਜਿਹੜਾ ਵੱਡਾ ਸੀਗਾ ਤੇ ਫਿਰ ਜਦੋਂ ਮੈਂ ਕੈਨੇਡਾ ਆਈ ਆ ਦੇਖ ਲਾ 27 ਸਾਲ ਹੋ ਗਏ ਆ ਕੇ ਮੇਰਾ ਲੜਕਾ ਵੱਡਾ ਮੈਨੂੰ ਦਿੱਲੀ ਚਾੜ ਗਿਆ ਅੱਛਾ ਜੀ ਦਿੱਲੀ ਚਾੜ ਗਿਆ ਤਾਂ ਫਿਰ ਉਹ ਮੈਂ ਜਦੋਂ ਜਾ ਕੇ ਦੇਖਿਆ ਤਾਂ ਫਿਰ ਉਹਦਾ ਵੀ ਮੇਰੀ ਨੂੰਹ ਵੀ ਮਰ ਗਈ ਸੀ ਹਾਂਜੀ ਫਿਰ ਮੈਂ ਜਦੋਂ ਆ ਕੇ ਬਾਹਰ ਆ ਗਈ ਤੇ ਮੈਨੂੰ 5ਵਾਂ ਸਾਲ ਸੀ ਆਈ ਨੂੰ ਤੇ ਮੇਰੇ ਉਸ ਲੜਕੇ ਦੀ ਵੀ ਡੈਥ ਹੋ ਗਈ ਬੇਟਾ ਅੱਖਾਂ ਫਿਰ ਹੁਣ ਮੈਂ ਕੀ ਕਰਾਂ ਰੱਬਾ ਮੈਂ ਜਾਵਾਂ ਕਿ ਨਵੀਂ ਮੈਂ ਤਾਂ ਪੁੱਤ ਦਾ ਮੂੰਹ ਨਾ ਦੇਖਿਆ ਮੈਨੂੰ ਦਿੱਲੀ ਚਾੜ ਗਿਆ ਮੁੜ ਕੇ ਪੁੱਤ ਦਾ ਮੂੰਹ ਨੀ ਦੇਖਿਆ ਚੱਲ ਮੈਂ ਇੱਥੋਂ ਤੁਰੀ ਤੇ ਮੇਰੇ ਜਾਂਦੀ ਨੂੰ ਬੇਟਾ ਸੰਸਕਾਰ ਹੋ ਗਿਆ ਪੁੱਤ ਦਾ ਮੂੰਹ ਨਾ ਦੇਖਿਆ ਇੰਨੇ ਦੁੱਖ ਚੱਲੇ ਆ ਫਿਰ ਇਸ ਲੜਕੇ ਦਾ ਜਿਹੜਾ ਮਰਿਆ ਮੇਰਾ ਮੇਰਾ ਪੋਤਾ ਸੀ ਇਹ ਤੋਂ ਵੱਡੀਆਂ ਦੋ ਕੁੜੀਆਂ ਸੀਗੀਆਂ ਅੱਛਾ ਪੋਤਾ ਜੋ ਬੰਦੇ ਦੇ ਕਰਮ ਚ ਲਿਖਿਆ ਨਾ ਉਹੀ ਹੋਣਾ ਉਹੀ ਹੋਣਾ ਬੀਬੀ ਹਾਂ ਬਿਲਕੁਲ ਠੀਕ ਬਿਲਕੁਲ ਠੀਕ ਚੱਲ ਜੀ ਫਿਰ ਆਇਆ ਤੇ ਆਏ ਤੇ ਫਿਰ ਮੈਂ ਆਖਾਂ ਹੁਣ ਕੀ ਕਰਾਂ ਹੁਣ ਪੋਤਾ ਤੁਸੀਂ ਦੇਖ ਲਓ ਮੇਰਾ
37 ਸਾਲ ਦਾ ਹੋ ਗਿਆ ਵਿਆਹ ਨਹੀਂ ਕਰਾਉਂਦਾ ਵਿਆਹਾਂ 'ਚ ਕੀ ਰੱਖਿਆ ਵਿਆਹਾਂ 'ਚ ਕੀ ਰੱਖਿਆ ਜੀ ਇੱਥੇ ਜੀ ਬੀਬੀ ਲੱਗਿਆ ਫਿਰ ਆ ਕੇ ਪਿੱਛੇ ਜਾਂਦੇ ਰਹਿੰਦੇ ਹੋ ਹਾਂਜੀ ਜੀ ਤਾਂ ਲੱਗਿਆ ਹੋਇਆ ਪਰ ਬੇਟਾ ਮੈਂ ਤਾਂ ਉਸ ਗੱਲ ਮੰਗੂ ਫਿਰ ਅੱਛਾ ਪਰਮਾਤਮਾ ਤੇ ਫਿਰ ਤਾਂ ਵੀ ਅੱਛਾ ਵਾਹਿਗੁਰੂ ਸੱਚੇ ਪਾਤਸ਼ਾਹ ਮੈਨੂੰ ਕੋਈ ਤਕਲੀਫ ਨਹੀਂ ਕੁਛ ਨਹੀਂ ਜੋ ਤੇਰਾ ਹੁਕਮ ਆ ਮੈਂ ਉਹੀ ਕੱਟੂੰਗੀ ਤੇਰਾ ਸੱਤੀ ਹੱਥੀ ਕੱਟੂੰਗੀ ਕੋਈ ਮੈਨੂੰ ਹੁਣ ਮੈਂ ਰਹਿੰਦੀ ਹਾਂ ਮੇਰੇ ਕੋਲ ਗੁਰਦੁਆਰਾ ਬਸ ਉੱਥੇ ਕੋਲ ਜਾਇਆ ਨਹੀਂ ਇਕੱਲੀ ਰਹਿੰਦੀ ਹਾਂ ਜੋ ਉਹਦਾ ਹੁਕਮ ਆ ਵੀਰਾ ਸਭ ਕੁਛ ਠੀਕ ਆ ਬੱਚਿਆ ਉੱਥੇ ਥੈਂਕ ਯੂ ਪੁੱਤ ਧੰਨਵਾਦ ਬੀਬੀ ਧੰਨਵਾਦ ਚੜ੍ਹਦੀ ਕਲਾ ਸੁਰਿੰਦਰ ਸਿੰਘ ਜੀ ਸਤਿ ਸ਼੍ਰੀ ਅਕਾਲ ਵੀਰ ਸਾਹਿਬ ਜੀ ਸਤਿ ਸ਼੍ਰੀ ਅਕਾਲ ਵੀਰ ਜੀ ਗੱਲਾਂ ਤਾਂ ਮਨ 'ਚ ਹੋਰ ਸੀਗੀਆਂ ਕਰਨ ਵਾਲੀਆਂ ਪਰ ਪਹਿਲਾਂ ਜਦੋਂ ਤੁਸੀਂ ਉਹ ਸੁਨੇਹਾ ਦੁੱਖ ਦਾ ਲਾਇਆ ਨਾ 12 ਸਾਲ ਦੇ ਬੱਚੇ ਦਾ ਹਾਂਜੀ ਉਦੋਂ ਦਿਮਾਗ ਬਿਲਕੁਲ ਜਿੱਦਾਂ ਕੰਮ ਕਰਨਾ ਬੰਦ ਕਰ ਗਿਆ ਪਹਿਲਾਂ ਤਾਂ ਬਹੁਤ ਦੁੱਖ ਆ ਜਿਨ੍ਹਾਂ ਦਾ ਜਵਾਨ ਹੁੰਦਾ ਪੁੱਤ ਦੁਨੀਆਂ 'ਚ ਤੁਰ ਜਾਵੇ ਉਹ ਤੋਂ ਵੱਡਾ ਦੁੱਖ ਨਹੀਂ ਜੀ ਬਿਲਕੁਲ ਠੀਕ ਹੈ ਪਰ ਦੂਜੀ ਗੱਲ ਜਦੋਂ ਇਹ ਗੱਲ ਚੱਲੀ ਹੈ ਨਾ ਹੁਣ ਮਾਤਾ ਜੀ ਦੀ ਪਿੱਛੇ ਤੁਹਾਡੇ ਬਾਰੇ ਕਈ ਵਾਰ ਸਾਡਾ ਵੀ ਵਿਚਾਰ ਜਿਵੇਂ ਤੁਸੀਂ ਬੈਠੇ ਕੰਮ ਕਰਦੇ ਹੋਈਏ ਨਾ ਚੱਲ ਪੈਂਦਾ ਵੀ ਫਲਾਣਾ ਕਿਵੇਂ ਹੋ ਸਟੇ ਹੋ ਕਿੰਤੂ ਪਰੰਤੂ ਚਲੋ ਸਾਡੇ ਆਪਣੇ ਹੋ ਸਕਦੇ ਹਾਂ ਵੀ ਅਸੀਂ ਤੁਹਾਡੇ ਸੁਝਾਵਾਂ ਨਾਲ ਨਹੀਂ ਐਗਰੀ ਕਰਦੇ ਠੀਕ ਪਰ ਬਾਈ ਜੀ ਜਿਹੜੇ ਤੁਸੀਂ ਠੰਮੇ ਨਾਲ ਮਾਤਾ ਦੀ ਗੱਲ ਸੁਣੀ ਹੈ ਨਾ ਜੀ ਯਾਰ ਤੁਸੀਂ ਵਾਕਈ ਜੀਓ ਇਹਨਾਂ ਦੀਆਂ ਗੱਲਾਂ ਨੀ ਕਿਸੇ ਨੇ ਸੁਣਨੀਆਂ ਇਹਨਾਂ ਦਾ ਤਾਂ ਟਾਈਮ ਜਿਹਾ ਖੁੱਲਾ ਦਿਆ ਕਰੋ ਇਹਨਾਂ ਨੇ ਬਹੁਤ ਕੁਛ ਇਹਨਾਂ ਕੋਲੇ ਹੈਗਾ ਦੱਸਣ ਨੂੰ ਇਹਨਾਂ ਦਾ ਦੁੱਖ ਇੰਨਾ ਵੱਡਾ ਆ ਵੀ ਆਪਾਂ ਯਾਰ ਕਿਵੇਂ ਉਹਨੂੰ ਹੰਢਾ ਸਕਦੇ ਇਹਨਾਂ ਦੇ ਦੁੱਖ ਦੇ ਮੂਹਰੇ ਸਾਡੀਆਂ ਸਟੋਰੀਆਂ ਕੁਛ ਨੀ ਆ ਦੇਖ ਲਓ ਕਿੰਨੀ ਵੱਡੀ ਗੱਲ ਉਹ ਦੇਖੋ ਕਿੱਦਾਂ ਮਾਤਾ ਸਾਰੀ ਗੱਲਾਂ 2 ਮਿੰਟ ਚ ਦੱਸ ਕੇ ਬਾਅਦ ਚ ਉਹਨੇ ਕਿੰਨੀ ਵੱਡੀ ਗੱਲ ਕਹਿ ਦਿੱਤੀ ਵੀ ਜਿਵੇਂ ਤੂੰ ਬਾਬਾ ਰੱਖਣਾ ਮੈਂ ਤੇਰੀ ਰਜਾ ਚ ਰਾਜੀ ਆ ਬਿਲਕੁਲ ਠੀਕ ਆ ਬਾਈ ਜੀ ਬਿਲਕੁਲ ਜਿਹਨੇ ਇਹ ਗੱਲ ਸਿੱਖ ਲਈ ਨਾ ਜ਼ਿੰਦਗੀ ਚ ਉਹਨੂੰ ਕੁਛ ਨੀ ਹੋਣਾ ਬਿਲਕੁਲ ਠੀਕ ਠੀਕ ਹੈ ਨਾ ਵੀ ਤੇਰਾ ਪਾਣਾ ਮਿੱਠਾ ਲਾਗੇ ਬਸ ਜਿਹਨੇ ਇਹ ਚੀਜ਼ ਸਮਝ ਲਈ ਇਹਦੇ ਚ ਆ ਬਾਕੀ ਮੇਰਾ ਵੀ ਸਫ਼ਰ ਜੀ ਇੱਥੇ ਅੱਜ 24 ਸਾਲਾਂ ਦੇ ਉੱਤੇ ਦਾ ਹੋ ਗਿਆ ਮੈਂ 2000 ਚ ਆਇਆ ਸੀ ਅੱਛਾ ਜੀ 20 ਸਾਲ ਦੀ ਉਮਰ ਸੀ ਚੰਗੀ ਜੋਬ ਕਰਦਾ ਮੈਂ ਮੋਹਾਲੀ ਤੋਂ ਆਇਆ ਸੀ ਤੇ ਮੈਨੂੰ ਪਲੰਬਿੰਗ ਦਾ ਕੰਮ ਮਿਲ ਗਿਆ ਜੂਨ ਦੇ ਮਹੀਨੇ ਤੇ ਬਾਈ ਜੀ ਮੈਂ ਨਾਲੇ ਸ਼ਾਵਲ ਚਲਾਵਾਂ ਇਟਾਲੀਅਨ ਬੰਦਿਆਂ ਨਾਲ ਮੈਂ ਕੰਮ ਕਰਦਾ ਸੀ ਟੋਰਾਂਟੋ ਦੇ ਨਾਲੇ ਮੈਂ ਰੋਵਾਂ ਤੇ ਮੈਂ ਇੰਨਾ ਕੁ ਦੁਖੀ ਹੋ ਗਿਆ ਉਹ ਇੱਕ ਦਿਨ ਉਹਨੇ ਮੈਨੂੰ ਦੇਖ ਕੇ ਨਾ ਵੀ ਰੋਂਦਾ ਆ ਇਹ ਕੰਮ ਤੇ ਇਟਾਲੀਅਨ ਨੂੰ ਖਰੇ ਤਰਸ ਆ ਗਿਆ ਉਹਨੇ ਮੈਨੂੰ $5 ਦੇ ਕਹਿੰਦਾ ਕੌਫੀ ਬ੍ਰੇਕ ਕਰ ਲਾ ਮੈਨੂੰ ਕੁਛ ਨੀ ਸੀ ਜੀ ਆਉਂਦਾ ਮੈਨੂੰ ਇੰਨਾ ਪਤਾ ਸੀ ਵੀ ਮੈਕਡੋਨਲਡ ਤੋਂ ਐਪਲ ਪਾਈ ਮਿਲਦੀ ਆ ਵੀ ਉਹ ਵੈਜੀਟੇਰੀਅਨ ਬੰਦਾ ਖਾਦਾ ਠੀਕ ਮੈਂ ਵੀਰੇ 2 ਐਪਲ ਪਾਈਆਂ ਉੱਥੋਂ ਲਿੱਤੀਆਂ ਸਾਹਮਣੇ ਟੈਲਸ ਦਾ ਨਾ ਬੂਥ ਲੱਗਿਆ ਸੀ ਉਹਦੇ ਚ ਡਾਇਰੈਕਟਰੀ ਵੀ ਨਾਲ ਪਈ ਹੁੰਦੀ ਸੀ ਮੈਂ ਉਹਨੂੰ ਫਰੋੜਨ ਲੱਗ ਗਿਆ ਤੇ ਉੱਥੇ ਗਿੱਲ ਟਰੈਵਲ ਦਾ ਮੈਨੂੰ ਨੰਬਰ ਜੀ ਉੱਥੇ ਮਿਲ ਗਿਆ ਮੈਂ ਉਹਨੂੰ ਫੋਨ ਲਾਇਆ ਵੀ ਬਾਈ ਮੈਂ ਤਾਂ ਇੰਡੀਆ ਦੀ ਟਿਕਟ ਦਾ ਬਾਰੇ ਪੁੱਛਣਾ ਆ ਉਹਨਾਂ ਨੇ ਮੈਨੂੰ ਦੱਸਿਆ ਕਹਿੰਦੇ ਵੀ ਜੀ ਹੈਗੀ ਆ ਜਾਣਾ ਕਦੋਂ ਆ ਹੁਣ ਮੇਰਾ ਕਿਹੜਾ ਕੋਈ ਪਲਾਨ ਮੈਂ ਕਿਹਾ ਜੀ ਅੱਜ ਦਾ ਹੀ ਦੱਸ ਦਿਓ ਉਹ ਕਹਿੰਦੇ ਵੀ ਹੈਗੀ ਆ ਟਿਕਟ $665 ਦੀ ਆ ਸ਼ਾਮ ਨੂੰ 7:30 ਦੀ ਫਲਾਈਟ ਆ ਮੈਂ ਇੰਨਾ ਕੁ ਦੁਖੀ ਸੀ ਮੈਂ ਕਿਹਾ ਯਾਰ ਤੁਸੀਂ ਬੁੱਕ ਕਰ ਦਿਓ ਅੱਛਾ ਜੀ ਉਹ ਕਹਿੰਦੇ ਤੁਸੀਂ ਇੱਥੋਂ ਚੱਕ ਸਕਦੇ ਹੋ 3 ਵਜੇ ਤੋਂ ਪਹਿਲਾਂ ਚੱਕ ਲਿਓ ਮੈਨੂੰ ਚੰਗੀ ਤਰ੍ਹਾਂ ਚੇਤੇ ਆ ਮੈਂ ਮੁੰਡੇ ਨੂੰ ਨਾਲ ਦੇ ਨੂੰ ਕਿਹਾ ਬਾਈ ਆ ਤਾਂ ਮੈਂ ਮਰ ਜਾਣਾ ਜਾਂ ਮੈਂ ਇੰਡੀਆ ਜਾਣਾ ਅੱਛਾ ਮੈਂ ਨਹੀਂ ਰਹਿਣਾ ਇੱਥੇ ਉਹ ਵੀ ਵਿਚਾਰਾ ਚੰਗਾ ਉਹ ਮੈਨੂੰ ਕਹਿੰਦਾ ਤੂੰ ਚੰਗਾ ਇੱਕ ਵਾਰ ਜਾਇਆ ਤੇਰਾ ਮਨ ਹੌਲਾ ਹੋ ਜਾਊਗਾ ਪਰ ਤੂੰ ਮੁੜ ਕੇ ਤਾਂ ਇੱਥੇ ਆਊਗਾ ਮੈਂ ਤੈਨੂੰ ਦੱਸਦਾ ਮੈਂ ਕਿਹਾ ਮੈਂ ਤਾਂ ਨੀ ਕਦੇ ਮੂੰਹ ਕਰਦਾ ਕਹਿੰਦਾ ਬਾਈ ਜਦੋਂ ਉਤਰੇਗਾ ਨਾ ਮੈਨੂੰ ਹੀ ਫੋਨ ਕਰੇਗਾ ਗੱਲ ਉਹੀ ਪੱਕੀ ਮੈਂ ਇੰਡੀਆ ਹੀ ਉਦੋਂ 1 ਮਹੀਨੇ ਦੇ 7 ਦਿਨ ਤੋਂ ਬਾਅਦ ਬਿਨਾਂ ਦੱਸੇ ਇੰਡੀਆ ਗਿਆ ਅੱਛਾ ਜੀ ਫਿਰ ਮੁੜਿਆ ਫਿਰ ਸਟਰਗਲ ਕੀਤੀ ਸਾਰਾ ਕੁਛ ਕੀਤਾ ਜਿੰਨਾ ਮਰਜ਼ੀ ਅਸੀਂ ਕਹਿ ਲਈਏ ਅਸੀਂ ਬਹੁਤ ਕੁਛ ਇੱਥੇ ਮੈਂ ਕੈਨੇਡਾ ਨੇ ਦਿੱਤਾ ਕੋਈ ਕਮੀ ਨਹੀਂ ਛੱਡੀ ਪਰ ਫਿਰ ਵੀ ਜੇ ਤੁਹਾਡੇ ਮਾਂ ਪਿਓ ਉੱਥੇ ਆ ਤੁਹਾਡਾ ਭੈਣ ਭਰਾ ਉੱਥੇ ਆ ਉਹਨਾਂ ਨੂੰ ਟਾਈਮ ਨਾਲ ਦੇਖਿਆ ਮੁੜ ਕੇ ਸਾਰੀ ਜ਼ਿੰਦਗੀ ਤੁਹਾਡੇ ਤੋਂ ਰਿਗਰੈਟ ਜਿਹੜਾ ਨਾ ਉਹ ਲੈ ਕੇ ਜੀ ਨਹੀਂ ਆਉਣਾ ਬਹੁਤ ਵੱਡੀ ਗੱਲ ਆ ਜੀ ਜਿਹੜਾ ਕੈਨੇਡਾ ਬੰਦਾ ਦੇਖੋ ਇੰਡੀਆ ਤੋਂ ਬੰਦੇ ਕਹਿੰਦੇ ਆ ਕੈਨੇਡਾ ਜਾਣ ਨੂੰ ਬਹੁਤ ਪੈਸਾ ਲੱਗਦਾ ਮੈਂ ਇੱਥੋਂ ਬੰਦੇ ਕਹਿੰਦੇ ਸੁਣਦਾ ਟਿਕਟ ਬਹੁਤ ਮਹਿੰਗੀ ਆ ਇੰਡੀਆ ਦੀ ਯਾਰ ਕਮਾਲ ਆ ਤੁਸੀਂ ਉਧਰੋਂ ਆਉਂਦੇ ਆ ਤਾਂ ਵੀ ਮਹਿੰਗਾ ਆ ਇਧਰੋਂ ਆਉਂਦੇ ਤਾਂ ਵੀ ਮਹਿੰਗਾ ਆ ਆਪਣੇ ਮਾਂ ਪਿਓ ਦੇ ਉੱਤੇ ਦੀ ਟਿਕਟ ਨੀ ਹੈਗੀ ਵੀਰੇ ਕਿਸੇ ਦੀ ਵੀ ਤੁਸੀਂ ਚੱਲ ਜਾਓ ਇਹ ਕੰਟਰੀ ਜਿੱਥੇ ਤੁਹਾਨੂੰ ਕੋਈ ਬਜ਼ੁਰਗ ਮਿਲੇ ਨਾ ਆਪਦਾ ਅੱਧਾ ਘੰਟਾ ਘੰਟਾ ਲੈ ਕੇ ਉਹਨਾਂ ਨਾਲ ਬਹਿ ਜਾਓ ਉਹਨੂੰ ਕਹੋ ਅੱਜ ਤੇਰੇ ਨਾਲ ਕੌਫੀ ਪੀਏ ਜਿੱਦਣ ਤੁਸੀਂ ਕਿਸੇ ਬਜ਼ੁਰਗ ਨਾਲ ਬਹਿ ਕੇ ਕੌਫੀ ਪੀਤੀ ਹੈ ਨਾ ਜੀ ਮੈਨੂੰ ਵੀ ਕਿਸੇ ਨੇ ਕਹਿਣਾ ਇਹਨੇ ਕਿੰਨੇ ਨਾਲ ਪੀਤੀ ਹੋਣੀ ਮੈਂ ਬਾਈ ਬਹੁਤ ਜਣਿਆਂ ਨਾਲ ਪੀਤੀ
ਮੈਂ ਮਿਹਨਤ ਕਰ ਲੈਂਦਾ ਵੀ ਬੀਬੀ ਆ ਜਾ ਆਪਾਂ ਚਾਹ ਦੇ ਕੱਪ ਪੀਏ ਤੇ ਜੇ ਮੈਂ ਗਲਤ ਲੱਗਾ ਮੈਨੂੰ ਤੂੰ ਕੁਛ ਕਹੀ ਪਰ ਮੇਰੀ ਮਾਂ ਬਣ ਕੇ ਕਹੀ ਤੈਨੂੰ ਚੰਗਾ ਲੱਗੂ ਹੈ ਨਾ ਇਹ ਕੰਟਰੀ ਏਦਾਂ ਦੀ ਆ ਅਸੀਂ ਨਵਾਂ ਇੱਕ ਸੰਸਾਰ ਆਪਣਾ ਵਸਾ ਰਹੇ ਹਾਂ ਜਿਹੜੇ ਨਵੇਂ ਆਏ ਆ ਨਾ ਉਹ ਵੀ ਅਕਸਰ ਕਹਿ ਦਿੰਦੇ ਦੂਜਿਆਂ ਨੇ ਕੀ ਸਟਰਗਲ ਦੇਖੀ ਹਰੇਕ ਦੀ ਸਟਰਗਲ ਆਪਣੇ ਥਾਂ ਤੇ ਬਹੁਤ ਆ ਤੁਹਾਡੀ ਵੀ ਆ ਸਾਡੀ ਵੀ ਸੀ ਜੀ ਜਿੰਨਾ ਮਰਜ਼ੀ ਅਸੀਂ ਇੰਡੀਆ ਨੂੰ ਭੰਡ ਲਈ ਹੈ ਉਹ ਅਸੀਂ ਉਹਦੀ ਸਿਆਸਤ ਨੂੰ ਭੰਡਦੇ ਹਾਂ ਬਿਲਕੁਲ ਉਹ ਸਾਡੀ ਜਨਮ ਭੂਮੀ ਆ ਅਸੀਂ ਉਹਨੂੰ ਨੀ ਭੰਡਦੇ ਲੋਕੀ ਕਹਿੰਦੇ ਉਦੋਂ ਤੁਸੀਂ ਉਹਨਾਂ ਨਾਲ ਹੁੰਦੇ ਹੁਣ ਤੁਸੀਂ ਇੰਡੀਆ ਨੂੰ ਭੱਜਦੇ ਆ ਉਹ ਯਾਰ ਉਹ ਸਾਡੀ ਜਨਮ ਭੂਮੀ ਆ ਅਸੀਂ ਉਹਨੂੰ ਕਿਵੇਂ ਛੱਡ ਦਈਏ ਅਸੀਂ ਸਿਸਟਮ ਦੇ ਖਿਲਾਫ ਹੋ ਸਕਦੇ ਹਾਂ ਕੰਟਰੀ ਦੇ ਖਿਲਾਫ ਨਹੀਂ ਆ ਹੁਣ ਵੀ ਬਾਈ ਜੀ ਮਿਸ ਕਰਦੇ ਆ ਕਿਸੇ ਨਾ ਕਿਸੇ ਜਿਹੜਾ ਸਾਡਾ ਛੋਟਾ ਜਿਹਾ ਇੱਕ ਪਿੱਛੇ ਹੋਰ ਦਿਮਾਗ ਹੈ ਨਾ ਉਹਦੇ ਚ ਤਾਂ ਇੰਡੀਆ ਹੀ ਚੱਲਦਾ ਰਹਿੰਦਾ ਜੋ ਮਰਜ਼ੀ ਹੋਈ ਜਾਵੇ ਚੰਗੇ ਨੂੰ ਵੀ ਮਾੜੇ ਨੂੰ ਵੀ ਚੱਲਦਾ ਥੈਂਕ ਯੂ ਧੰਨਵਾਦ ਤੁਹਾਡਾ ਧੰਨਵਾਦ ਸੁਰਿੰਦਰ ਸਿੰਘ ਜੀ ਅੰਮ੍ਰਿਤਪਾਲ ਸਿੰਘ ਜੀ ਲਾਈਨ ਨੰਬਰ 3 ਅੰਮ੍ਰਿਤਪਾਲ ਸਿੰਘ ਜੀ ਅੰਮ੍ਰਿਤਪਾਲ ਸਿੰਘ ਜੀ ਬਲਦੇਵ ਸੰਘਾ ਜੀ ਲਾਈਨ ਨੰਬਰ 4 ਹੈਲੋ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਸੰਘਾ ਸਾਹਿਬ ਮੈਂ ਬਲਦੇਵ ਸੰਘ ਬੋਲਦਾ ਜੀ ਮੈਂ 1977 ਚ ਇੱਥੇ ਆਇਆ ਸੀ ਅੱਛਾ ਜੀ ਸੰਘੇ ਜੀ 3 ਸਾਲ ਪਾਵਰ ਏਵਰ ਰਿਹਾ ਅੱਛਾ ਜੀ ਪਾਵਰ ਏਵਰ ਵਿਆਹ ਕਰਾਇਆ ਸੀ 27 ਸਾਲ ਦੀ ਉਮਰ 30 ਸਾਲ ਦੀ ਉਮਰ ਚ ਅੱਛਾ ਜੀ ਤੇ ਉਦੋਂ ਪਿੱਛੋਂ 3 ਸਾਲਾਂ ਦੇ ਵਿੱਚ ਤਕਰੀਬਨ $45,000 ਕੈਸ਼ ਬਣਾ ਲਿਆ ਸੀ ਜਿਹਦੇ ਨਾਲ ਇੰਡੀਆ ਜਾ ਕੇ 6 ਕਿੱਲੇ ਜ਼ਮੀਨ ਦੇ ਲਏ ਵਾਹ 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 ਸੰਘਲੇ ਉੱਪਰ ਨਨੈਮੋ ਜਾ ਸੰਘੇ 81 ਚ 19 ਇੱਥੇ ਘਰ ਬਣਾਇਆ ਸੀ ਨਨੈਮੋ ਅੱਛਾ ਤੇ ਹੁਣ 79 ਚ ਮੇਰਾ ਵਿਆਹ ਹੋਇਆ ਸੀ ਕਨੇਡਾ ਚ ਸਰੀ ਚ ਆਪਣੇ ਪਾਵਰ ਏਵਰ ਚ 2005 ਦੇ ਵਿੱਚ ਮੁੰਡੇ ਦਾ ਹੋਇਆ ਹੁਣ ਮੇਰਾ ਪੋਤਾ ਵਿਆਹਣ ਵਾਲਾ ਠੀਕ ਆ ਫਿਰ ਮੇਰੇ ਹਿਸਾਬ ਨਾਲ ਤਾਂ ਵੀ ਇਹ ਆ ਵੀ ਜੇ ਕੋਈ ਕਹੀਏ ਵੀ ਸਵਰਗ ਕਿੱਥੇ ਨਾ ਸਵਰਗ ਮੈਨੂੰ ਤਾਂ ਸਰੀ ਚ ਲੱਗਦਾ ਅੱਛਾ ਪਿੰਡ ਕਿਹੜਾ ਜੀ ਪਿੱਛੇ ਪਿੰਡ ਥੋੜਾ ਨੇੜੇ ਆ ਤੁਹਾਡੇ ਸੰਘੇ ਪਿੰਡ ਆ ਤੇ ਮੈਂ ਤੁਹਾਡਾ ਜ਼ਿਆਦਾ ਰਿਹਾ ਤੇ ਜ਼ਿਆਦਾ ਤੁਸੀਂ ਦਾਊ ਮਾਜਰੇ ਦੀ ਗੱਲ ਕਰਦੇ ਹੋ ਨਾ ਕੋਈ ਮੈਨੂੰ ਐਂ ਲੱਗਦਾ ਵੀ ਇਹ ਤਾਂ ਮੇਰੇ ਪਿੰਡ ਦੀ ਗੱਲ ਹੋ ਰਹੀ ਆ ਠੀਕ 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 ਉੱਥੇ ਮੇਰੇ ਨਾਨਕੇ ਸੀ ਆਪਣੇ ਦਾਊ ਮਾਜਰੇ ਆਪਣੇ ਅਲੂਣੇ ਨਾਲ ਜੀ ਨਾਲ ਬਿਲਕੁਲ ਨਾਲ ਦਾਊ ਮਾਜਰੇ ਦੀ ਗੱਲ ਮੈਂ ਤੁਹਾਨੂੰ ਕਰਨੀ ਹੈ ਚੰਗਾ ਜੀ ਚੰਗਾ ਥੈਂਕ ਯੂ ਚੰਗਾ ਸੰਘਾ ਸਾਹਿਬ ਚੰਗਾ ਰੰਗਾਂ ਚ ਰਹਿੰਦੇ ਹਾਂ ਜੀ ਮੈਂ ਕਹਿੰਦਾ ਸੁਰਗ ਸਰੀ ਕੀ ਹੈ ਚੜ੍ਹਦੀ ਕਲਾ ਥੈਂਕ ਯੂ ਜਗਦੀਪ ਸਿੰਘ ਜੀ ਬਰਾੜ ਕੌਣੀ ਵੱਡੀ ਸਤਿ ਸ਼੍ਰੀ ਅਕਾਲ ਬਾਈ ਜੀ ਜੀ ਸਤਿ ਸ਼੍ਰੀ ਅਕਾਲ ਮੈਂ ਬਾਈ ਆ ਜਿਹੜਾ ਤੁਸੀਂ ਰੱਖਿਆ ਨਾ ਇੱਕ ਸ਼ੁੱਕਰਵਾਰ ਮਾਤਾ ਜੀ ਦੀਆਂ ਗੱਲਾਂ ਸੁਣ ਕੇ ਨਾ ਤੇ ਵੇਖ ਲਓ ਕਿੱਥੇ ਖੜੀ ਆ ਜ਼ਿੰਦਗੀ ਹਾਂ ਤੇ ਮੇਰੀ ਤਾਂ ਬਾਈ ਨਾ ਸਾਰਿਆਂ ਨੂੰ ਇਹ ਰਿਕੁਐਸਟ ਹੈ ਜੀ ਜਿਨ੍ਹਾਂ ਕੋਲੇ ਮਾਂ ਪਿਓ ਦਾਦਾ ਦਾਦੀ ਹੈਗੇ ਨਾ ਸਾਂਭੋ ਸੇਵਾ ਕਰ ਲਓ ਮੁੜ ਕੇ ਜਦੋਂ ਸਾਡੇ ਕੋਲੇ ਹੈ ਨੀ ਨਾ ਸਾਨੂੰ ਮਹਿਸੂਸ ਹੁੰਦਾ ਇੰਨਾ ਮਨ ਖੁਸ਼ ਹੈ ਮਾਤਾ ਦੀਆਂ ਗੱਲਾਂ ਸੁਣ ਕੇ ਵੀ ਕਿੰਨਾ ਤੁਸੀਂ ਵੀ ਗੱਲ ਵਧੀਆ ਸੁਣੀ ਮਾਤਾ ਜੀ ਨੇ ਜਮਾਂ ਸਮੇਂ ਨਾਲ ਗੱਲ ਸੁਣਾਈ ਫਿਰ ਦਿਲ ਵੇਖੋ ਵੀ ਕਹਿੰਦੇ ਵੀ ਹਜੇ ਵੀ ਚੜ੍ਹਦੀ ਕਲਾ ਜਾਣਾ ਨੀ ਬੰਦਾ ਡੋਲ ਜਾਂਦਾ ਤੇ ਬਾਕੀ ਬਾਈ ਜੀ ਬਾਈ ਸਾਹਿਬ ਹੋ ਗਿਆ ਇਹਨੂੰ ਤੇ 16 ਗੇੜੇ ਲਾਉਣ ਦੇ ਇੰਡੀਆ ਦੇ ਸਮੇਤ ਪਰਿਵਾਰ ਕਦੇ ਨੀ ਸੋਚਿਆ ਵੀ ਟਾਈਟ ਮਹਿੰਗੀ ਹੈ ਕਦੇ ਜਿੰਨਾ ਚਿਰ ਮਾਂ ਪਿਓ ਜਦੋਂ ਮਾੜਾ ਕਹਿਣਾ ਉਦੋਂ ਹੀ ਹੁਣ ਵੀ ਲਹਿਰ ਵੀ ਕਿਰਪਾ ਨਾਲ ਭੈਣ ਭਾਈ ਉੱਥੇ ਸਾਰੇ ਤੇ ਹਨਾ ਜਾਈਦਾ ਤੇ ਜਿਵੇਂ ਆਪਾਂ ਅੱਗੇ ਗੱਲਾਂ ਕਰ ਰਹੇ ਹਾਂ ਸੁਪਨੇ ਤਾਂ ਉੱਥੋਂ ਦੇ ਆਉਂਦੇ ਆ ਤੇ ਪਰ ਹਾਂ ਜਿਵੇਂ ਤੁਸੀਂ ਹੁਣ ਆਪਾਂ ਕੱਲ ਆਪਣੇ ਬਾਪੂ ਜੀ ਦੀ ਗੱਲ ਸੁਣਾਈ ਸਾਰੀਆਂ ਹਨਾ ਗੱਲਾਂ ਬਾਦ ਸਾਹਿਬ ਦੀਆਂ ਤੇ ਅੱਜ ਵੀ ਤੇ ਇਹ ਆਪਾਂ ਟਾਈਮ ਹੈ ਨੀ ਬਹਿਣ ਦਾ ਭਾਈ ਦੇ ਆ ਤੇ ਜੇ ਤੁਸੀਂ ਬਹਿ ਜਾਣਾ ਤੇ ਤੁਹਾਡਾ ਤਾਂ ਉੱਠਣ ਨੂੰ ਜੀ ਨੀ ਕਰਦਾ ਇੰਨੀਆਂ ਪੁਰਾਣੀਆਂ ਗੱਲਾਂ ਕਿਉਂਕਿ ਇਹਨਾਂ ਦੇ ਟਾਈਮ ਚ ਨਾ ਬਦਲਾਅ ਬਹੁਤ ਆਇਆ ਬਾਈ ਜੀ ਪਿਛਲੇ 40-45 ਸਾਲਾਂ ਚ ਬਿਲਕੁਲ ਬਿਲਕੁਲ ਹਾਂ ਤੇ ਉਹ ਆਪਣਾ ਫਰਜ਼ ਬਣਦਾ ਜਿਵੇਂ ਬਾਈ ਜੀ ਕਹਿ ਗਿਆ ਨਾ ਜੇ ਕੋਈ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ 10 ਮਿੰਟ ਕੱਢ ਲਓ ਕੰਮ ਤਾਂ ਚੱਲੀ ਜਾਣਾ ਤਾਂ ਜਿੰਨਾ ਚਿਰ ਸਾਹਿਬ ਆ ਗਏ ਨਾ ਕਨੇਡਾ ਚ ਕਰਨਾ ਹੀ ਪੈਣਾ ਤੇ ਬਾਕੀ ਉੱਥੋਂ ਬਾਈ ਦੀ ਗੱਲ ਵੀ ਸਹੀ ਹੈ ਕਹੀ ਜਾਂਦੇ ਜਨਵਰੀ ਕਹਿੰਦੇ ਟਿਕਟ ਬਹੁਤ ਮਹਿੰਗੀ ਹੈ ਜਾ ਕੇ ਜਾ ਉੱਥੇ ਕਹਿ ਦਿੰਦੇ ਆ ਉੱਥੇ ਦੱਸਤਾ ਉੱਥੇ ਫਲਾਨਾ ਪਰ ਉੱਥੇ ਜੇ ਤੁਸੀਂ ਜਾਣੇ ਆਉਂਦੇ ਨਾ ਤਾਂ ਉੱਥੋਂ ਵਾਲੇ ਵੀ ਤੁਹਾਨੂੰ ਭੱਜ ਕੇ ਮਿਲਦੇ ਆ ਧੰਨਵਾਦ ਬਾਈ ਜੀ ਬਿਲਕੁਲ ਜੀ ਬਹੁਤ ਕੁਝ 9 ਤੋਂ ਅਕਤੂਬਰ ਤੋਂ 14 ਤੱਕ 5 ਸਾਲ ਬਹੁਤ ਕੁਝ ਬਾਪੂ ਜੀ ਉਹਨਾਂ ਕੋਲ ਬੈਠ ਕੇ ਉਹਨਾਂ ਦੀ ਸੁਣੀਆਂ ਬਸ ਸੁਣਨੀਆਂ ਹੀ ਆ ਬਸ ਤੋਰ ਲੈਣੀ ਗੱਲ ਫਿਰ ਜਾਂ ਉਹਨਾਂ ਸ਼ੁਰੂ ਕਰਨੀ ਹਰਜੀਤ ਸਿਆਂ ਐਂ ਹੁੰਦਾ ਸੀ ਮੱਲਾ ਉੱਥੇ ਆਹ ਹੁੰਦਾ ਸੀ ਫਿਰ ਉਹਨਾਂ ਦੀਆਂ ਮਤਲਬ ਕੋਲ ਬੈਠੇ ਰਹਿਣਾ ਘੰਟਾ ਘੰਟਾ ਸੁਣੀ ਜਾਣੀ ਬਸ ਮੋਹਿਤ ਜੀ ਸਤਿ ਸ਼੍ਰੀ ਅਕਾਲ
ਸਸਿਕਾਲ ਗਿੱਲ ਸਾਹਿਬ ਜੀ ਤੇ ਸਾਰੇ ਸਰੋਤਿਆਂ ਨੂੰ ਜੀ ਜੀ ਵੀਰ ਜੀ ਗਿੱਲ ਸਾਹਿਬ ਜੀ ਮੈਨੂੰ ਸਮਝਦਾਰ ਮੈਂ ਤੁਹਾਨੂੰ ਕਿੱਦਾਂ ਥੈਂਕ ਯੂ ਕਹਾਂ ਤੁਸੀਂ ਕਿੱਦਾਂ ਬੀਬੀ ਜੀ ਦੀ ਸਟੋਰੀ ਨੂੰ ਕਿੰਨਾ ਟਾਈਮ ਦਿੱਤਾ ਤੇ ਕਿੰਨੇ ਪਿਆਰ ਨਾਲ ਸੁਣਿਆ ਮੈਨੂੰ ਲੱਗਿਆ ਮੈਂ ਤੁਹਾਡੇ ਨਾਲ ਸਟੂਡੀਓ ਤੇ ਨਾਲ ਬੈਠਾ ਤੁਹਾਡੇ ਆਈ ਸਟਾਰਟ ਫੀਲਿੰਗ ਅਬਾਊਟ ਇਟ ਇੱਕ ਸ਼ਾਇਰੀ ਜ਼ਰੂਰ ਕਹਿਣਾ ਚਾਹਾਂਗਾ ਕਹਿੰਦੇ ਮੰਜ਼ਿਲ ਉਨ੍ਹੀਂ ਕੋ ਮਿਲਤੀ ਹੈ ਜਿਨਕੇ ਸਪਨੋ ਮੇਂ ਜਾਨ ਹੋਤੀ ਹੈ ਮੰਜ਼ਿਲ ਉਨ੍ਹੀਂ ਕੋ ਮਿਲਤੀ ਹੈ ਜਿਨਕੇ ਸਪਨੋ ਮੇਂ ਜਾਨ ਹੋਤੀ ਹੈ ਸਿਰਫ ਪੰਖੋ ਸੇ ਕੁਛ ਨਹੀਂ ਹੋਤਾ ਹੌਸਲੋ ਮੇਂ ਉਡਾਨ ਹੋਤੀ ਹੈ ਵਾਹ ਵਾਟ ਏ ਕੋਇਨਸੀਡੈਂਸ ਆਈ ਵਾਸ ਜਸਟ ਸਕਰੋਲਿੰਗ ਸਮਥਿੰਗ ਬੀਬੀ ਜੀ ਦੀ ਸਟੋਰੀ ਆ ਗਈ ਤੇ ਮੈਂ ਕਿਹਦਾ ਨੈਕਸਟ ਸ਼ਾਇਰੀ ਸੀ ਮੇਰੀ ਨਹੀਂ ਹੈ ਮੈਂ ਹਲੇ ਦੇਖੀ ਫੋਨ ਤੇ ਵੈਰੀ ਗੁੱਡ ਵੈਰੀ ਗੁੱਡ ਪਰਮਾਤਮਾ ਨੇ ਤੁਹਾਨੂੰ ਜਿਹੜੇ ਸੀਟ ਤੇ ਬਿਠਾਇਆ ਜੀ ਮੈਨੂੰ ਤਾਂ ਹੁਣ ਅੱਜ ਲੱਗਦਾ ਕੌਣ ਬਣੇਗਾ ਕਰੋੜਪਤੀ ਦੇ ਵਿੱਚ ਅਸੀਂ ਕਰੋੜਪਤੀ ਬਣਾਤੇ ਤੁਸੀਂ ਇਸ ਦਾ ਵੀ ਮੋਸਟ ਇੰਪੋਰਟੈਂਟ ਸੁਣਾ ਥੈਂਕ ਯੂ ਜਿਉਂਦੇ ਰਹੋ ਥੈਂਕ ਯੂ ਸੋ ਮਚ ਜੀ ਥੈਂਕ ਯੂ ਹੁਣ ਫਿਰ ਮਾਂ ਨੇ ਜਦ ਗੱਲ ਤੋਰੀ ਆ ਫਿਰ ਉਹਦੀ ਸੁਣਨੀ ਆ ਨਾ ਜੇ ਤੁਸੀਂ ਜੇ ਕਿਸੇ ਕਾਲ ਦੀ ਗੱਲ ਕਰ ਰਹੇ ਹੋ ਕਾਲਰ ਥੋੜ੍ਹਾ ਸੀ ਉਹ ਤਾਂ ਆਪਣੇ ਜਿਵੇਂ ਪਰਿਵਾਰ ਨੂੰ ਦੱਸ ਰਹੀ ਗੱਲ ਫਿਰ ਸੁਣਨੀ ਪਊ ਸਾਰੀ ਜ਼ਿੰਦਗੀ ਦੀ ਅਤੇ ਜੇ ਉਹਨੂੰ ਕਹਿੰਦੇ ਜੀ ਬਸ ਬੀਬੀ ਸਤਿ ਸ਼੍ਰੀ ਅਕਾਲ ਫਿਰ ਨਹੀਂ ਫਾਇਦਾ ਬਾਪੂ ਬਾਬਿਆਂ ਦੀ ਮਿੱਟੀ ਸਿਵਿਆਂ 'ਚ ਪਈ ਹੈ ਹੋਰ ਕਿਹੜੀ ਖੱਟੀ ਖੱਟਣੇ ਨੂੰ ਅਜੇ ਰਹੀ ਹੈ ਮਿੱਟੀ ਕਿਉਂ ਨਹੀਂ ਉਹ ਮਿੱਟੀ ਕਿਉਂ ਨਹੀਂ ਤੁਹਾਡੇ ਧੂ ਮੇਰੇ ਪਿੰਡ ਉਹ ਮਿੱਟੀ ਕਿਉਂ ਨਹੀਂ ਪਾਉਂਦੀ ਤੁਹਾਡੇ ਧੂ ਮੇਰੇ ਪਿੰਡ ਦੀ ਪੁੱਤਾਂ ਨੂੰ ਉਡੀਕਦੀ ਹੈ ਜੂਹ ਮੇਰੇ ਪਿੰਡ ਦੀ ਹੈਪੀ ਜਿਹੇ ਜਿਹੜੇ ਛੱਡ ਗਏ ਨੇ ਸਿੱਲ ਪਿੰਡ ਨੂੰ ਸੱਚ ਜਾਣੇ ਹੋਏ ਅੱਧਾ ਵੱਢ ਲੈ ਗਏ ਪਿੰਡ ਨੂੰ ਉਹ ਬਾਹਰ ਜਾ ਕੇ ਲੈਂਦੇ ਵੀ ਨੇ ਸੂਹ ਮੇਰੇ ਪਿੰਡ ਦੀ ਪੁੱਤਾਂ ਨੂੰ ਉਡੀਕਦੀ ਹੈ ਜੂਹ ਮੇਰੇ ਪਿੰਡ ਦੀ ਹੈਪੀ ਸਿੱਲ ਨੇ ਹਰਪ੍ਰੀਤ ਸਿੰਘ ਲੋਚਮੋਣਾ ਨੇ ਲਿਖ ਕੇ ਭੇਜਿਆ ਸਰ ਜਗਜੀਤ ਸਿੰਘ ਦਸਾਂਝ ਜੀ ਤੁਸੀਂ ਏਅਰ ਤੇ ਹੋ ਲਾਈਨ ਨੰਬਰ 4 3 ਹਾਂਜੀ ਹਾਂਜੀ ਸਰਦਾਰ ਰਜੀਤ ਸਿੰਘ ਜੀ ਵਾਹਿਗੁਰੂ ਜੀ ਕਾ ਖਾਲਸਾ ਜੀ ਵਾਹਿਗੁਰੂ ਜੀ ਕੀ ਫਤਿਹ ਸੁਣ ਚ ਆਨੰਦ ਬਹੁਤ ਵਧੀਆ ਆਉਂਦਾ ਪਰ ਕਈ ਵਾਰੀ ਫਿਰ ਹੋਕਾ ਦਿੰਦੇ ਹੋ ਤੁਸੀਂ ਕੋਈ ਨਾ ਜੀ ਧੰਨਵਾਦ ਨੂੰ ਵੀ ਜੀ ਕਰਦਾ ਤੇ ਬੇਬੇ ਦੀ ਗੱਲ ਸੁਣੀ ਤੇ ਮੈਨੂੰ ਆਪਣੀ ਮਾਂ ਯਾਦ ਆ ਗਈ ਮੇਰੇ 2018 ਚ ਛੱਡ ਗਏ ਸਾਨੂੰ ਬਿਲਕੁਲ ਜੀ ਬਿਲਕੁਲ ਤੇ ਉਹਨਾਂ ਨੇ ਬਿਲਕੁਲ ਥੋੜੀ ਸਿਮਲਰ ਸਟੋਰੀ ਆ ਤੇ ਛੋਟੇ ਹੁੰਦਿਆਂ ਦੀ ਨਾਨੀ ਸਾਡੀ ਚੜ੍ਹਾਈ ਕਰ ਗਈ ਸੀਗੀ ਤੇ ਮੁੜ ਕੇ ਉੱਥੇ ਆਪਣੇ ਪਰਿਵਾਰ ਦਾ ਚਲੋ ਵੀ ਦੋ ਸਾਡੇ ਮਾਮਾ ਜੀ ਤੇ ਮਾਸੀ ਛੋਟੇ ਉਹਨਾਂ ਨੂੰ ਬੱਚਿਆਂ ਵਾਂਗ ਪਾਲਿਆ ਤੇ ਫਿਰ ਇੱਧਰ ਆਪਣੇ ਖੜਗੜ ਕਲਾਂ ਆ ਗਏ ਇੱਥੇ ਸਾਡੇ ਛੋਟਾ ਚਾਚਾ ਤੇ ਭੂਆ ਜੀ ਉਹ ਵੀ ਇੱਥੇ ਹੀ ਆ ਸਾਡੇ ਸੱਚੇ ਇਹਨਾਂ ਨੇ ਵੀ ਉਹ ਵੀ ਇਹਨੂੰ ਬੀਬੀ ਕਹਿੰਦੇ ਸੀਗੇ ਇਹ ਵੀ ਬੀਬੀ ਕਹਿਣਾ ਸ਼ੁਰੂ ਕਰਤਾ ਕਿਉਂਕਿ ਛੋਟੇ ਸੀ ਪਰਿਵਾਰ ਵੱਡਾ ਸੀਗਾ ਤੇ ਬੀਜੀ ਨੇ ਸਾਰੀਆਂ ਗੱਲਾਂ ਦੱਸਣੀਆਂ ਪੁੱਤ ਬਹੁਤ ਜ਼ਿਆਦਾ ਕੰਮ ਕੀਤਾ ਤੇ ਪਰਿਵਾਰ ਚ ਕਾਫੀ ਜੀ ਛੱਡ ਛੁੱਟ ਗਏ ਰੰਡ ਤੇ ਆ ਕੇ ਕੈਨੇਡਾ ਵਿੱਚ ਆ ਗਏ 96 ਚ ਤੇ ਇੱਥੇ ਆ ਕੇ ਅਰਾਊਂਡ 2 ਸਾਲ ਬਾਅਦ ਅੰਮ੍ਰਿਤ ਛਕ ਲਿਆ ਹਾਂਜੀ ਤੇ ਜ਼ਿੰਦਗੀ ਇੰਨੀ ਵਧੀਆ ਕੱਢੀ ਤੇ ਪਹਿਲਾਂ ਗੱਲ ਸਾਹਿਬ ਚਲੋ ਆਪਾਂ ਔਨ ਦੀ ਏਅਰ ਕਰਦੇ ਕਿਸੇ ਨੂੰ ਮਾੜਾ ਚੰਗਾ ਨੀ ਪਹਿਲਾਂ ਆਪਣੇ ਰਾਜ ਸਵਾਮੀ ਥੋੜਾ ਬੋਲ ਵਾਲਾ ਸੀਗਾ ਘਰ ਚ ਹੁੰਦਾ ਹੀ ਆ ਤੇ ਫਿਰ ਮੈਂ ਬੀਜੀ ਨੂੰ ਨਾ ਥੋੜਾ ਮਜ਼ਾਕੀਆ ਜਿਹਾ ਹਿਸਾਬ ਦੱਸਿਆ ਮੈਂ ਵੀ ਜੀ ਹੁਣ ਕਿਵੇਂ ਲੱਗਦਾ ਜਦੋਂ ਸਿਮਰਨ ਕਰਦੇ ਹੁੰਦੇ ਸੀ ਅੰਮ੍ਰਿਤ ਛਕਣ ਤੋਂ ਬਾਅਦ ਉਹਨਾਂ ਦਾ ਤਜਰਬਾ ਗੱਲ ਸਾਹਿਬ ਬਾਕੀ ਵੀ ਸਾਰੇ ਸਾਰੇ ਸੁਣਦੇ ਆ ਕਹਿੰਦੇ ਪੁੱਤ ਭੁੱਲੇ ਰਹੇ ਸਾਰੀ ਜ਼ਿੰਦਗੀ ਜਿਹੜੀ ਮੇਰੇ ਕਲਗੀਆਂ ਵਾਲੇ ਦੀ ਕਹਿੰਦੇ ਆਹ ਹੁਣ ਮੰਚ ਦੇ ਉਹਨਾਂ ਦੇ ਇਹ ਪਿਆਰ ਜਾਗਿਆ ਗੁਰਬਾਣੀ ਦੇ ਨਾਲ ਜੀ ਪਹਿਲਾਂ ਵੀ ਸੀਗੇ ਤੇ ਚਲੋ ਖੈਰ 2018 ਚੱਲ ਵਿਦਾ ਰਹਿ ਗਏ ਤੇ ਤਕਰੀਬਨ 27-28 ਸਾਲ ਹੋ ਗਏ ਆਪਾਂ ਨੂੰ ਹੋ ਗਏ ਜੀ ਬਾਬੇ ਦੀ ਬਹਿਣ ਨਾਲ ਜੁੜੇ ਆ ਪਰਿਵਾਰ ਵਧੀਆ ਸਾਰਾ ਟਾਈਮ ਕੀਮਤੀ ਆ ਬਹੁਤ ਵਧੀਆ ਕੈਨੇਡਾ ਪਿੰਡ ਜਿਹੜਾ ਵਾ ਉਹ ਨੀ ਕਦੇ ਨਿਕਲ ਸਕਦਾ ਗੱਲ ਬਿਲਕੁਲ ਜੀ ਉਹਦੇ ਲਈ ਤਰਸਦੇ ਆ ਬਿਲਕੁਲ ਠੀਕ ਹਮੇਸ਼ਾ ਦਿਨ ਰਾਤ ਉੱਥੇ ਹੀ ਰਹਿੰਦੇ ਆ ਉੱਥੇ ਜੰਮੇ ਆ ਤੇ ਇੱਥੇ ਬੱਚੇ ਆ ਆਪਣੇ ਇਹ ਇਹਨਾਂ ਦਾ ਮੁਲਕ ਹੈ ਬਿਲਕੁਲ ਆਪਣਾ ਆਪਣਾ ਉਹ ਮੁਲਕ ਹੈ ਬਿਲਕੁਲ ਠੀਕ ਹੈ ਖੁਸ਼ਕਿਸਮਤ ਨੇ ਇਹ ਉਹ ਵੀ ਪਰਿਵਾਰ ਜਦੋਂ ਹੁਣ ਆਪਣੇ ਇਹਨਾਂ ਬੇਟੇ ਨਾਲ ਗੱਲ ਕਰਦੇ ਨਾ ਜ਼ਮੀਨ ਨੂੰ ਵੇਚਣ ਵੂਚਣ ਦੀ ਪੁੱਛੀ ਦਾ ਗੈਰੀ ਇਹ ਮੈਂ ਫੇਰ ਸ਼ੇਅਰ ਕਰਦਾ ਹੁਣ ਇਹ ਤੁਹਾਡੇ ਨਾਲ ਤੁਹਾਡੇ ਸਰੋਤਿਆਂ ਨਾਲ ਖੁਸ਼ਕਿਸਮਤ ਆ ਜਦ ਇੱਥੇ ਦੇ ਬੋਰਨ ਬੱਚੇ ਵੀ ਕਹਿੰਦੇ ਆ ਨੋ ਨੋ ਮੈਂ ਕਿਹਾ ਕਾਹਤੇ ਕਹਿੰਦਾ ਉਹ ਤੁਹਾਡੀਆਂ ਜੜ੍ਹਾਂ ਨੇ ਰੂਟਸ ਨੇ ਡੈਡ ਦੁੱਖ ਵੀ ਦਿੰਦਾ ਦੁੱਖ ਵੀ ਤੁਹਾਡਾ ਸੁੱਖ ਬਣ ਜਾਂਦਾ ਜੇ ਅਸੀਂ ਬਾਣੀ ਨਾਲ ਜੁੜੇ ਥੋੜਾ ਬਹੁਤਾ ਧੰਨਵਾਦ ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਖਰੀਦਣੀ ਆ ਵੇਚਣੀ ਨਹੀਂ ਹੈ ਜਤਿੰਦਰ ਸਿੰਘ ਜੀ ਲਾਈਨ ਨੰਬਰ 4 ਜਤਿੰਦਰ ਸਿੰਘ ਹੈਲੋ ਹੈਲੋ ਹਾਂਜੀ ਸਤਿ ਸ਼੍ਰੀ ਅਕਾਲ
ਸਤਿਕਾਰ ਜੀ ਜੀ ਮੈਂ ਦੱਸਣਾ ਸੀਗਾ ਜੀ ਮੈਂ ਜਦੋਂ ਕੈਨੇਡਾ ਆਇਆ ਸੀਗਾ ਜੀ ਮੈਨੂੰ ਇੱਥੇ ਕਿਸੇ ਗੋਰੇ ਨੇ ਸੱਦਿਆ ਸੀਗਾ ਜੀ ਮੇਰੇ ਕੋਲ ਉੱਥੇ ਇੰਡੀਆ ਜੇ ਕੋਈ ਮੈਨੂੰ ਕਹਿੰਦਾ ਵੀ 1,00,000 ਰੁਪਇਆ ਲਾ ਕੇ ਜਾਂ 2,00,000 ਲਾ ਕੇ ਵੀ ਕੈਨੇਡਾ ਚਲਾ ਜਾ ਤਾਂ ਆਪਣੇ ਹਾਲਾਤ ਏਦਾਂ ਦੇ ਸੀਗੇ ਵੀ ਨਹੀਂ ਹੀ ਲਾ ਸਕਦੇ ਹੈਗੇ ਕਿਉਂਕਿ ਮੈਂ 5 ਸਾਲ ਦਾ ਸੀ ਜਦੋਂ ਮੇਰੇ ਫਾਦਰ ਦੀ ਡੈਥ ਹੋ ਗਈ ਸੀਗੀ ਅੱਛਾ ਜੀ ਹਾਂਜੀ ਤੇ ਮੈਂ ਉੱਥੇ ਯੂਨੀਵਰਸਿਟੀ ਪੜ੍ਹਦਾ ਸੀ ਏਦਾਂ ਹੀ ਵਸੀਲਾ ਬਣ ਗਿਆ ਇਹ ਗੋਰਾ ਮੈਨੂੰ ਇੰਟਰਨੈਟ ਤੇ ਵੀ ਮਿਲ ਗਿਆ ਉੱਥੇ ਤੇ ਇਹਨਾਂ ਨੇ ਮੇਰੇ ਪੇਪਰ ਅਪਲਾਈ ਕਰਤੇ ਤੇ ਮੈਂ$100 ਲੈ ਕੇ ਆਇਆ ਸੀਗਾ ਇੱਥੇ ਵਾਹ ਹਾਂਜੀ ਤੇ ਇਹਨਾਂ ਦੇ ਜਿਹੜੇ ਅੱਗੋਂ ਗੋਰੇ ਦੀ ਵਾਈਫ ਸੀਗੀ ਜਿਹੜੀ ਉਹ ਆਪਣੀ ਪੰਜਾਬਣ ਕੁੜੀ ਸੀਗੀ ਜੀ ਅੱਛਾ ਹਾਂਜੀ ਤੇ ਉਹਦੇ ਮੰਮੀ ਡੈਡੀ ਸੀਗੇ ਤੇ ਉਹਨਾਂ ਦੇ ਨਾਲ ਫਿਰ ਉਹਨਾਂ ਨੇ ਮੈਨੂੰ 6 ਮਹੀਨੇ ਆਪਣੇ ਘਰੇ ਰੱਖਿਆ ਹਾਂਜੀ 6 ਮਹੀਨੇ ਰੱਖਿਆ ਤੇ ਰੋਟੀ ਪਾਣੀ ਦਾ ਖਰਚਾ ਵਗੈਰਾ ਫੋਨ ਦੇ ਬਿੱਲ ਬੁੱਲ ਵੀ ਮੇਰੇ ਇਹਨਾਂ ਨੇ ਵੀ ਉਹ ਕਰਦੇ ਸੀਗੇ ਪੇ ਕਰਦਾ ਗੋਰਾ ਹੀ ਪੇ ਕਰਦਾ ਸੀਗਾ ਤੇ ਫਿਰ ਮੈਨੂੰ ਥੋੜਾ ਜਿਹਾ ਪੇਪਰਾਂ ਚ ਪ੍ਰੋਬਲਮ ਹੋਈ ਤੇ ਕਹਿੰਦਾ ਕੋਈ ਨੀ ਮੈਂ ਤੇਰੀ ਹੈਲਪ ਕਰਾਂਗਾ ਵੀ ਜਿੱਥੋਂ ਤੱਕ ਹੋ ਸਕੇਗੀ ਮੈਂ ਤੇਰੀ ਹੈਲਪ ਕਰਨੀ ਆ ਹਾਂਜੀ ਤੇ ਉਹ ਕੁੜੀ ਪੰਜਾਬਣ ਸੀ ਫਿਰ ਉਹ ਮੇਰੀ ਭੈਣ ਬਣ ਗਈ ਉਹ ਕੁੜੀ ਸੀਗੀ ਤੇ ਉਹਦਾ ਭਰਾ ਉਹਦੇ ਭਰਾ ਨਾਲ ਥੋੜੀ ਅਣਬਣ ਰਹਿੰਦੀ ਸੀ ਕਿਉਂਕਿ ਉਹਨੇ ਗੋਰੇ ਨਾਲ ਵਿਆਹ ਕਰਾ ਲਿਆ ਸੀਗਾ ਤੇ ਉਹ ਮੇਰੀ ਭੈਣ ਬਣ ਗਈ ਸੱਕੀ ਵੀ ਜਿੱਦਾਂ ਵੀ ਸਾਡਾ ਬੜਾ ਵਧੀਆ ਵੀ ਹੁਣ ਤੱਕ 14 ਸਾਲ ਹੋ ਗਿਆ ਹਾਂਜੀ ਤੇ ਵੀ ਬੜਾ ਵਧੀਆ ਰਿਹਾ ਹੈਗਾ ਵੀ ਉਹਨਾਂ ਨੇ ਮੇਰੀ ਹੈਲਪ ਵੀ ਕੀਤੀ ਹੈ ਸਾਰਾ ਚੰਗਾ ਮਾੜਾ ਟਾਈਮ ਤੇ ਜਿਹੜੇ ਉਹਨਾਂ ਦੇ ਜੋ ਬਜ਼ੁਰਗ ਸੀਗੇ ਨਾ ਜੀ ਉਹ 1972 ਚ ਆਏ ਸੀਗੇ ਇੱਥੇ ਪਹਿਲਾਂ ਉਹ ਪਾਕਿਸਤਾਨ ਚ ਸੀਗਾ ਜਨਮ ਹੋਇਆ ਲਾਹੌਰ ਚ ਤੇ ਉਹ ਤੁਹਾਡੇ ਜਿੱਦਣ ਬਾਠ ਸਾਹਿਬ ਦਾ ਸੁਣਨਾ ਸੀ ਉਹਨਾਂ ਦਾ ਵੀ ਉਦਣ ਹੀ ਸੀਗਾ ਅੱਛਾ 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 ਹਾਂਜੀ ਤੇ ਪ੍ਰਿੰਸ ਰੂਪਰਟ ਉਹ ਰਹੇ ਹੈਗੇ 1972 ਦੇ ਚ ਤੇ 76 ਦੇ ਵਿੱਚ ਉਹਨਾਂ ਦੀ ਵਾਈਫ ਆ ਗਈ ਸੀਗੀ ਉਹਨਾਂ ਨੇ ਉੱਥੇ ਗੁਰਦੁਆਰਾ ਬਣਾਇਆ ਜੀ ਪ੍ਰਿੰਸ ਰੂਪਰਟ ਚ ਜੀ 20 ਸਾਲ ਉਹਨਾਂ ਨੇ ਸੇਵਾ ਕੀਤੀ ਸਵੇਰੇ ਆਪਣਾ ਅੰਮ੍ਰਿਤ ਵੇਲੇ ਤੇ ਸ਼ਾਮ ਨੂੰ ਤੇ ਨਾਲੇ ਜੋਬ ਕਰਦੇ ਸੀ ਇਲੈਕਟ੍ਰੀਸ਼ਨ ਦੀ ਜੀ ਉਹ ਕੀ ਨਾਮ ਸੀ ਜੀ ਹਰਭਜਨ ਸਿੰਘ ਭਮਰਾ ਜੀ ਅੱਛਾ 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 ਹਾਂਜੀ ਤੇ ਉੱਥੇ 20 ਸਾਲ ਸੇਵਾ ਕੀਤੀ ਉਹ ਬਿਲਕੁਲ ਵੀ ਬੰਦੇ ਜਿੱਦਾਂ ਬਾਣੀ ਨਾਲ ਜੁੜੇ ਹੁੰਦੇ ਆ ਨਾ ਜੀ ਵੀ ਬਹੁਤ ਜ਼ਿਆਦਾ ਵੀ ਜਿਨ੍ਹਾਂ ਕੋਲ ਬੈਠ ਕੇ ਆਪਾਂ ਨੂੰ ਸਕੂਨ ਮਿਲਦਾ ਜੀ ਹਨਾ ਜੀ ਮੈਂ ਬਿਲਕੁਲ ਧਿਆ ਵੀ ਬੜਾ ਉਹਨਾਂ ਨੇ ਘਰੇ ਸਾਹਿਬ ਰੱਖਿਆ ਹੋਇਆ ਸੀਗਾ ਹਾਂਜੀ ਸਵੇਰੇ ਆਪਣਾ ਸਾਰਾ ਪਾਠ ਕਰਨਾ ਸ਼ਾਮ ਨੂੰ ਰਹਿ ਰਾਤ ਦੇ ਹਨਾ ਜੀ ਤੇ ਸਾਰਾ ਕੁਛ ਉਹਨਾਂ ਨੇ ਘਰੇ ਹੀ ਕੀਤਾ ਸੀ ਤੇ ਬਜ਼ੁਰਗ ਹੈਗੇ ਸੀ ਬਹੁਤ ਜ਼ਿਆਦਾ ਜੀ ਤੇ ਮਾਤਾ ਮੈਂ ਕਈ ਵਾਰੀ ਰਾਤ ਨੂੰ ਨਾ ਕੰਮ ਤੋਂ 1-1, 2-2 ਵਜੇ ਆਉਣਾ ਤੇ ਮਾਤਾ ਨੇ ਜਾਗਦੇ ਹੋਣਾ ਤੇ ਰੋਟੀ ਬਣਾ ਕੇ ਰੱਖਣੀ ਵੀ ਚੱਲ ਵੀ ਮੁੰਡਾ ਆਇਆ ਹੈਗਾ ਤੇ ਖਾ ਲੇਗਾ ਜੀ ਮੈਂ ਵੀ ਮਾਤਾ ਇੰਨਾ ਟਾਈਮ ਨਾ ਵੀ ਵੇਟ ਕਰਿਆ ਕਰ ਵੀ ਤੁਸੀਂ ਬਜ਼ੁਰਗ ਹੈਗੇ ਸਵੇਰੇ ਫਿਰ ਤੁਸੀਂ ਅੰਮ੍ਰਿਤ ਵੇਲੇ ਉੱਠਣਾ ਹੁੰਦਾ ਹੈ ਸੋ ਬਹੁਤ ਪਿਆਰ ਦਿੱਤਾ ਪਰਿਵਾਰ ਨੇ ਹਾਂਜੀ ਤੇ ਹੁਣ ਜਦੋਂ ਮੈਂ ਤੁਹਾਨੂੰ ਅਸਲੀ ਗੱਲ ਦੱਸੋ ਫਿਰ ਜਿੱਦਣ ਉਹਨਾਂ ਦੀ ਡੈਥ ਹੋਈ ਸੀ ਨਾ ਉਹਨਾਂ ਦੀ ਕੁੜੀ ਵੀ ਉੱਥੇ ਕੋਲ ਸੀਗੀ ਜੀ ਤੇ ਉਹ ਕੁੜੀ ਨੇ ਆਪਣੀ ਨੂੰ ਕਹਿੰਦੇ ਵੀ ਤੁਸੀਂ ਕਮਰੇ ਚੋਂ ਨਾ ਬਾਹਰ ਹੋ ਜਾਓ ਵੀ ਉਹਨਾਂ ਨੇ ਸਮਝਾਤਾ ਵੀ ਕਮਰੇ ਚੋਂ ਵੀ ਮੇਰਾ ਟਾਈਮ ਆ ਗਿਆ ਵੀ ਬਾਹਰ ਹੋ ਜਾ ਵੀ ਕਮਰੇ ਦੇ ਵਿੱਚ ਉਹਦੀ ਤੇ ਉਹ ਫਿਰ ਉੱਥੋਂ ਬਾਹਰ ਚਲੀ ਗਈ ਤੇ 10 ਮਿੰਟ ਬਾਅਦ ਨਰਸ ਆਈ ਤੇ ਕਹਿੰਦੀ ਵੀ ਉਹਨਾਂ ਦੀ ਡੈਥ ਹੋ ਗਈ ਵਾਹ ਕਮਾਲ ਦੀ ਕਹਾਣੀ ਹੈ ਮਨ ਸਿੰਘ ਤੂਰ ਜੀ ਹਾਂਜੀ ਗੱਲ ਸਾਹਿਬ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਤੂਰ ਸਾਹਿਬ ਗੱਲ ਸਾਹਿਬ ਜਦੋਂ ਪਰਿਵਾਰਕ ਕਹਾਣੀਆਂ ਸੁਣਦੇ ਆ ਨਾ ਬਿਲਕੁਲ ਫਿਰ ਆਪਣੇ ਆਪ ਨੂੰ ਬੰਦਾ ਦੇਖਦਾ ਵੀ ਮੈਂ ਕਿੱਥੇ ਖੜਾ ਹਾਂ ਬਿਲਕੁਲ ਸਮਝ ਆਉਂਦੀ ਹੈ ਦੁਨੀਆਂ ਦੀ ਵੀ ਹੈ ਕੀ ਹੈ ਜ਼ਰੂਰ ਮਾਤਾ ਦੀ ਕਹਾਣੀ ਸੁਣ ਕੇ ਲੱਗਾ ਕਿ ਕਈ ਬੰਦਿਆਂ ਨੂੰ ਤਪਦੀ ਮਿੱਟੀ ਲੱਗੀ ਹੁੰਦੀ ਆ ਉਹਨਾਂ ਨੇ ਤੁਸੀਂ ਪ੍ਰੇਮ ਨਾਲ ਸੁਣੀ ਉਹਨਾਂ ਦੀ ਆਤਮਾ ਨੂੰ ਸਕੂਨ ਮਿਲਿਆ ਬਿਲਕੁਲ ਬਿਲਕੁਲ ਦੁੱਖ ਸੁਣਾਉਣ ਦੇ ਨਾਲ ਵੀ ਦੁੱਖ ਜਿਹੜਾ ਘੱਟ ਜਾਂਦਾ ਜੇ ਦੁੱਖ ਖੁਸ਼ੀ ਜਿਵੇਂ ਕਹਿੰਦੇ ਨੇ ਵੱਧ ਜਾਂਦੀ ਹੈ ਤੇ ਦੁੱਖ ਘੱਟ ਜਾਂਦਾ ਬਹੁਤ ਜਿਵੇਂ ਕਹਿੰਦੇ ਨੇ ਪਰਮਾਤਮਾ ਚਲੋ ਉਹਨਾਂ ਨੂੰ ਸਾਰਿਆਂ ਨੂੰ ਸ਼ਾਂਤੀ ਬਖਸ਼ੀ ਇਸ ਪਾਸੇ ਬੰਦੇ ਨੂੰ ਲੱਗਿਆ ਨਹੀਂ ਜਾਂਦਾ ਉਹ ਫਿਰ ਜਿਵੇਂ ਕਹਿੰਦੇ ਨੇ ਕਹਿੰਦੇ ਛੋਟੇ ਜਾਂਦੇ ਧਾਰਦਾ ਜੋ ਉੱਥੇ ਸੁਣ ਦਿੰਦੇ ਜਦੋਂ ਗੁਰਦੁਆਰੇ ਜਾਂਦੇ ਜੀ ਉਹਨੇ ਉਹ ਕਹਿੰਦੇ ਪੌੜੇ ਧਾਰਿਆ ਲਾਉਣੀ ਕਿਸੇ ਦਾ ਕੋਈ ਕਿਸੇ ਦਾ ਕੋਈ ਕਹਿੰਦਾ ਮੇਰਾ ਕਿ ਤੂੰ ਮੈਂ ਦਾਤੇ ਆ ਉਹਨੇ ਕਹਿੰਦਾ ਬਿਲਕੁਲ ਠੀਕ ਫਿਰ ਵਾਕਈ ਉਹਦਾ ਆਸਰਾ ਤੱਕ ਕੇ ਉਹ ਵਾਕਈ ਸਭਦਾ ਥੈਂਕ ਯੂ ਵੀਰ ਜੀ ਥੈਂਕ ਯੂ ਬਲਾਟ ਸਾਹਿਬ ਸਰ ਜਗਜੀਤ ਸਿੰਘ ਜੀ ਹਾਂਜੀ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਗੱਲਾਂ ਬਹੁਤ ਸੀ ਟਾਈਮ ਵੀ ਥੋੜਾ ਹੈ ਤੇ ਬੜਾ ਕੁਛ ਸਿੱਖ ਲਿਆ ਜਿੰਨਾ ਸੁਣਿਆ ਤੇ ਪਹਿਲਾਂ ਮੂਡ ਸਾਰਾ ਹੀ ਪਤਲਾ ਪੈ ਗਿਆ ਮਨ ਜਦੋਂ ਭੈਣ ਜੀ ਦੀ ਗੱਲ ਸੁਣੀ ਸਭ ਤੋਂ ਵੱਡੀ ਮਨ ਚ ਗੱਲਾਂ ਹੋਰ ਸੀ ਤੇ ਚਲੋ ਵਿਸ਼ੇ ਦੂਜੇ ਪਾਸੇ ਨੂੰ ਹੋ ਗਿਆ ਪਰ ਜਿਹੜੇ ਬੰਦੇ ਨੇ ਧੁੱਪ ਨੀ ਨਾ ਵੇਖੀ ਉਹ ਸ਼ਾਂ ਦਾ ਆਨੰਦ ਨੀ ਮਾਣ ਨਹੀਂ ਲੈ ਸਕਦਾ ਹਾਂਜੀ ਬਹੁਤ ਵਧੀਆ ਜੀ ਕਿਰਪਾ ਮਹਾਰਾਜ ਜੀ ਇੱਥੇ ਸਾਰਾ ਕੁਛ ਹੈਗਾ ਪਰਮਾਤਮਾ ਦੀ ਕਿਰਪਾ ਨਾਲ ਚੰਗੇ ਆ ਤੇ
ਜ਼ਿੰਦਗੀ ਵੀ ਜਿੰਨੀ ਕੱਢੀ ਆ ਬਹੁਤ ਉਤਰਾਅ ਤੇ ਚੜਾਅ ਗਰੀਬੀ ਅਮੀਰੀ ਸਾਰਾ ਕੁਛ ਹੀ ਵੇਖਿਆ ਪਰ ਗੱਲਾਂ ਬਾਤਾਂ ਸੁਣ ਕੇ ਬਹੁਤ ਹੋਰ ਗੱਲਾਂ ਸਿੱਖ ਲਈ ਦੀਆਂ ਬਹੁਤ ਬਹੁਤ ਤੁਹਾਡਾ ਧੰਨਵਾਦ ਅਗਲੇ ਪ੍ਰੋਗਰਾਮ ਚ ਫਿਰ ਲਿਆਵਾਂਗੇ ਕੋਈ ਪ੍ਰੋਗਰਾਮ ਵਧੀਆ ਬਣਾ ਕੇ ਕੋਈ ਨਾ ਤੇ ਅੱਜ ਉਹ ਗੱਲ ਸੁਣ ਕੇ ਪਹਿਲਾਂ ਤੋਂ ਫਿਰ ਮੇਰਾ ਸਾਰਾ ਸਮਝ ਗਿਆ ਜੀ ਸਮਝ ਗਿਆ ਓਕੇ ਜੀ ਸਤਿ ਸ਼੍ਰੀ ਅਕਾਲ ਬਰਾੜ ਸਾਹਿਬ ਸਰ ਦਲਜੀਤ ਸਿੰਘ ਦੌੜ ਭੱਜ ਬਾਹਲੀ ਆ ਤੇ ਸਾਡੇ ਕੋਲ ਟਾਈਮ ਥੋੜਾ ਬਜ਼ੁਰਗਾਂ ਦੇ ਕੋਲ ਬਿਲਕੁਲ ਠੀਕ ਹੈ ਇੱਕ ਗੱਲ ਦਾ ਮੈਨੂੰ ਝੂਰਾ ਰਹਿੰਦਾ ਹਮੇਸ਼ਾ ਔਰ ਹਮੇਸ਼ਾ ਰਹੇਗਾ ਸਾਡੇ ਨਾ ਦਾਦਾ ਜੀ ਸਿਆਣੀ ਉਮਰ ਦੇ ਵਿੱਚ ਹੋ ਗਏ ਉਹਨਾਂ ਨੂੰ ਥੋੜੀ ਡਿਮੈਂਸ਼ੀਆ ਦੀ ਸ਼ਿਕਾਇਤ ਹੋ ਗਈ ਸੀ ਤਾਂ ਉਦੋਂ ਖਾਜੇ ਡਿਮੈਂਸ਼ੀਆ ਨਵਾਂ ਨਵਾਂ ਆਪਣੇ ਉੱਥੇ ਪਤਾ ਲੱਗਣ ਲੱਗਾ ਸੀ ਇੰਡੀਆ 'ਚ ਅੱਛਾ ਜੀ ਜਦੋਂ ਮੈਂ ਗਿਆ ਤਾਂ ਉਹਨੇ ਮੈਨੂੰ ਹਰ ਵਾਰੀ ਕਹਾਂ ਜਾਣਾ ਬਹਿ ਜਾ ਆ ਜਾ ਦੋ ਮਿੰਟ ਮੇਰੇ ਕੋਲ ਬਹਿ ਜਾ ਕੋਈ ਗੱਲ ਕਰੀਏ ਤਾਂ ਟਾਈਮ ਥੋੜੇ ਲਈ ਜਾਣਾ ਤੇ ਦੌੜ ਭੱਜ ਵਾਲੀ ਹੋਣੀ ਥੋੜਾ ਚਿਰ ਬਹਿ ਕੇ ਉੱਠ ਖੜਨਾ ਤੇ ਜਦੋਂ ਮੈਂ ਇੱਥੇ ਆ ਗਿਆ ਤੇ ਉਹ ਪੂਰੇ ਹੋ ਗਏ ਉਹ ਜਿਹੜਾ ਝੋਰਾ ਨਾ ਉਹ ਉਹ ਰੜਕਦਾ ਹੀ ਰਹਿੰਦਾ ਆ ਬਈ ਉਹ ਜਿਹੜਾ ਨਹੀਂ ਬਹਿ ਨਹੀਂ ਹੋਇਆ ਨਾ ਉਦੋਂ ਮਤਲਬ ਉਹ ਮਨ ਦੇ ਵਿੱਚ ਤਰਸੱਲੀ ਮਚਾਉਂਦਾ ਉਹ ਜਦੋਂ ਯਾਦ ਬਿਲਕੁਲ ਪਤਾ ਨਹੀਂ ਬਈ ਕੀ ਗੱਲ ਕਰਨੀ ਸੀ ਬਜ਼ੁਰਗਾਂ ਨੇ ਹਨਾ ਕੋਈ ਗੱਲ ਸੀਗੀ ਜਿਹੜੀ ਉਹਨਾਂ ਨੇ ਕਰਨੀ ਸੀ ਬਈ ਅਸੀਂ ਟਾਈਮ ਨਹੀਂ ਕੱਢ ਸਕੇ ਉਹਨਾਂ ਲਈ ਤੇ ਵਕਤ ਇਹੀ ਆ ਵੀ ਜੇ ਬਜ਼ੁਰਗ ਆਪਣੇ ਘਰ ਚ ਹੈਗੇ ਆ ਤੇ ਜੇ ਸਾਡੇ ਕੋਲ ਇੰਡੀਆ ਵੀ ਜਾਂਦੇ ਆ ਮਾਪਿਆਂ ਦੇ ਕੋਲ ਆਪਾਂ ਦੇ ਆਪਾਂ ਨੂੰ ਵੱਧ ਤੋਂ ਵੱਧ ਟਾਈਮ ਯਾਰਾਂ ਦੋਸਤ ਆਪਣੀ ਜਗ੍ਹਾ ਤੇ ਆ ਵੀ ਉਹਨਾਂ ਦੇ ਕੋਲ ਉਹਨਾਂ ਲਈ ਬਹਿਣਾ ਚਾਹੀਦਾ ਜ਼ਰੂਰੀ ਕਿਉਂਕਿ ਉਹਨਾਂ ਕਰਕੇ ਅਸੀਂ ਜਾਣਾ ਆ ਤੇ ਦੂਜੀ ਗੱਲ ਇਹ ਸੀਗੀ ਜੀ ਮੇਰੇ ਹਨਾ ਆਪਣਾ ਸਾਰਿਆਂ ਦਾ ਹੁੰਦਾ ਨਾ ਮੇਰੀ ਨਾਨੀ ਦਾ ਮੇਰਾ ਬਹੁਤ ਇਹ ਸੀਗਾ ਤੇ ਉਹ ਪੂਰੇ ਹੋ ਗਏ ਦੁਨੀਆ 'ਚ ਹੈ ਨਹੀਂ ਹੁਣ ਤੇ ਜਦੋਂ ਮੈਂ ਜਾਣਾ ਨਾ ਉਹਨਾਂ ਨੂੰ ਮਿਲ ਕੇ ਉਹ ਹੁਣ ਉੱਥੇ ਜਿੰਦੇ ਲੱਗ ਗਏ ਘਰਾਂ 'ਚ ਜੀ ਸਾਰਿਆਂ ਦੇ ਉਹ ਉਹਨਾਂ ਨੇ ਨਾ ਖੂੰਜੇ ਤੇ ਖੜ ਜਾਣਾ ਘਰ ਦੀ ਬਾਰ ਦੇ ਵਿੱਚ ਤਾਂ ਮੈਂ ਪਿੱਛੇ ਨੂੰ ਨਹੀਂ ਮੁੜਦਾ ਹੁੰਦਾ ਸੀ 150-200 ਮੀਟਰ ਦੂਰ ਮੋੜ ਆਉਂਦਾ ਹੁੰਦਾ ਸੀ ਤੇ ਮੋੜ ਤੇ ਜਾ ਕੇ ਮੈਂ ਪਿੱਛੇ ਨੂੰ ਦੇਖਣਾ ਤੇ ਨਾਨੀ ਨੇ ਮਧਰੇ ਕਰਦੇ ਸੀਗੇ ਉਹ ਉਹਨੇ ਹੱਥ ਚੱਕ ਦੇਣਾ ਤਾਂ ਉਹਨੂੰ ਏਦਾਂ ਤੇ ਹੁਣ ਮੈਂ ਜਦੋਂ ਜਾਣਾ ਤੇ ਉੱਥੇ ਬਾਹਰ ਲੱਗਿਆ ਨਾਨੀ ਹੈਗੇ ਮੈਂ ਮੋੜ ਤੇ ਖੜਦਾ ਜ਼ਰੂਰ ਆ ਹੁਣ ਵੀ ਜਾ ਕੇ ਉੱਥੇ ਪਰ ਪਿੱਛੇ ਕੁਝ ਮੈਨੂੰ ਲੱਗਦਾ ਆ ਵੀ ਉਹ ਹੱਥ ਖੜਾ ਆ ਉੱਥੇ ਹਜੇ ਸੋ ਇਹ ਦੁਆਵਾਂ ਹੀ ਆ ਜੀ ਇਹਨਾਂ ਦੀਆਂ ਵੱਡਿਆਂ ਦੀਆਂ ਜਿੰਨੀਆਂ ਕੁ ਲੈ ਸਕਦੀਆਂ ਲੈ ਲੈਣੀਆਂ ਚਾਹੀਦੀਆਂ ਥੈਂਕ ਯੂ ਵੀਰ ਜੀ ਧੰਨਵਾਦ ਦਲਜੀਤ ਸਿੰਘ ਜੀ ਰਾਏ ਕੰਸਟਰਕਸ਼ਨ ਤੇ ਤੁਸੀਂ ਰੈਨੋਵੇਸ਼ਨ ਜੇ ਕਰਾਉਣੀ ਹੈ ਤਾਂ ਨੇੜੇ ਦੇ ਜਿਹੜੇ ਹੋਰ ਸ਼ਹਿਰ ਨੇ ਉਹਨਾਂ ਦੇ ਵੀ ਪਰਮਿਟ ਨੇ ਇਹਨਾਂ ਕੋਲ 20,000 ਤੱਕ ਦਾ ਲੋਨ ਦਿੰਦੇ ਨੇ ਕੋਲੋਂ ਜ਼ੀਰੋ ਇੰਟਰਸਟ 'ਤੇ ਛੋਟੀਆਂ ਪੇਮੈਂਟਾਂ ਤੁਸੀਂ ਪੇ ਕਰ ਸਕਦੇ ਹੋ ਇੰਟਰਸਟ ਰੇਟ ਵਧਣ ਨਾਲ ਕੋਈ ਫਰਕ ਨਹੀਂ ਪੈਣਾ 604-799-7201 ਰਾਏ ਕੰਸਟਰਕਸ਼ਨ ਦਾ ਨੰਬਰ ਹੈ ਅਤੇ ਟੈਲਸ ਦਾ ਸਿਕਿਉਰਿਟੀ ਕੈਮਰਾ 1 ਸਾਲ ਲਈ ਫਰੀ ਤੁਹਾਨੂੰ ਦੇਣਗੇ ਜੇ ਤੁਸੀਂ ਇਹਨਾਂ ਤੋਂ ਰੈਨੋਵੇਸ਼ਨ ਕਰਾਉਂਦੇ ਹੋ ਫਰੂਟੀ ਕਹਿਣਾ 23 ਲੋਕੇਸ਼ਨਾਂ ਨੇ 23 ਸਟੋਰ ਨੇ BC ਅਤੇ ਅਲਬਰਟਾ 'ਚ ਤੁਹਾਨੂੰ ਸੇਵਾ ਤੁਹਾਡੀ ਕਰਦੇ ਨੇ ਸਾਰਾ ਕੁਛ ਤੁਹਾਡੇ ਪੰਜਾਬ ਦੀ ਗਰੋਸਰੀ ਭਾਰਤ ਦੀ ਗਰੋਸਰੀ ਇਹਨਾਂ ਤੋਂ ਮਿਲਦੀ ਆ ਫਰੂਟੀ ਕਹਿਣਾ ਦੇ ਨੇੜੇ ਸਟੋਰ 'ਤੇ ਤੁਸੀਂ ਜਾਗੋ ਤਾਜ਼ੇ ਫਲ ਸਬਜ਼ੀਆਂ ਅਤੇ ਦਾਲਾਂ ਮਸਾਲੇ ਪੰਜਾਬ ਫੋਰੈਕਸ ਪੰਜਾਬ ਨੂੰ ਡਾਲਰਾਂ ਦਾ ਵਧੀਆ ਰੇਟ ਅਤੇ ਰੁਪਈਆਂ ਦੇ ਡਾਲਰ ਗਗਨ ਸਿੰਘ ਹੋਣੀ ਪਹੁੰਚਾਉਂਦੇ ਨੇ 604-349-1313 ਗਗਨ ਸਿੰਘ 6043-349-1313 ਦਾਵਾ ਅਤੇ ਵਾਅਦਾ ਪੱਕਾ ਰਕਮ ਪੰਜਾਬ ਟਾਈਮ 'ਤੇ ਅਤੇ ਡਾਲਰ ਇੱਥੇ 604-349-1313 ATA ਟਰੱਕ ਐਂਡ ਰਿਪੇਅਰ 604-940-1080 ICBC ਦੇ ਐਕਸਪ੍ਰੈਸ ਬੋਡੀ ਸ਼ਾਪ ਆ ਕਲੇਮ ਲੈਂਦੇ ਨੇ ਮਕੈਨੀਕਲ ਇਲੈਕਟ੍ਰੀਕਲ ਟਰੱਕਾਂ ਦੀ ਸਾਰੀ ਰਿਪੇਅਰ ਦੂਰ ਕਿਤੇ ਖਰਾਬ ਹੋ ਗਿਆ ਤਾਂ ਉਹਨੂੰ ਠੀਕ ਕਰਕੇ ਘਰ ਲੈ ਕੇ ਆਉਂਦੇ 24 ਘੰਟੇ ਰੋਡ ਸਾਈਡ ਅਸਿਸਟੈਂਸ ਹੈ 604-940-1080 ATA ਟਰੱਕ ਐਂਡ ਰਿਪੇਅਰ ਯਾਦ ਰੱਖੋ ATA ਟਰੱਕ ਰਿਪੇਅਰ .ca 5 Corner ਫਰਨੀਚਰ ਯੂਨਿਟ 1333-550 ਸਾਊਥ ਫਰੇਜ਼ਰ ਵੇ ਅਤੇ ਫਰਨੀਚਰ ਅਤੇ ਅਪਲਾਈਸਿਸ ਦਾ ਵੱਡਾ ਸਟੋਰ ਹੈ ਐਬਸਫੋਰਡ ਦੇ ਵਿੱਚ ਗੁਰਦੁਆਰਾ ਸਾਹਿਬ ਲੰਘ ਕੇ ਸੱਜੇ ਬੰਨੀ ਹੈ ਅਤੇ 5 Corner ਫਰਨੀਚਰ ਲਾਈਫ ਡੈਟ ਸਲਿਊਸ਼ਨ 600 ਨਿਊ ਲਾਈਫ ਡੈਟ ਸਲਿਊਸ਼ਨ 604-909-2277 ਤਾਹਿਰ ਮਲਕੋਣਾ ਦਾ ਨੰਬਰ ਹੈ ਰੈਵਨਿਊ ਕਨੇਡਾ ਕ੍ਰੈਡਿਟ ਕਾਰਡ ICBC ਪਰਸਨਲ ਅਤੇ ਬਿਜ਼ਨਸ ਲੋਨ ਕਰਕੇ ਤੰਗ ਹੋ 75% ਦੇ ਕਰੀਬ ਤੁਹਾਡਾ ਲੋਨ ਵੇਵ ਹੋ ਜਾਂਦਾ ਹੈ ਬਾਕੀ ਰਹਿੰਦੀਆਂ ਕਿਸ਼ਤਾਂ ਛੋਟੀਆਂ ਬਣਦੀਆਂ ਨੇ ਪਰ ਹਰ ਇੱਕ ਦਾ ਆਪਣਾ ਆਪਣਾ ਜਿਹੜਾ ਖਰਚੇ ਨੇ ਅਤੇ ਆਪਣਾ ਆਪਣਾ ਲੋਨ ਹੈ 604-909-2277 ਜਾਂ ਤੁਸੀਂ ਮਿਲੋਗੇ ਫਿਰ ਪਤਾ ਲੱਗੂਗਾ ਵੀ ਕਿਵੇਂ ਠੀਕ ਹੋ ਸਕਦਾ 6049092277 ਭਲਵਾਨ ਜੀ ਸਤਿ ਸ਼੍ਰੀ ਅਕਾਲ ਜੀ ਹਾਂਜੀ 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 ਜਲ ਸਾਹਿਬ ਤੁਹਾਡਾ ਪ੍ਰੋਗਰਾਮ ਸੁਣ ਕੇ ਪਹਿਲਾਂ ਮੈਂ ਕਿਥੋਂ ਨਹੀਂ ਹੁੰਦਾ ਹੁੰਦਾ ਤੇ ਬਹੁਤ ਜ਼ਿਆਦਾ ਹੀ ਸੰਤੁਸ਼ਟੀ ਆ ਜਾਂਦੀ ਆ ਧੰਨਵਾਦ ਜੀ ਇੱਕ ਤੁਹਾਡੇ ਉਹ ਸਵੇਰ ਨੂੰ 6 ਵਜੇ ਜਿਹੜੀ ਲੜਕੀ ਆਉਂਦੀ ਆ
ਉਹ ਤਾਂ ਸਵੇਰੇ ਸਾਰੇ ਦਿਨ ਲਈ ਨਾ ਨਿਹਾਲ ਕਰ ਦਿੰਦੀ ਆ। ਬਹੁਤ ਵਧੀਆ। ਹਾਂਜੀ ਉਹ ਇੱਕ ਘੰਟਾ ਹੀ ਆਉਂਦੀ ਆ ਉਹ ਮਸਕੀਨ ਦਾ ਕਿਆ ਹੋਰ ਕਿਆ ਡਿੰਪਲ ਸਰਾਂ। ਹਾਂਜੀ ਹਾਂਜੀ ਤੇ ਜਿਹੜੀ ਮਾਤਾ ਦੀ ਕਹਾਣੀ ਕੋਈ ਹੈਗੀ ਉਹ ਮੈਂ ਮਿਸ ਕਰ ਗਿਆ ਜੀ ਸਾਡੇ ਬੰਦੇ ਆ ਗਏ ਸੀ ਮੈਂ ਕੰਮ ਤੇ ਆ। ਕੋਈ ਨਾ ਜੀ ਮੈਂ ਕੱਲ ਨੂੰ ਸੋਮਵਾਰ ਨੂੰ ਸੁਣਾਊਂਗਾ ਜੀ ਦੁਬਾਰਾ ਫਿਰ ਮੈਂ ਸੁਣਾ ਦੂੰਗਾ। ਓਕੇ ਜੀ ਬਹੁਤ ਬਹੁਤ ਖੁਸ਼ੀ ਵਾਲੀ ਗੱਲ ਆ ਤੇ ਬਹੁਤ ਜਿੱਦਾਂ ਦੁੱਖ ਦੀਆਂ ਸੁੱਖ ਦੀਆਂ ਖੇਤੀ ਬਹੁਤ ਡੂੰਘੀ ਆ ਮੇਰੀ ਵੀ ਮੈਂ ਕਿਤੇ ਮਿਲ ਕੇ ਤੁਹਾਨੂੰ ਫਿਰ ਜ਼ਰੂਰ ਸੁਣਾਇਓ ਜ਼ਰੂਰ ਤੇ ਪਿੰਡ ਸਾਡਾ ਹੈਗਾ ਰਾਪ ਡੱਬਾ। ਅੱਛਾ ਹਾਂਜੀ ਭਲਵਾਨਾਂ ਦਾ ਪਿੰਡ ਆ ਜੀ। ਬਿਲਕੁਲ ਜੀ ਤੁਸੀਂ ਵੀ ਤਾਂ ਹੀ ਭਲਵਾਨ ਲਿਖ ਕੇ ਆਇਆ ਮੈਨੂੰ। ਹਾਂ ਉਹ ਮੈਂ ਉਹਦਾ ਏਦਾਂ ਕਹੇ ਦੱਸਾਂ ਜੀ ਮੈਂ ਜਿੱਦਾਂ ਸਾਡੇ ਭਲਵਾਨ ਤਾਂ ਉਹ ਜਿਹੜੇ ਦਾਰਾ ਸਿੰਘ ਦੇ ਉਸਤਾਦ ਸੀ ਪ੍ਰਿੰਸੀਪਲ ਕਸ਼ਮੀਰਾ ਸਿੰਘ ਦੇ ਡੈਡੀ ਸੀ ਉਹ ਸਾਡੇ। ਬਿਲਕੁਲ ਜੀ ਭਲਵਾਨਾਂ ਦਾ ਪਿੰਡ ਆ ਹਰਜੀਤ ਸਨੀ ਕਸ਼ਮੀਰਾ ਸਿੰਘ ਜੀ ਦਾ ਮੁੰਡਾ ਹੋਇਆ ਆਪ ਘੁਲਦੇ ਰਹੇ ਨੇ ਉਹਨਾਂ ਦੇ ਪਿਤਾ ਜੀ ਘੁਲਦੇ ਰਹੇ ਨੇ। ਧੰਨਵਾਦ ਜੀ ਮੇਰੇ ਕੋਲ ਸਮਾਂ ਭਲਵਾਨ ਜੀ ਇੰਨਾ ਕੀ ਹੈ ਅਤੇ ਸੋਮਵਾਰ ਨੂੰ ਮਿਲਦੇ ਹਾਂ ਜੀ। ਇੱਕ ਤਾਂ ਬੀ ਸੀ ਹਾਈਡਰੋ ਦੀ ਗੱਲ ਕਰਨੀ ਆ ਉਸ ਦਿਨ ਆਪਣੇ ਬਿੱਲ ਵੇਖਿਓ ਵੀਕਐਂਡ 'ਤੇ ਅਤੇ ਫਿਰ ਉਸ ਦਿਨ ਆਪਾਂ ਦੇਖਾਂਗੇ ਵੀ ਸਡਨ ਦੋ ਢਾਈ ਸੌ ਡਾਲਰ ਕਿਵੇਂ ਵਧਿਆ। ਰੱਬ ਰਾਖਾ।